साजन स्टूडियो पेश कर दे हन गौरा पत गण बंगाला तेरी लोचन हर चतर भजा महाकाल के काला तेरे द्वारे उत्ते कुक दे सवाली है बैठ के कलास ते समाधि लाली है ओ शहरा वल नी जावे तुम्हारा ते आन हो नीले कंठ कंठ में विराजमान हो ओ देवत्यां दे कारज बनाउन वाले पी के हला हल नू बचाउन वाले सच दिन दे किते जांदा नगशान हो नीले कंठ कंठ में विराजमान हो पाल विच ससी ते जटा में गंग है ओ जटा में गंग है गाल च फुकारे मार दा पुयंग है ओ जावे फिर स्वामी आसा दी कल्याण हो नीले कंठ कंठ में विराजमान हो गौर उतर सूल करा में सजत है गौरा संग नाचे साथ में बजत है तमी साज तो बगैरा सुनना जांदा गान हो नीले कंठ कंठ में विराजमान हो ओया कौला के रख दे बड़ी परीत हां ओ बड़ी परीत हो सारो पांदे पैन दे जगो पवीत हो हाँजी कुल तो नराली जांदी तेरी शान हो नीले कंठ कंठ में विराजमान हो मामे अंग बैठी गौर जन सहावती पंग दे प्याले कोट कोट प्यावती अग ते तदूरा विच जांदा पान हो नीले कंठ कंठ में विराजमान हो ओ शमरा मरण जैसे हुंदा अंबर है जैसे हुंदा अंबर है काट सेल पेटी रख दे दिगंबर है स्वामी परताप तू सदा महान हो नीले कंठ कंठ में विराजमान हो अंकन से पसम बैठ गए चढ़ाए के ऋषि मुनि कर दे दर्श आए के ओ दर्श करे तो जामदा ज्ञान हो जामदा ज्ञान हो नीले कंठ कंठ में विराजमान हो गजानन खटानन तुम्हारे तात गए पहला पूजा हुंदी सूरा में सोहात है मम्मी ओना बिना जांदा कारज वरान हो नीले कंठ कंठ में विराजमान हो ओयान के मनोज ने जा कीता तंग सी फूक दिते अंग कर तायो नंग सी हाँजी क्रोध पारी मार गी निगा दीवान हो नीले कंठ कंठ में विराजमान हो बुद्धि मंडलावे असमान चढ़ के असमान चढ़ के चंगे चंगे काफिये ले आवे फड़ के जावे फिर साफ शहरा दी जवान हो नीले कंठ कंठ में विराजमान हो जेड़ा का पुरुष शिवां को ते आवे ना सुपने च स्वामी दा दर्श पावे ना रोस ते करोप जांदे भगवान हो जांदे भगवान हो नीले कंठ कंठ में विराजमान हो निकले आज अखबार दे विचों पैंदी है मींड यूं सुतार दे विचों तेरे राग दी शगल पूरा सुरतान हो जी पूरा सुरतान हो नील कंठ कंठ में विराजमान हो अपने खातिर मुर्दा तेरी कोई मदद कर सकते हैं जी तेनू असी इत्थे फड़ लईए ओहदा इह कोई पता नहीं जा पुछ के आना ओहदा तुम्हारा मगरूर सी नहीं आता मैं तेन बना के जाऊंगा आप जी कहता फिर भी अस्या नाई नाथ ऋषि बन के गया दरातना मैं तेन आके खोल के लुकूंगा घरे पुछया मैं बाहर फिर थोड़ी खातर मैं साधु ब्राह्मणा लोगों आता मुड़ता जे मैंने कोई उत्ते फड़े थोड़ी सहायता वो आ जी कोई सहायता नहीं साड़ी फिर अगर मैं थोड़ी खातर लिया वाले कहीं तो नहीं कहते भी तू सू डाका मार के लिया दे सू हट्टी करके गुआ सू वाही करके गुआ सू तेरा परिवार तेन किसी ने पालिया तू फिर भी दिल चो संस्कार माले भी जे जमे तू नहीं निकले फिर आके नारद ऋषि बोलिया रख देना वाला मेरे को खुशी ने कुहाड़ा चुकया मार
ਇਤਨੀ ਬਾਤ ਕਹੀ ਆ ਸਾਨੂੰ ਗਿਆਨ ਨਹੀਂ ਹੁੰਦਾ। ਉਹ ਕੋਈ ਸਮਾਂ ਆਇਆ ਸੀ ਉਹਦੇ ਤੇ, ਉਹ ਨਾਰਦ ਜੀ ਕਹਿੰਦਾ ਮੈਂ ਤੈਨੂੰ ਇਹਨੂੰ ਪੁੱਛਦਾ ਘੁਆੜਾ ਤੂੰ ਮੇਰੇ ਮਾਰੀ, ਪਰ ਤੈਨੂੰ ਕੀ ਚੀਜ਼ ਕਹਿੰਦੀ ਘੁਆੜਾ ਮਾਰਨ ਵਾਸਤੇ? ਘੁਆੜਾ ਜੀ ਮੇਰੀ ਆਤਮਾ ਕਹਿੰਦੀ ਹੈ। ਅੱਛਾ ਤੇਰੀ ਆਤਮਾ ਕਹਿੰਦੀ ਹੈ ਇਹਦੇ ਘੁਆੜਾ ਮਾਰ, ਇਹਨੂੰ ਮਿਥਲਾ ਦੇ ਕੋਲ ਲਾਵਾਂ। ਫਿਰ ਉਹ ਆਤਮਾ ਸਾਰਿਆਂ ਨੇ ਏਕ ਹੈ, ਆਤਮਾ ਤਾਂ ਦੋ ਹੀ ਮੇਰੀ ਨਾਲ ਦੀ ਚੀਜ਼ ਹੈ, ਉਹੀ ਆਤਮਾ ਤੇਰੇ ਚ ਆ ਉਹੀ ਮੇਰੇ ਚ ਆ। ਫਿਰ ਤੂੰ ਮਾਰਦਾ ਕਿਵੇਂ ਆ? ਜੇ ਤੂੰ ਮੈਂ ਕੁਛ ਹੋਰ ਹੋਵਾਂ ਤੂੰ ਹੋਰ ਹੋਵੇ ਫਿਰ ਤਾਂ ਮਾਰੀ, ਜੇ ਤੈਨੂੰ ਆਤਮਾ ਨਹੀਂ ਕਹਿੰਦੀ ਤਾਂ ਫਿਰ ਮਾਰ। ਉਹਦਾ ਕਹਿੰਦੀ ਤਾਂ ਆਤਮਾ, ਆਤਮਾ ਤਾਂ ਇਹ ਹੀ ਕਰ, ਫੋਟੋ ਬਣੀਆਂ ਮਿੱਟੀਆਂ, ਆਤਮਾ ਦਾ ਸਾਰਿਆਂ ਨੇ ਚੁਰਾਸੀ ਦਾ ਵਾਲਮੀਕੀ ਐਸੇ ਮਹਾਰਿਸ਼ੀ ਹਨੁਮਾਨ ਦੱਸਿਆ ਕਿ ਹਮਰਾ ਜੋ ਰਾਮ ਜਗ੍ਹਾ ਜਗ੍ਹਾ ਮੈਂ ਵਿਆਪਤ ਹੈ, ਉਹ ਕਿਹੜੀ ਜਗ੍ਹਾ ਜਿੱਥੇ ਰਾਮ ਜੀ ਰਹਿ ਜੀ ਨਹੀਂ, ਰਾਮ ਮੈਂ ਵੀ ਰਾਮ ਸਾਰਾ ਸੰਸਾਰ ਰਾਮ, ਭਾਲਣ ਜੇ ਜਾਈਏ ਤੇ ਵੀ ਰਾਮ ਸਰੂਪ ਹੈ, ਮੈਂ ਵੀ ਰਾਮ ਸਰੂਪ ਹੈ, ਉਹ ਵੀ ਜਾਤ ਜਾਤ ਨਹੀਂ ਆ, ਉਸ ਦਾ ਸਰੂਪ ਕੋਈ ਨਾ, ਜਾਤ ਪਾਇਆ ਤਾਂ ਨਾ ਸਿਖਾਉਣ ਦਾ ਮਾਨ ਮਹਾਂਪੁਰਤਾ ਨੂੰ ਕਿਸੇ ਨੂੰ ਗੁਰਦੁਆਰਾ ਦਿਨ ਦਾ ਕਾਫੀ ਮੈਂ ਸ਼ਿਵਮ ਕਰ ਦੂੰ, ਸਾਰਾ ਨਾਮ ਮੇਰੇ ਸਿਰ ਤੇ ਜਟਾ ਹੈ, ਨਾ ਮੇਰੀ ਕੋਈ ਗਲਤੀ ਨਾ ਮੇਰੀ ਮਾਂ ਹਨੁਮਾਨ ਜੀ ਨੇ ਵਾਹ ਤੂੰ ਵੀ ਰਾਮ ਮੈਂ ਵੀ ਰਾਮ ਸਾਰਾ ਸੰਸਾਰ ਰਾਮ ਭਾਲਣ ਦੇ ਜਗ ਚੰਦੀ ਉਸਦੀ ਤਲੈ ਵਾਸਤੇ ਬਾਹਰ ਤਾਂ ਤੁਸੀਂ ਇਹਦੇ ਵਿੱਚ ਆ ਉਹ ਪ੍ਰਕਾਸ਼ ਹੈ। ਫਿਰ ਮਹਾਰਾਜ ਮੂਰਤੀਆਂ ਥੋੜੀਆਂ ਕਿੰਨੀਆਂ ਕਹਿਦਾ ਤੁਸੀਂ ਮੂਰਤੀਆਂ ਸਾਰਾ ਲੈ ਤੈਨੂੰ ਥੋੜੀਆਂ ਦੱਸੀਏ, ਜੈਸੇ ਕਿ ਪਿੰਡ ਦੇ ਵਿੱਚੋਂ ਘਰ ਜਾਂ ਸਾਰੀਆਂ ਨੀ ਦੱਸੀਆਂ, ਇਹਨੇ ਬਰਾਤ ਬਰਾਤ ਮਾਰੀ ਜਗ੍ਹਾ ਜਗ੍ਹਾ ਪਰ ਮੈਂ ਲਿਆ ਜੇ ਮੈਨੂੰ ਘੁੰਮਿਆ ਜੋ ਮਾਰਨਾ ਹੋਵੇ ਤਾਂ ਕੁਝ ਸਮਾਂ ਮੈਂ ਹੁਣ, ਜੇ ਮੈਨੂੰ ਹਲਦੀਆਂ ਜੋ ਮਾਰਨਾ ਹੋਵੇ ਤਾਂ ਜੇ ਮੈਨੂੰ ਸ਼ਾਇਦਾਂ ਜੋ ਭਾਲਣਾ ਹੋਵੇ ਤਾਂ ਸਰਦਾਰ ਮੈਂ, ਜੇ ਮੈਨੂੰ ਗੁਲਾਮਾਂ ਜੋ ਭਾਲਣਾ ਹੋਵੇ ਤਾਂ ਚਿੰਤਰਾ ਸੁਧਾਰ ਮੈਂ, ਜੇ ਮੈਨੂੰ ਕ੍ਰੋਧਾਂ ਜੋ ਭਾਲਣਾ ਹੋਵੇ ਬ੍ਰਹਿਸਪਤੀ ਮੈਂ ਆਉਂਦਾ, ਜੇ ਮੈਨੂੰ ਏਕਤਾ ਜੋ ਭਾਲਣਾ ਹੋਵੇ ਤਾਂ ਚਿੰਦਰ ਮੈਂ ਆਉਂਦਾ, ਜੇ ਮੈਨੂੰ ਛਲ ਕਰਨ ਵਾਲੀਆਂ ਚੀਜ਼ਾਂ ਭਾਲਣਾ ਹੋਵੇ ਤਾਂ ਜੂਆ ਮੈਂ ਆਉਂਦਾ, ਜੇ ਮੈਨੂੰ ਕਵੀਆਂ ਮੈਂ ਭਾਲਣਾ ਹੋਵੇ ਤਾਂ ਸ਼ੁਕਰਾਚਾਰ ਵੀ ਮੈਂ ਆਉਂਦਾ, ਜੇ ਮੈਨੂੰ ਪਾਤਕਾ ਰੱਖਣਾ ਜੋ ਭਾਲਣਾ ਹੋਵੇ ਤਾਂ ਕੋਈ ਪਰਮਾ ਦਾ ਭੇਦ ਕਰਕੇ ਮਿਲਿਆ। ਹੋਰ ਜੇ ਤਾਰਕ ਮੰਤਰ ਓਮ ਸ਼ਬਦ ਹੈ, ਓਮ ਦੇ ਵਿੱਚ ਸਥਿਤੀ ਪੈਦਾ ਹੁੰਦੀ ਹੈ, ਉਹਦੇ ਕਾਰਨ ਭੇਦ ਕਰਕੇ ਓਮ ਸਾਰੀ ਸ੍ਰਿਸ਼ਟੀ ਵਾਸਤੇ ਪੈਦਾ ਹੋਇਆ ਮੰਤਰ ਹੈ, ਓਮ ਸ਼ਬਦ ਹੈ ਕਿ ਤਾਰਕ ਮੰਤਰ ਜੋ ਵਹਿ ਹੁੰਦਾ ਹੈ, ਜੇ ਮੈਨੂੰ ਠੀਕ ਸਾਂ ਜੋ ਭਾਵ ਹੋਵੇ ਜਿਹਨੂੰ ਗਿਆਨ ਨਹੀਂ ਕਰਦਾ ਹੈ, ਉਹ ਮੈਂ ਜੇ ਮੈਨੂੰ ਸ਼ਿਕਸ਼ਾ ਜੋ ਭਾਵ ਹੋਵੇ ਅਕਸ਼ੀਰ ਸਮੁੰਦਰ ਅਰਗ ਮੈਂ ਹੁੰਦਾ, ਜੇ ਮੈਨੂੰ ਨਾਗਾ ਮੈਂ ਭਾਵ ਹੋਵੇ ਨਾਲ ਇਹ ਮੈਂ ਹੁੰਦਾ, ਜੇ ਮੈਨੂੰ ਲਕਸ਼ਮੀ ਸ਼ਿਵਾ ਇਹ ਮੈਂ ਹੁੰਦਾ, ਤੂੰ ਅਰਥ ਸਾਰਾ ਹੀ ਸਰੂਪ ਆਇਆ ਤਾਂ ਇਹ ਸੁਣਾ ਕੇ ਬਾਅਦ ਤਰਕਾਸ਼ ਨੇ ਕਹਿਤਾ ਸ਼ਹਿਰ ਦੀ ਆ ਤੂੰ ਉੱਥੇ ਜਾ ਰਹਿਣਾ,
ਬੇਟਾ ਕਿਸੇ ਖਾਂ ਕਿਸੇ ਨਾਲ ਲਾ ਕਰਕੇ ਖਾਣ ਜੋਗਾ ਦੁਰਯੋਧਨ ਨਾ ਇਨਕੋ ਹੋਈ ਕੁਸੰਗਤ ਇਨਕੋ ਜਗਾ ਵਿਬੋਧਨ ਨਾ ਕਿਸੇ ਹੋਰ ਨਾ ਸਿਆਪਾ ਇੰਦਰਪ੍ਰਸਥ ਦਾ ਸ਼ਹਿਰ ਦੀ ਆਦਮੀ ਉੱਥੇ ਜਾ ਰਹੇ ਨਾ ਇਹ ਦੁਰਯੋਧਨ ਕਿਸੇ ਨਾਲ ਲਾ ਕੇ ਖਾਣ ਜੋਗਾ ਨਹੀਂ ਫਿਰ ਤੱਕ ਤੁਸੀਂ ਦਰਖਾਸਤ ਨਹੀਂ ਕਰਦਾ ਤੁਹਾਨੂੰ ਇੰਦਰਪ੍ਰਸਥ ਆਜ਼ਾਦ ਕਿਲਾ ਉਹ ਪੰਜਾਂ ਬ੍ਰਾਹਮਣ ਦੇਤਾ ਉਸ ਕਿਲੇ ਵਿੱਚ ਭੀਮ ਗਦਾ ਲੈ ਕੇ ਨਿਸ਼ਾਨਾ ਕਿਹੜੇ ਜਿੰਨੇ ਰਾਜੇ ਉਹਨਾਂ ਦੀ ਸਾਨੂੰ ਭਰਦੇ ਸੀ ਉਹ ਸਾਰੇ ਨੇ ਆਪ ਦੀ ਸਾਨੂੰ ਭਰ ਲਾ ਲਏ ਬੜਾ ਜਿਹੜੀ ਰਾਜਧਾਨੀ ਸੀ ਬੜੀ ਬਣ ਗਈ ਬੜੀ ਮਾਇਆ ਹੋ ਗਈ ਬੜੇ ਰਾਜੇ ਰਤੀ ਹੋ ਗਏ ਫਿਰ ਕਹਿੰਦੇ ਮਹਾਰਾਜ ਆਪਾਂ ਧਰਮ ਕੀ ਕਹਿੰਦਾ ਵੀ ਆਪਾਂ ਰਾਜ ਸੀ ਜਗ ਮਹਾਰਾਜ ਕਰੀਏ ਮਸੀਹ ਕਰਾਰ ਖੜੇ ਹੋ ਗਏ ਬਣ ਗਏ ਭਾਈ ਰਾਜ ਦੀ ਹੋਊਗਾ 30,000 ਰਾਜਾ ਸਿੰਘ ਦੀ ਕੈਦ ਵੀ ਜਦ ਚਾਇਆ ਜਾਂਦਾ ਉਹਨਾਂ ਚਿਰ ਤੁਹਾਡਾ ਰਾਜ ਨਹੀਂ ਹੁੰਦਾ ਫਿਰ ਤੁਹਾਡਾ ਭੀਮਨਾ ਡਾਕਰਾ ਇਹਦਾ ਆਪਾਂ ਚੱਲੀਏ ਪਹਿਲਾਂ ਜਰਾ ਸਿੰਘ ਨਾਲ ਯੁੱਧ ਹੋਵੇ ਫਿਰ ਰਾਜੇ ਲੜਾਈ ਤਾਂ ਭੀਮਨਾ ਲੜਾਈ ਲੜਾਈ ਜਰਾ ਸਿੰਘ ਉਹ 20,000 ਰਾਜਾ ਛਡਾਇਆ ਉਹ ਛਡਾ ਕੇ ਫਿਰ ਉਹਨਾਂ ਨੇ ਰਾਜ ਸਿੰਘ ਜੱਗ ਸ਼ੁਰੂ ਕਰਿਆ ਉਸ ਜੱਗ ਦੇ ਵਿੱਚ ਕੌਰਵ ਸਾਰੇ ਗਏ ਭਗਵਾਨ ਵੀ ਗਏ ਜਦੋਂ ਉਹਦਾ ਸਰੋਪਾ ਹੋਣ ਲੱਗਿਆ ਯੱਗ ਦਾ ਸਾਰਾ ਯੱਗ ਖਤਮ ਹੋ ਗਿਆ ਤਾਂ ਦੇਵਤੇ ਕਿੰਨਰ ਉਹ ਸਾਰੇ ਕਹਿਣ ਲੱਗੇ ਵੀ ਇਹ ਸੀ ਯੱਗ ਦਾ ਸਰੋਪਾ ਤੇਰਾ ਚਾਹੀਦਾ ਕਰਮ ਤਰੀ ਕਹਿੰਦੇ ਰਾਜੇ ਦੇਵਤੇ ਕਹਿੰਦੇ ਵੀ ਤੁਹਾਡਾ ਸੁਰੀ ਹੈ ਮਾਮੇ ਦਾ ਪੁੱਤਰ ਫਿਰ ਅਵਤਾਰ ਸਿੰਘ ਵੀ ਸਰੋਪਾ ਹੀ ਸੀ ਤਾਂ ਜਦੋਂ ਕ੍ਰਿਸ਼ਨ ਨੂੰ ਸਰੋਪਾ ਮਿਲਿਆ ਉਹ ਸਿਰ ਪਾਲ ਗਈ ਵਿੱਚ ਆਇਆ ਰੋਪਣੀ ਚਲਾ ਕੇ ਲੈ ਗਏ ਉਹ ਭੜ ਗਿਆ ਬਾਹਰਲਾ ਬਥੇਰੂ ਨੇ ਵਿਚਾਰੇ ਧਾਨੀਆਂ ਇਹ ਮਕਲੀ ਦਾ ਭੋਰਾ ਛੱਡੇ ਨਾ ਗੁਆਂਢੀਆਂ ਐਡੀ ਕੱਲ ਦੇਵੀ ਪਦਵੀ ਕਰਾਲ ਨੂੰ ਉੱਚਾ ਮਨ ਪੱਕ ਦੇਤੀ ਹੈ ਗੋਪਾਲ ਨੂੰ ਇਹਦਾ ਗਾਈਆਂ ਚਾਰਨ ਵਾਲਾ ਜਿਹੜਾ ਇਹ ਸੀ ਇਹ ਸਰੋਪਾ ਦਿੱਤਾ ਜਾਂਦਾ ਇਹ ਅਨੀਤੀ ਹੈ ਦੁੱਧ ਦਹੀਂ ਪੀਜੇ ਹੈ ਸਤਾਈਆਂ ਗੋਪੀਆਂ ਇਹਨੂੰ ਕਈ ਵਾਰੀ ਫੜ ਕੇ ਲਿਆਈਆਂ ਗੋਪੀਆਂ ਦੋਧਾ ਸਮਝਾ ਕੇ ਥੱਕ ਗਈ ਗੋਪਾਲ ਨੂੰ ਕਈ ਵਾਰੀ ਇਹਦੇ ਹੱਥ ਮਕਲੀ ਦੇ ਡਿਬੜੇ ਗੋਪੀਆਂ ਫੜ ਫੜ ਲੈਂਦੀਆਂ ਫਿਰ ਉਹਦੀ ਮਾਂ ਨੇ ਸੋਧਾ ਨੇ ਬੜਾ ਸਮਝਾਇਆ ਇਹ ਕਿ ਫਿਰ ਨਹੀਂ ਮੰਨਿਆ ਮਾਤਰਾ ਦੇ ਵਿੱਚ ਜੋ ਤਾਂ ਮਸ਼ਹੂਰ ਹੈ ਇਹੋ ਜਿਹੇ ਗੁਣਾਂ ਦੇ ਵਿੱਚ ਭਰਪੂਰ ਹੈ ਘਰ ਘਰ ਪਾਈ ਰੱਖਦਾ ਭਜਾ ਹਾਂ ਆਹ ਹੈ ਕਿਸੇ ਦਾ ਦੁੱਧ ਚੱਕਿਆ ਕਿਸੇ ਦੇ ਦਹੀਂ ਚੱਕਣੀ ਆਹ ਕੰਮ ਕਰਦਾ ਇਹਨੂੰ ਸਾਰੇ ਜੱਗ ਦਾ ਸਰੋਪਾ ਤਾਂ ਭਗਵਾਨ ਕ੍ਰਿਸ਼ਨ ਨੇ ਕਿਹਾ ਸਿਰਪਾਲ ਤੇਰੀ ਮਾਤਾ ਨੇ ਮੈਨੂੰ ਕਿਹਾ ਸੀ ਇਹਦਾ 100 ਗੁਣਾ ਮਾਫ ਕਰਦੀ ਦੇਖ ਕਿਸੇ ਦਾ ਯੱਗ ਹੈ ਕੋਈ ਮੈਨੂੰ ਸਰੋਪਾ ਦਿੰਦਾ ਹੈ ਤੇਰਾ ਬੋਲਣ ਦਾ ਹੱਕ ਨਹੀਂ ਤਾਂ ਉਹ ਨਾਨਾ ਤਰ੍ਹਾਂ ਦੀਆਂ ਉਹਨੇ ਗਾਲਾਂ ਕੱਢੀਆਂ ਖੋਟੇ ਸ਼ਬਦ ਬੋਲੇ ਭਗਵਾਨ ਲਗੀ ਦਾ ਕਦੀ ਨਹੀਂ ਜਦੋਂ 100 ਗੁਣਾ ਹੋ ਗਿਆ ਫਿਰ ਕਿਹਾ ਕਿਆ ਸਿਰਪਾਲ ਐਦੂ ਕਿਹਾ ਮੈਂ ਤੈਨੂੰ ਬਖਸ਼ਦਾ 100 ਗੁਣਾ ਤੁਹਾਰਾ ਹੁਣ ਜੇ ਟੱਪੇਗਾ ਤੁਹਾਰਾ ਕਾਲ ਹੈ ਤਾਂ ਉਹ ਸਿਰਪਾਲ ਨੇ ਕਿਹਾ ਕਿਆ ਕਰ ਸਕਦਾ ਅਸਾਂ ਕੋ ਦੱਸ ਕਰ ਗਵਾਲ ਕਮੀਨ ਕਾਂਪ ਰਹੀ ਮਮ ਸਾਹਮਣੇ ਦੇਖ ਆਕਾਸ਼ ਜ਼ਮੀਨ ਉਹਦਾ ਕਹਿੰਦਾ ਸੀ ਇੱਕ ਸ਼ਬਦ ਦਾ ਗੁੱਟਾ ਪਾਈ ਉਹਨੇ 3 ਕਹੇ ਉਹਦਾ ਕਿਆ ਕਰ ਸਕਦਾ ਅਸਾਂ ਕੋ ਦੱਸ ਕਰ ਦੱਸ ਕਰ ਕਹਿੰਦੇ ਚੋਰ ਮਾਤਾ ਦੇ ਵਿੱਚ ਅੱਗੇ ਚੋਰੀ ਕਰ ਲਵਾਂ ਦੱਸ ਕਰ ਗਵਾਲ ਗਵਾਲ ਅੱਗੇ ਗੁੱਜਰ ਕਮੀਨ ਅੱਗੇ ਤੇਰੇ ਕੋਲ ਵੀ ਰਾਜਧਾਨੀ ਹੈ ਰਾਜਧਾਨੀ ਦਾ ਉੱਪਰ ਸਹਿਣ ਕਰਦਾ ਹੈ ਬਾਕੀ ਮੈਂ ਜਦੇਰੀ ਸ਼ਹਿਰ ਦਾ ਬਾਦਸ਼ਾਹ ਹੂੰ ਤੂੰ ਮੈਨੂੰ ਕਿਆ ਕਰ ਮੇਰੇ ਸਾਹਮਣੇ ਆਕਾਸ਼ ਔਰ ਪ੍ਰਿਥਵੀ ਖੰਭੇ ਭਗਵਾਨ ਨੇ ਸੁਦਰਸ਼ ਚੱਕਰੂਰੀ ਦੇ ਚਾਰ ਕਿਦਮ ਮਾਰਿਆ ਸਿਰਪਾਲ ਦਾ ਸਿਰ ਕੱਟਿਆ ਉੱਥੇ ਜਿਹੜੇ ਸ਼ੂਮੇ ਆਏ ਸੀ ਜਾਂ ਰਿਸ਼ੀ ਮਹਰਸ਼ੀ ਆਏ ਸੀ ਮਸਾਗਲ ਜਿਹਾ ਹੋ ਗਿਆ ਅੱਡੋ ਅੱਡੀ ਚਲੇ ਗਏ ਕੌਰ ਵੀ ਕਹਿਣ ਲੱਗੇ ਧਰਮ ਪੁੱਤਰ ਦੁਰਯੋਧਨ ਕਹਿੰਦਾ ਬਾਈ ਮੈਨੂੰ ਵੀ ਆਗਿਆ ਦੇ ਦੇ ਮੇਰੇ ਨਾਲ ਸ਼ੂਮ ਜਾਏ ਸੇਵਾ ਸਲਾਹ ਅਸੀਂ ਵੀ ਚਲੇ ਜਾਈਏ ਉਹਦਾ ਨਹੀਂ ਦੁਰਯੋਧਨ ਇਹ ਤਾਂ ਆਮ ਲੋਕ ਆਏ ਜਾਣਦੇ ਤੂੰ ਸਾਡਾ ਭਾਈ ਸਕੇ ਤਾਂ ਇਹਦਾ ਪੁੱਤ ਹੈ ਤੈਨੂੰ ਇਹ ਅਸੀਂ ਜਾਣ ਦੇਣਾ ਤੈਨੂੰ ਅਸੀਂ ਆਪਦੀ ਰਾਜਧਾਨੀ ਵਿਖਾਉਣੀ ਹੈ ਅਸੀਂ ਵੀ ਖਰੀਦਦਾਰੀ ਵਿਖਾਉਣੀ ਹੈ ਤੈਨੂੰ ਤੇਰਾ ਹਸਤਨਾਪੁਰ ਦਿੱਲੀ ਨੇ ਰਾਜ ਹੈ ਸਾਡਾ ਇੰਦਰਪ੍ਰਸਥ ਹੈ ਜਾਂ ਪਵਨ ਪੁੱਤਰ ਜੀ ਭੀਮ ਇਸ ਨੂੰ ਆਪਣੇ ਮਕਾਨ ਵਿਖਾ ਲਿਆ ਉਹ ਮਕਾਨ ਪਾਏ ਸੀ ਮੈਦਾ ਦੇ ਬੜੇ ਚਾਂਦੀ ਦੇ ਮਕਾਨ ਸਵਰਨ ਦੇ ਮਕਾਨ ਤਾਂਬੇ ਦੇ ਮਕਾਨ ਇੱਕ ਐਸੀ ਜਗ੍ਹਾ ਬਣੀ ਸੀ ਪਾਣੀ ਦਾ ਥਲ ਬਣਾਇਆ ਸੀ ਪਾਣੀ ਦੇ ਉੱਤੇ ਥਲ ਬਣਾਇਆ ਸੀ ਰੇਤੇ ਦਾ ਅਕਸ਼ ਭਰਿਆ ਸੀ ਰੰਗ ਦਾ ਉਹ ਐਂ ਲੱਗਦਾ ਸੀ ਇੱਧਰਲੇ ਪਾਸੇ ਆ ਰੇਤਾ ਪਿਆ ਇੱਕ ਪਾਸੇ ਰੇਤੇ ਦੇ ਉੱਤੇ ਐਸਾ ਰੰਗ ਭਰਿਆ ਵੀ ਜਾਣੀ ਪਾਣੀ ਖੜਾ ਸੀ ਉਹ ਲੱਗੀ ਤਾਂ ਉਹ ਬੂਹੇ ਭੀਮ ਹੈ ਮਗਰ ਦੁਰਯੋਧਨ ਤੇ ਸ਼ਗਨੀ ਵੇਖਦੇ ਹੈ ਆਹ ਵੇਖੋ ਮਕਾਨ 33 ਕਰੋੜ ਦੇਵਤੇ ਦੀਆਂ ਫੋਟੋ ਵਿਖਾਈਆਂ ਸਾਰਿਆਂ ਦੀਆਂ ਵਿਖਾ ਕੇ ਉਹ ਜਦੋਂ ਜਗ੍ਹਾ ਆਈ ਉਹ ਜਿੱਥੇ ਥਲ ਸੀ ਉੱਥੇ ਜਲ ਭਾਸ਼ਾ ਦੁਰਯੋਧਨ
ਤੇ ਥਲ ਵਾਲੇ ਥਾਂ ਜਲ, ਜਲ ਵਾਲੇ ਥਾਂ ਥਲ, ਲੰਘਣਾ ਤਾਂ ਲੱਗਿਆ ਸੀ ਵੀ ਇਧਰਲੇ ਪਾਸੇ ਰੇਤਾ ਪਿਆ, ਉਹ ਸੀ ਪਾਣੀ ਦੀ ਲੱਗੀ, ਉਹਦੇ ਉੱਤੇ ਰੇਤੀ ਦਾ ਅਕਸ਼ ਸੀ, ਉਹਦੇ ਵਿੱਚ ਲੰਘਣ ਲੱਗਿਆ ਪਾਣੀ ਦੀ ਲੱਗੀ ਸੀ, ਰੰਗੀ ਜਿੱਤੇ ਰੇਤੇ ਦਾ ਤੇ ਵਿੱਚ ਡਿੱਗ ਪਿਆ। ਉੱਤੇ ਰਾਜ ਮਹਿਲ ਤੇ ਭੈਣ ਚਾਰ ਖਲੋਤੀ ਬੈਠੀ ਹੈ, ਨਾਲ ਸਹੀਆਂ ਸਹੇਲੀਆਂ, ਸਾਰੀ ਮਹਾਭਾਰਤੀ ਰਾਤ ਐਸ ਕਸ਼ ਤੋਂ ਛਿੜਦੀ ਹੈ। ਤਾਂ ਦ੍ਰੋਪਦੀ ਉੱਤੇ ਬੈਠੀ ਠੋਕਰ ਮਾਰਦੀ ਮਸ਼ਕਰੀ ਕਰਦੀ ਹੈ, ਅੰਧੇ ਕੇ ਅੰਧੇ ਦਿਸੀ ਨਾ ਦਿਓ ਵੀ ਪਾਣੀ ਮਾਣੀ, ਕਹਿੰਦੀ ਕਿ ਤੁਹਾਡਾ ਪਿਤਾ ਅੰਧਾ ਸੰਤਰਾ, ਤੁਸੀਂ ਸਾਰੀ ਰਾਤ ਹੀ ਅੰਨੀ ਜੰਮੀ, ਮੈਨੂੰ ਇੰਨਾ ਨੀ ਪਤਾ ਲੱਗੇ ਐਸ ਪਾਸੇ ਪਾਣੀ ਲੱਗੀ ਹੈ ਜਾਂ ਐਸ ਪਾਸੇ ਬਰੇਤੀ ਹੈ, ਤੇ ਤੂੰ ਕਿਹਨੇ ਕੌਲਾਂ ਵਾਲਾ ਬਾਦਸ਼ਾਹ ਬਣਾਇਆ। ਰਿਸ਼ੀ ਵੈਕੁੰਠਾਨ ਜੀ ਰਾਜਾ ਕਾਲੇਜਾ ਨੂੰ ਜੇ ਸਭਾ ਕਰਨ ਦੀ ਕਥਾ ਡੱਗੀ ਦੇ ਉੱਤੇ ਸ਼ੁਰੂ ਕਰਦੇ ਗਿਆ ਰਾਜ, ਦ੍ਰੋਪਦੀ ਇੱਕ ਮਸ਼ਕਰੀ ਕਰਦੀ ਹੈ, ਡੱਗੀ ਲੱਗਿਆ ਹੈ ਕਰ ਟਾਣੀ ਦੀ ਦੀ ਨੰਦ ਜੋੜੀ ਪਾਣੀ ਦੀ, ਕਿਸਨੇ ਬਣਾ ਤਾ ਤੈਨੂੰ ਗੌਰਵ ਪਤੀ ਵੀ, ਤੇਰੇ ਵਿੱਚ ਦਿਸਦੀ ਨਾਤੀ ਵੀ, ਭੁੱਖ ਪਾ ਰਾਣੀ ਦੀ ਅੰਦੇ ਕੇ ਅੰਦੇ ਦੀ ਸੀ ਜੋੜੀ ਪਾਣੀ ਦੀ, ਵੱਤ ਗਿਆ ਪਾਸਾਨੀ, ਵੱਤ ਗਿਆ ਪਾਸਾਨੀ, ਪਾਣੀ ਬਣੀ ਗਿਆ ਹੋਊਗਾ ਪਿਆਸਾਨੀ, ਗੱਲ ਪਛਾਣੀ ਦੀ ਅੰਦੇ ਕੇ ਅੰਦੇ ਦੀ ਸੀ ਨੰਦ ਜੋੜੀ ਪਾਣੀ ਦੀ, ਉਹ ਦੇਖੋ ਕਿਵੇਂ ਠੋਰ ਠੋਰ ਕਰਦਾ ਫਿਰੇ, ਜੈਸੇ ਮਾਰਦਾ ਵੀ ਐਸੇ ਕਰਦਾ ਫਿਰੇ, ਹੋ ਗਿਆ ਲੰਗੂਰ ਜਾਣੀ ਦੀ ਅੰਦੇ ਕੇ ਅੰਦੇ ਦੀ ਸੀ ਨੰਦ ਜੋੜੀ ਪਾਣੀ ਦੀ, ਉਹ ਬੋਲਣੇ ਤੋਂ ਹੋ ਗਿਆ ਹੈ ਬੰਦ ਸਖੀਓ, ਗਲੇ ਚ ਪੈ ਗਈ ਪਿੱਜ ਕੇ ਕਮੰਦ ਸਖੀਓ, ਤਰਕਾਰੀ ਮੈਂ ਖਾਣੂ ਖਾਣੀ ਦੀ ਅੰਦੇ ਗਏ ਦੀ ਪਾਣੀ ਦੀ, ਉਹ ਹੋਣੀ ਵੇਖ ਮਾਰੇ ਅਖਬਾਰ ਸ਼ਹਿਰੀਆਂ, ਕੱਟਦੇ ਤਲਾਈ ਚੋਂ ਬਹਾਰ ਸ਼ਹਿਰੀਆਂ, ਤੂੰ ਅੱਗੇ ਸੰਗਲੀ ਕਹਾਣੀ ਦੀ ਸੰਗਲੀ, ਤੂੰ ਤੋਂ 10 ਮਹੀਨੇ ਆ ਗਈ ਮਾਤਾ ਦੀ ਬਾਤ, ਤੈਨੂੰ ਇੰਨੇ ਨੀ ਪਤਾ ਲੱਗਿਆ ਵੀ ਇਸ ਪਾਸੇ ਪਾਣੀ ਦੀ ਲੱਗੀ ਹੈ ਜਾਂ ਇਸ ਪਾਸੇ ਰੇਤਾ ਪਿਆ, ਇੰਨਾ ਨੀ ਤੇਰਾ ਦਿਮਾਗ ਨੇ ਕੰਮ ਕਰਿਆ, ਬੋਲਣੇ ਤੇ ਹੋ ਗਿਆ ਹੈ ਬੰਦ ਸਖੀਏ, ਗਲੇ ਚ ਪੈ ਗਈ ਭਿੱਜ ਕੇ ਕਮੰਦ ਸਖੀਏ, ਕਮੰਦ ਲਮਕਾਉਣ ਵਾਲੇ ਨੂੰ ਵੀ ਕਿਹਾ ਜਾਂਦਾ, ਚੜ੍ਹਨ ਵਾਲੀ ਰੱਸੀ ਨੂੰ ਵੀ ਕਿਹਾ ਜਾਂਦਾ, ਕਮੰਦ ਪੱਗ ਨੂੰ ਵੀ ਕਹਿੰਦੇ, ਪੱਗ ਜਿਹੜੀ ਸੀ ਦੁਰਯੋਧਨ ਦੀ ਗਲ ਦੇ ਵਿੱਚ ਖੁੱਲ ਕੇ ਪੈ ਗਈ, ਦੇਖੋ ਕਿਵੇਂ ਠੁਰ ਠੁਰ ਕਰਦਾ ਫਿਰੇ, ਐਸੇ ਮਰਗਾ ਦੀ ਐਸੇ ਤਰਦਾ ਫਿਰੇ, ਚਿੱਤਰਕਾਰੀ ਭੈ ਜੀ ਕਸਮਾਂ ਨੂੰ ਖਾਣੀ ਨਹੀਂ, ਪਤਾ ਨਹੀਂ ਲੱਗਦਾ ਐਸੀ ਮਿਸਤਰੀ ਦੀ ਚਿੱਤਰਕਾਰੀ ਐਸੀ ਕਰੀ ਹੈ ਕਿ ਜਿੱਥੇ ਰੇਤਾ ਪਿਆ ਜਾਣੀ ਪਾਣੀ ਖੜਾ, ਜਿੱਥੇ ਪਾਣੀ ਹੈ ਉੱਥੇ ਜਾਣੀ ਰੇਤਾ ਪਿਆ, ਐ ਚਿੱਤਰਕਾਰੀ ਕਰੀ ਹੈ। ਉਹ ਡੱਗੀ ਦੇ ਵਿੱਚ ਕਰਦਾ ਹੈ, ਕੱਪੜੇ ਭਿੱਜ ਗਏ ਅਤੇ ਭੁਜਾ ਫੜ ਕੇ ਭੀਮ ਨੇ ਬਾਹਰ ਕੱਢ ਲਿਆ, ਫਿਰ ਰਾਜਕੁਮਾਰ ਸੀ, 11 ਛੂਹੀ ਦਾ ਮਾਲਕ ਸੀ, ਬੜੇ ਬੜੇ ਸਿਪਾ ਸਲਾਹ ਸੀ, ਦਿੱਲੀ ਦੀ ਰਾਜਧਾਨੀ ਸੀ, ਇਹ ਸਹਾਰ ਨਾ ਸਕਿਆ, ਉਹ ਤਾਂ ਐਵੇਂ ਨਹੀਂ ਮਾਲ ਸੀ, ਤੇ ਫਿਰ ਦ੍ਰੋਪਦੀ ਨੇ ਕਹਿਤਾ ਵੀ ਤੂੰ ਉਹਨੇ ਕਰਨਾ ਫਿਰ ਤਾਂ ਲੁੜੇ ਹੀ ਆ ਗਿਆ, ਤਾਂ ਉਹ ਕਹਿੰਦਾ ਭੈਣ ਚਾਲੀ ਤੂੰ ਮੇਰੀ ਸ਼ਕਤੀ ਨੂੰ ਜਾਣੀ, ਦੁਰਯੋਧਨ ਕਹਿੰਦਾ ਮੈਂ 11 ਸੂਈ ਦਾ ਮਾਲਕ ਹੂੰ, ਭੀਸ਼ਮ ਤਾਮਾ ਦ੍ਰੋਣ ਆਚਾਰਯ ਸੂਸਤਾਮਾ ਜੈਦਰਥ ਵੀ ਸਰਵਾਸੀ ਹਮਾਰੇ ਸਿਪਾ ਸਲਾਹ ਹੈ, 11 ਸੂਈ ਹਮਾਰੇ ਸਾਥ ਦਲ ਹੈ, ਫਿਰ ਇਹ ਤੂੰ ਮੈਨੂੰ ਮਸ਼ਕਰੀ ਨਹੀਂ ਕਰੀ, ਇਹ ਸਾਡੀ ਕੁੜ ਜਨਾਈ ਹੈ, ਸਾਡੇ ਬੁੜੇ ਦਾ ਨਾਮ ਲਿਆ, ਤੂੰ ਉਹ ਪੂਜਾ ਕਰਨ ਦੇ ਯੋਗ ਸੀ ਮੇਰਾ ਪਿਤਾ, ਕਿ ਇਹ ਇੰਨੇ ਕਾਰਨ ਆਖਣ ਦੇ ਯੋਗ ਸੀ ਉਹ, ਇਸ ਵਾਸਤੇ ਦ੍ਰੋਪਦੀ ਅੱਜ ਵਾਲੀ ਗੱਲ ਹੈ ਜਿਹੜੀ ਇਹ ਯਾਦ ਰੱਖੀ, ਅੰਨੇ ਕਹਿੰਨੇ ਦਾ ਤੈਨੂੰ ਕਿਤੇ ਨੁਕਸਾ ਵਿਖਾਇਆ ਜਾਊ, ਮੈਂ ਐਸਾ ਬਾਦਸ਼ਾਹ ਇਹ ਗੱਲ ਭੁੱਲਦਾ ਨਹੀਂ, ਮੈਂ 30,000 ਰਾਜਾ ਇਕੱਠਾ ਕਰਕੇ ਜੇ ਤੇਰੇ ਗਹਿਣੇ ਕੱਪੜੇ ਨਾਲ ਆਏ ਮੈਨੂੰ ਦੁਰਯੋਗ ਨਹੀਂ ਕਹਿਣਗੇ, ਦ੍ਰੋਪਦੀ ਨੂੰ ਕਹਿੰਦਾ ਦੇਖਾਂ ਭਲਾ ਕਹਿ ਸਕ ਪੂਜਾ ਪਗਣ ਕੇ ਪੀਵਾਰੇ ਵਾਰ ਤੋਂ ਬਾਰ ਪੰਚਾਲੀ ਕੇ
ਬਾਕ ਗਿਆਵਾਂਗੇ ਮਿਆਰਾ ਮਨ ਗਿਆਰ ਬੋਲ ਨਾ ਕਰੋ ਦਨਾ ਤੁਹਾਨੂੰ ਮੇਰ ਹੁੰਦਾ ਔਰ ਤੁਹਾਨੂੰ ਬੋਧਨਾ ਅੱਜ ਵਾਲੀ ਗੱਲ ਯਾਦ ਕਰਵਾਊਗਾ ਅੰਧੇ ਕੇ ਅੰਧੇ ਕਾ ਮੈਂ ਕਾਵਾ ਖਾਊਗਾ ਉਹ ਚੱਕਰ ਨੀ ਮਾਰਦੀ ਤੂੰ ਮਾਰੇ ਬੋਲੀਆਂ ਬੋਲੀਆਂ ਨੀ ਮਾਰਦੀ ਲਗਾਉਂਦੀ ਬੋਲੀਆਂ ਪੈ ਗਏ ਅੱਜ ਮੌਕਾ ਰਾਂਝੇ ਕੋ ਮਟਾਊਗਾ ਅੰਧੇ ਕੇ ਅੰਧੇ ਕਾ ਮੈਂ ਸਿੱਕਾ ਵਖਾਊਗਾ ਉਹ ਜਾਣਦਾ ਮੈਂ ਫੇਰ ਥੋੜੀ ਨੀ ਕਿਸਮ ਨੂੰ ਥੋੜੀ ਨੀ ਕਿਸਮ ਨੂੰ ਬੋਲੀ ਮਾਰ ਲਾਤੀ ਅਗਨੀ ਕਿਸਮ ਨੂੰ ਉਹ ਯਾਦ ਰੱਖੀ ਐਸੇ ਚੱਕਰ ਮਾਰਾਊਗਾ ਅੰਧੇ ਕੇ ਅੰਧੇ ਕਾ ਮੈਂ ਸਿੱਕਾ ਵਖਾਊਗਾ ਉਹ ਸਖੀਆਂ ਦੇ ਨਾਲ ਤੂੰ ਵਜਾਉਂਦੀ ਤਾਲੀਆਂ ਉਹ ਵੀ ਮੇਰੇ ਦੇ ਮਗਰ ਲਾਲੀਆਂ ਇਹਨਾਂ ਨਾਲੋਂ ਤੇਰਾ ਮੈਂ ਵਿਛੋੜਾ ਪਾਊਂਗਾ ਅੰਧੇ ਕੇ ਅੰਧੇ ਕਾ ਮੈਂ ਸਿੱਕਾ ਵਖਾਊਂਗਾ ਉਹ ਪੰਜ ਚਾਰ ਕਹਿ ਕੇ ਕੁਛ ਡਰ ਖਾਲੀਏ ਕਿਤੇ ਤਾਂ ਸੰਭਲ ਪੈਣੀ ਜਾਵਾ ਵਾਲੀ ਹੈ ਕੈਂਚੀ ਵਾਂਗੂ ਚੱਲੇ ਇਸ ਨੂੰ ਕਟਾਊਂਗਾ ਅੰਧੇ ਕੇ ਅੰਧੇ ਕਾ ਮੈਂ ਸਿੱਕਾ ਵਖਾਊਂਗਾ ਐਸੀ ਚਾਲ ਨਾਲ ਕਰੂੰ ਕਮਜ਼ੋਰ ਨੀ ਕਰੂੰ ਕਮਜ਼ੋਰ ਨੀ ਤੇਰੇ ਪਾਤੀਆਂ ਦਾ ਰਹਿਣ ਦੇਣਾ ਜ਼ੋਰ ਨੀ ਸਾਹਮਣੇ ਮੈਂ ਗਹਿਣੇ ਕੱਪੜੇ ਲਗਾਊਂਗਾ ਅੰਧੇ ਕੇ ਅੰਧੇ ਕਾ ਮੈਂ ਸਿੱਕਾ ਵਖਾਊਂਗਾ ਉਹ ਪੱਟ ਤੇ ਬਹਾਊਂਗਾ ਬਣਾ ਕੇ ਬਾਮਨੀ ਵੇਖਣਗੇ ਤੇਰਾ ਬਦਨ ਤਮਾਮਨੀ ਹਾਂਜੀ ਹੱਸਦੀਆਂ ਜਿੰਨੀ ਉਹ ਤਨੀ ਰਵਾਊਂਗਾ ਮੈਂ ਉਹ ਤਨੀ ਰਵਾਊਂਗਾ ਅੰਧੇ ਕੇ ਅੰਧੇ ਕਾ ਮੈਂ ਸਿੱਕਾ ਵਖਾਊਂਗਾ ਉਹ ਖਾਕ ਮੇਰੇ ਨਾਲ ਜੋ ਲਗਾਈ ਡੈਰੀ ਨੀ ਪਾਸੇ ਤੇਰੇ ਹੋ ਪਾਰੀ ਵੀ ਕਚਰੀ ਨੀ ਕਹਿੰਦਾ ਚਾਰ ਕੇ ਨਗਨ ਡਾਂਸ ਕਰਾਊਗਾ ਅੰਧੇ ਕੇ ਅੰਧੇ ਕਾ ਮੈਂ ਸਿੱਕਾ ਵਖਾਊਗਾ ਉਹ ਨਚਿਰ ਮੱਚੂ ਦਿਲ ਚ ਅਗਨ ਨੀ ਦਿਲ ਚ ਅਗਨ ਨੀ ਜਿੰਨਾ ਚਿਰ ਤੈਨੂੰ ਕਰਦਾ ਨਗਨ ਨੀ ਤੀਰ ਚੰਦਾ ਇਹੋ ਬਣਤ ਬਣਾਊਗਾ ਮੈਂ ਬਣਤ ਬਣਾਊਗਾ ਸਖੀਆਂ ਦੇ ਨਾਲ ਤੂੰ ਵਜਾਉਂਦੀ ਤਾਲੀਆਂ ਇਹ ਵੀ ਫਿਰ ਆਵਦੇ ਮਗਰ ਲਾਲੀਆਂ ਇਹਨਾਂ ਨਾਲੋਂ ਤੇਰਾ ਮੈਂ ਵਿਛੋੜਾ ਪਾਵਾਂਗਾ ਆ ਜਿਹੜੀਆਂ ਸਖੀਆਂ ਤੇਰੇ ਨਾਲ ਤਾੜੀ ਮਾਰਦੀਆਂ ਐਸਾ ਮੈਂ ਸਮਾਂ ਲਿਆ ਤੇਰੇ ਤੇ ਇਹ ਤੇਰੇ ਕੋਲ ਨੀ ਹੋਣਗੀਆਂ ਪੰਜ ਚਾਰ ਕਹਿ ਕੇ ਕੁਛ ਡਰ ਖਾ ਲਈਏ ਇੱਕ ਕਹਿ ਦੋ ਕਹਿ ਚਾਰ ਕਹਿ ਕਿਤੇ ਤਾਂ ਸੰਭਲ ਪੈਣੀ ਜਵਾ ਵਾਲੀਏ ਕੈਂਚੀ ਵਾਂਗੂ ਚੱਲੇ ਇਸ ਮੁਕਦਮ ਆ ਜਿਹੜੀ ਤਰ ਤਰ ਤੇਰੀ ਜਵਾਨ ਕਰਦੀ ਹੈ ਮੈਂ ਸਭ ਮਹਾਂ ਸ਼ੂਬੀ ਹੈ ਕੈਂਚੀ ਨਾਲ ਕੱਟੂ ਕਿਸੇ ਸਮੇਂ ਚ ਮੈਂ ਐਸੀ ਚਾਲ ਨਾਲ ਕਰੂੰ ਕਮਜ਼ੋਰ ਨੀ ਤੇਰੇ ਪਤੀਆਂ ਦਾ ਰਹਿਣ ਦੇਣਾ ਜ਼ੋਰ ਨੀ ਅਸੀਂ ਕੋਈ ਐਸੀ ਪੰਥ ਬਣਾਵਾਂਗੇ ਤੇਰੇ ਮਾਲਕ ਕੋਲੇ ਬੈਠੇ ਹੋਣਗੇ ਉਹਨਾਂ ਦੀ ਤਾਕਤ ਨੂੰ ਸਾਨੂੰ ਲਾ ਲੈਣਾ ਪੱਟ ਤੇ ਬਹਾਊਂਗਾ ਬਣਾ ਕੇ ਬਾਣੀ ਦੇਖਣਗੇ ਤੇਰਾ ਬਦਨ ਤਮਾਮ ਮੈਂ ਆਪਦੀ ਇਸਤਰੀ ਬਣਾ ਕੇ ਆਪਦੀ ਸੱਜੀ ਜੰਗ ਦੇ ਉੱਤੇ ਤੈਨੂੰ ਬਹਿਣਾ ਪਵੇਗਾ 30,000 ਰਾਜਾ ਇਕੱਠਾ ਹੋਊਗਾ ਜੇ ਸਾਡੇ ਕਿਸੇ ਸੁਣਤਾ ਨੇ ਚਾਲ ਅਸੀਂ ਐਂ ਕਰਾਂਗੇ ਉਹਨਾਂ ਚਿਰ ਮੱਚੂ ਦਿਲ ਚ ਅਗਨ ਨੀ ਜਿੰਨਾ ਚਿਰ ਤੈਨੂੰ ਕਰਦਾ ਨਗਨ ਨੀ ਜਿੰਨਾ ਚਿਰ ਮੈਂ ਇਹ ਕਾਰਜ ਨੀ ਕਰਦਾ ਹਮਾਰੇ ਸਰੀਰ ਨੇ ਜਵਾਲਾ ਭੜਕਦੀ ਰਹੇਗੀ ਅਗਨੀ ਵੀਰ ਚੰਦਾ ਇਹੋ ਬੰਤ ਬਣਾਊਂਗਾ ਅੰਧੇ ਕੇ ਅੰਧੇ ਕਾ ਵੀ ਨੁਸਖਾ ਵਿਖਾਊਂਗਾ ਤੈਨੂੰ ਅੰਧੇ ਕੇ ਦਾ ਪਤਾ ਲੱਗੂਗਾ ਕੋਲੇ ਹੁਣ ਭੀਮ ਖੜਾ ਉਹਦੇ 'ਚ 15,000 ਹੈਗਾ ਮਸਾਸੀ ਦਾ ਬਲ ਹੈ ਇੱਕ ਰੁਪਈਆ ਬੰਸਾ ਸਿੰਘ ਜੀ ਇਹ ਛੇਤਰਵੇਂ ਯਗਨੇ ਅਰਪਣ ਕਰਦੇ ਆ ਜੀ ਧੰਨਵਾਦ ਕੀਤਾ ਜਾਂਦਾ ਉਹ ਭੀਮ ਕਹਿੰਦਾ ਕਿ ਇਤਨਾ ਕ੍ਰੋਧ ਹੋਇਆ ਰੱਖ ਸ਼ਾਂਤੀ ਫੇਰ ਇਨਸਾਨ ਹੈ ਤੂੰ ਮੈਂ ਆਖਦਾ ਪਹਿਲਾਂ ਨੂੰ ਕਾਹਨੂੰ ਲੈਣਾ ਸੀ ਇਹ ਤਾਂ ਬੜੇ ਖੋਟੇ ਸ਼ਬਦ ਕਹਿਣ ਲੱਗਿਆ ਦਰੋਪਰ ਚਲੋ ਆਪਦੇ ਘਰੇ ਆਇਆ ਨੀਤੀ ਵਾਲੇ ਨੇ ਕਿਹਾ ਤੁਹਾਨੂੰ ਸਾਗਤੰ ਸਾਰੰਗ ਆਪਦੇ ਦੁਆਰੇ ਦੇ ਉੱਤੇ ਜੇ ਕੋਈ ਦੁਸ਼ਮਣ ਵੀ ਆ ਜਾਏ ਉਹਦਾ ਸਵਾਗਤ ਕਰਨਾ ਚਾਹੀਦਾ ਘਰੇ ਆਇਆ ਭੀਮ ਕਹਿੰਦਾ ਤੂੰ ਇਤਨਾ ਕ੍ਰੋਧ ਹੋਇਆ
ਰੱਖ ਸ਼ਾਂਤੀ ਫਿਰ ਇਨਸਾਨ ਹੈ ਤੂੰ ਉਹ ਜਗਤ ਵੱਜਦੇ ਨੇ ਭਾਗਾਂ ਵਾਲਿਆਂ ਤੇ ਐਸੇ ਹੋ ਗਿਆ ਜੈਸੇ ਅਹਿਵਾਨ ਹੈ ਤੂੰ ਜਰੇ ਜਾਂਦੇ ਨੀ ਮਹਿਲ ਮਕਾਨ ਸਾਡੇ ਸਾਂਝੇ ਘਰ ਦਾ ਜੀ ਹੋਇਆ ਹੈਰਾਨ ਹੈ ਤੂੰ ਉਹ ਕਹੇ ਆਤਮਾ ਰਾਮ ਪ੍ਰਤਿਆ ਲਿਆ ਮੈਂ ਪਹਿਲੇ ਦਿਨ ਤੋਂ ਹੀ ਬੇਈਮਾਨ ਹੈ ਉਹ ਅਸੀਂ ਤੈਨੂੰ ਸਵਾਸ ਨਾਲ ਦਾ ਘਰ ਲਗਾਉਂਦੇ ਹਾਂ ਵੀ ਸਾਡਾ ਭਰਾ ਹੈ ਤੇ ਇਹਦੇ ਕੋਲ ਵੀ ਰਾਜਧਾਨੀ ਹੈ ਤੇ ਫਿਰ ਕੀ ਹੋ ਗਿਆ ਤੈਨੂੰ ਆਪਦਾ ਤੋਂ ਸਵਾਮੀ ਪਰਸਾਮੀ ਇਹ ਖੇਤਰ ਮੈਂ ਯਗਨੇ ਅਰਪਣ ਕਰਦੇ ਅਸੀਂ ਧੰਨਵਾਦ ਕੀਤਾ ਜਾਂਦਾ ਹੈ ਉਹ ਅਸੀਂ ਤੈਨੂੰ ਵਿਖਾਉਣ ਲਿਆ ਤੇ ਫਿਰ ਮਸਕਰੀਆਂ ਕਰਦੀਆਂ ਹੁੰਦੀਆਂ ਭਰਜਾਈਆਂ ਦਾ ਭਾਈ ਆ ਤੋਂ ਲੈ ਕੇ ਕਰਦੀਆਂ ਜਾਂ ਫਿਰ ਤੂੰ ਕਿਉਂ ਡੱਗੀ ਡਿੱਗ ਗਿਆ ਤੂੰ ਐਡੇ ਦਿਮਾਗ ਵਾਲਾ ਤੈਨੂੰ ਪਤਾ ਲੱਗਿਆ ਵੀ ਇਧਰਲੇ ਪਾਸੇ ਰੇਤਾ ਤੇ ਇਧਰਲੇ ਪਾਸੇ ਪਾਣੀ ਖੜਾ ਪਰ ਤੇਰੇ ਚਿੱਤ ਚ ਹੈ ਇਹ ਦਰੋਤਾ ਵੀ ਨਹੀਂ ਕੱਢਦਾ ਜਰੇ ਜਾਂਦੇ ਨੀ ਮਹਿਲ ਮਕਾਨ ਸਾਡੇ ਆਹ ਜਿਹੜੇ ਮਹਿਲ ਮਕਾਨ ਤੈਨੂੰ ਵਿਖਾਏ ਆ ਇਹ ਤੇਰੇ ਕੋਲ ਇੱਕ ਕਮਰਾ ਵੀ ਨਹੀਂ ਇਹੋ ਜਿਹਾ ਇਹ ਆਪਦਾ ਮਕਾਨਾ ਨੀ ਤੈਨੂੰ ਵੀ ਇਹੋ ਜਿਹੇ ਕਿੱਥੋਂ ਬਣਾ ਲਏ ਤੇ ਕੱਢ ਦੇ ਦਰੋਤਾ ਵੀ ਨਹੀਂ ਕਹੇ ਆਤਮਾ ਰਾਮ ਪ੍ਰਤਿਆ ਲਿਆ ਮੈਂ ਪਹਿਲੇ ਦਿਨ ਤੋਂ ਹੀ ਬੇਈਮਾਨ ਹੈ ਤੂੰ ਆਪ ਤੋਂ ਲਾ ਕੇ ਸਾਨੂੰ ਦੁੱਖ ਦਿੰਦਾ ਰਹੇ ਤੈਨੂੰ ਬੁਲਾ ਕੇ ਕੀ ਕਰਨਾ ਜੀ ਰਾਜ ਸੂਈ ਅੱਗੇ ਆਪ ਕਰਦੇ ਤੂੰ ਕੋਈ ਖੈਰ ਕਰਦਾ ਰਹੇ ਤੂੰ ਆ ਸਾਡੇ ਖਜ਼ਾਨੇ ਲਗਾਉਣ ਵਾਸਤੇ ਨੀ ਬਹਿ ਗਏ ਸੀ ਦੁਰਯੋਧਨ ਪਾਇਆ ਸੀ ਭਗਵਾਨ ਕ੍ਰਿਸ਼ਨ ਨੇ ਜਾਣ ਕੇ ਵੀ ਇਹ ਕੁੰਭਕ ਨਾ ਲਗਾਊਗਾ ਖਜ਼ਾਨੇ ਦੇ ਉੱਤੇ ਪਰ ਉਹਦੇ ਹੱਥੋਂ ਮਾਇਆ ਟੁੱਟਣਾ ਵਾ ਕਿਸ਼ੂ ਦੀ ਰੇਖਾ ਸੀ ਪਰ ਭਗਵਾਨ ਇਹੋ ਜਿਹੇ ਕੰਮ ਕਰਦੇ ਵੀ ਨਾਲੇ ਦਾ ਖੁੰਦ ਨਾ ਵਰਤਾਓ ਉੱਥੇ ਜਿੱਥੇ ਇਹ 100 ਦੇ ਦਿਆ ਕਰੂ ਉੱਥੇ 800 ਜਮ੍ਹਾਂ ਹੋ ਜਾ ਕਰੇ ਇਹਨਾਂ ਦੀ ਮਾਇਆ ਹੋਊਗੀ ਬਣਨ ਉੱਥੇ ਫਿਰ ਉਹਨੇ ਦੁਰਯੋਧਨ ਨੇ ਕੋਈ ਕਸਰ ਨਹੀਂ ਛੱਡੀ ਦੇਣ ਵਾਲੀ ਵੀ ਮੈਂ ਮਕਾਵਾਂ ਇਹਨਾਂ ਦੀ ਭੁਰ ਕਰਾਂ ਇਹਨਾਂ ਕੋਲ ਹੈ ਨਹੀਂ ਮੁੱਕ ਗਿਆ ਉੱਥੇ 8 ਗੁਣਾ ਮਾਇਆ ਹੋ ਰਹੀ ਉਹਨੂੰ ਪਤਾ ਨਹੀਂ ਕਿ ਆਪਦੀ ਰੇਖਾ ਦਾ ਆਹ ਪਹਿਲੇ ਦਿਨ ਤੋਂ ਹੀ ਬੇਈਮਾਨ ਹੈ ਤਾਂ ਦੁਰਯੋਧਨ ਕਹਿੰਦਾ ਮਾਰ ਰਹੇ ਹੈ ਭਰਾ ਜੀ ਤੂੰ ਮਿੱਠੀ ਤਲਵਾਰ ਜ਼ਖਮ ਕੀ ਹੈ ਦ੍ਰੋਪਦਾ ਨਿਮ ਕਰੇ ਤੁਮਦਾਰ ਅਸ਼ਾ ਇਹ ਜਨਾਨੀ ਹੈ ਜਿਹੜੀ ਕਿਰਪੀਆ ਬੰਤ ਸਿੰਘ ਜੀ ਇਹ ਖੇਤਰ ਨੇ ਪਾਉਂਦੇ ਹੈ ਬਾਬੂ ਰਾਮ ਜੀ ਕਿਰਪੀਆ ਇਹ ਖੇਤਰ ਮੈਂ ਯਗਮੇ ਅਰਪਣ ਕਰਦੇ ਆ ਧੰਨਵਾਦ ਕੀਤਾ ਉਹ ਆਦਾ ਹੈ ਜਨਾਨੀ ਜ਼ਖਮ ਕਰਨ ਵਾਸਤੇ ਤੇ ਤੂੰ ਸਾਡੇ ਉਹਨਾਂ ਫੱਟਾਂ ਦੇ ਲੂਣ ਭੁੱਕਣ ਵਾਸਤੇ ਬਣਾ ਜਾਂ ਅਸੀਂ ਤੇਰੇ ਮਕਾਨ ਵੇਖਦੇ ਤੂੰ ਉੱਪਰ ਫਿਰਦਾ ਕੀ ਮਕਾਨ ਆ ਓਏ ਇਹ ਜਿਹੜਾ ਕੰਚ ਦਾ ਮਕਾਨ ਪਾਈ ਬੈਠਾ ਇਹ ਕਹਿੰਦਾ ਮਾੜੀ ਜੀ ਠੋਕਰ ਵੱਜੇ ਸਾਰਾ ਫੁੱਟ ਜੇ ਇਹ ਸੂਰ ਜਿਹੜੇ ਤੋਂ ਆਦਮੀ ਨੂੰ ਅੰਨਾ ਕਰਦੇ ਇਹਦੇ ਵਿੱਚ ਆਦਮੀ ਇਹ ਵੜ ਜਾਂਦਾ ਨਿਕਲ ਨਹੀਂ ਖਾਣੀ ਇਹ ਗੋਰਖ ਧੰਦਾ ਹੈ ਆ ਜਿਹੜੀਆਂ ਫੋਟੋ ਹੈ ਵਰਮਾ ਹੈ ਵਿਸ਼ਨੂੰ ਹੈ ਸ਼ੰਕਰ ਪਹਿਲੇ ਫਕੀਰ ਸਾਡੇ ਮੱਥੇ ਲਾ ਤੇ ਸਾਡੀ ਤਾਂ ਜੀ ਇਸ ਤਰ੍ਹਾਂ ਹਾਲਤ ਹੋ ਗਈ ਇੱਕ ਉਹਨਾਂ ਦੇ ਮਕਾਨਾਂ ਦੀ ਨਿੰਦਿਆ ਕਰਕੇ ਦਰਯੋਧ ਭੀਮ ਨੂੰ ਦੱਸਦਾ ਦੇਖਾਂ ਭਲਾ ਕੈਸ ਕਹਿੰਦਾ ਜੋ ਕੁਛ ਹੋ ਗਿਆ ਲੀਨਾ ਅਸੀਂ ਸਹਾਰਾ ਇਸ ਜਗ੍ਹਾ ਤੋਂ ਅਸਾਨੋ ਕੱਢਦੇ ਜਲਦੀ ਬਾਰਾ ਮੈਨੀ ਫਿਰ ਵੇਂਦਾ ਸੁੰਦਰ ਮਕਾਨਾਂ ਨੂੰ ਕੱਢਦੇ ਬਾਹਰ ਮਨ ਅੱਜ ਕੋਈ ਨਾ ਸੂਰਦਾਸ ਕਰਦੇ ਫਿੱਟੇ ਨੂੰ ਜੀ ਇਹੋ ਜੇ ਕਰਦੇ ਐਸਾ ਸਹਿਰ ਕੀਤਾ ਤੂੰ ਨਸੀਤਾ ਪਾ ਦੀਆਂ ਵਿਸ਼ਕਰਮਾ ਲਿਆਂਦਾ ਪਾਲ ਕੇ ਉਹ ਲਿਆਂਦਾ ਪਾਲ ਕੇ ਉੱਠ ਗਿਆ ਤਮਾਮ ਮੰਦਰਾਂ ਨੂੰ ਗਾਲ ਕੇ ਸਾਨਦਾਰ ਸਭ ਡਿਊਟੀਆਂ ਟਹਾ ਦੀਆਂ ਐਸਾ ਸਹਿਰ ਕੀਤਾ ਤੂੰ ਨਸੀਤਾ ਪਾ ਦੀਆਂ ਉਹ ਕਾਸ ਦੇ ਮਕਾਨ ਇਹ ਗੋਰਖ ਧੰਦਾ ਇਹਦੇ ਵਿੱਚ ਹੋ ਗਿਆ ਕਿ ਕੌਡੀ ਦਾ ਬੰਦਾ ਸਾਨੂੰ ਕੱਲ ਕੀ ਰਨਕ ਨਾ ਕਰਾ ਦੀਆਂ ਐਸਾ ਸਹਿਰ ਕੀਤਾ ਤੂੰ ਨਸੀਤਾ ਪਾ ਦੀਆਂ ਕੱਢਦੇ ਬਾਹਰ ਖੜਾ ਜਾਵੇ ਪਿੰਦ ਨਾ ਤੁਮਰੇ ਮਕਾਨ ਹਮਾਰੇ ਪਸੰਦ ਨਾ ਅਕਬਾਲ ਸਿੰਘ ਸੱਚੀਆਂ ਸੁਣਾ ਦੀਆਂ ਉਹ ਸੱਚੀਆਂ ਸੁਣਾ ਦੀਆਂ ਐਸਾ ਸਹਿਰ ਕੀਤਾ ਤੂੰ ਨਸੀਤਾ ਪਾ ਦੀਆਂ ਵਾਲਾ ਕੀ ਮਕਾਨ ਹੈ ਸੂਰਜ ਚੜ੍ਹੇ ਤੋਂ ਸੂਰਦਾਸ ਕਰਦੇ ਜਾਂਦੇ ਇਹ ਜਿਹੜਾ ਕੰਚ ਦਾ ਮਕਾਨ ਹੈ ਜਦੋਂ ਸੂਰਜ ਚੜ੍ਹ ਜਾਂਦਾ ਇਹਦੇ ਨੀ ਚਾਪਰੀ ਇਹਦਾ ਨਾ ਕਰਨ ਦਾ ਬੰਦੇ ਦੂਏ ਦੇ ਉੱਤੇ ਪ੍ਰੀਤਾ ਲਾਈ ਬੈਠਾ ਸੂਰਜ ਚੜ੍ਹੇ ਤੋਂ ਸੂਰਦਾਸ ਕਰਦੇ ਫਿੱਟੇ ਨੂੰ ਫਿੱਟੇ ਮਿਜੀ ਇਹੋ ਜਿਹੇ ਕਰਦੇ ਐਵੇਂ ਇਹਦੇ ਉੱਪਰ ਪ੍ਰੀਤਾ ਲਾ ਦੀਆਂ ਇੱਕ ਰੁਪਈਆ ਗੁਰੂ ਜਿਗਿਆ ਸੀ ਭਗਵਾਨ ਕ੍ਰਿਸ਼ਨ ਦੇ ਜਨਮ ਦੇ ਖਜ਼ਾਨੇ ਵਿੱਚ ਅਰਪਣ ਕਰਦੇ ਆ ਜੀ ਧੰਨਵਾਦ ਕੀਤਾ ਜਾਂਦਾ ਉਹ ਆਗਾ ਕਾਸ ਦੇ ਮਕਾਨ
एक रुपया लाल चंद जी ये यज्ञ में क्षेत्र में अर्पण करते हैं, एक रुपया बच्चा राजू ये क्षेत्र में यज्ञ में पाँगा तो धनवाद किया जाता है। वह आज हाड़ में गर्म ते शरद सियाल में छत कोई है ना आदमी के काल में, ये कंज का मकान है जरा हाड़ जता गर्म हो जाता सूर्य ना तब जाता है। एक रुपया बिरज सिंह जी एक बिलकर सिंह जी फिर इस महान क्षेत्र में यज्ञ अर्पण करते हैं कि धनवाद किया जाता है। हाड़ के मकान गर्म हो जाता है सूर्य की आस के नाल सियाल च पाले में ठर जाता है, फिर आदमी के मन च कोई शक है तू ये हुब के बनाई बैठा है काश के मकान यह गोरख धंधा वो ऐसे मन वाले मकान बने से भुलेखना कोई वड़ जाता निकलिया नहीं आता उन्हों का बंदा आगे दवा कड़ दूंगा। असी भी एक जगह हवेली देखी है वो हुशियारपुर वो मिस्त्री दी ते सेठ दी एक रुपया शाम लाल जी ये क्षेत्र में अर्पण करते हैं जी धनवाद किया जाता है। वो मिस्त्री दी ते सेठ दी बैच के नाल बनी है हुण गवर्नमेंट दे एंटर गया पहला था वो आ मैं सेठ है वो आ मैं सा मिस्त्री है मैं एक मकान पा दिया तेरी सिखाई है जी धरती ना मारा वो आ पाला उसने छोटा मकान एक रख लिया वो तीन फोटो पहला धारण करिया गणेश की सुरस्ती की दुर्गा की खनी किन्ने किन्ने करोड़ उन्होंने रुपया लगे हो फिर वो ला के पौड़िया ताहा लै गया चवारा पा लिया वो मलका तो ला के सारिया फोटो अंग्रेजा दी है हरीशचंद्र की फोटो वो लड़का राणी की फोटो तारा जानी लई जाती है तो जानी लोही जाती लड़का चक्की दे असी फोटो ला ही दैता दी लाइया चवारा से छोटा माया की लकड़ी की सेठ दी मैं छोटा रख लिखा एक कदम मैंने होर पा लेने दी राजा सेठ कहता तू होर पा ला फिर उन्हें बहुत लम्मा चौड़ा मकान हेठों तरिया पौड़िया देख उत्ते लै गया फिर ऋषिया दी फोटो घोरिया के तपस्या करते है कोई टिकाणा नहीं इन्ना उन्हें विस्तार वधाया उसकी उम्र निकल गई उस मिस्त्री की अखीरकार माया मुक्की नहीं सेड़ती फिर उन्हें लक्ष्मी की फोटो ला दी लक्ष्मी की फोटो बना के सेठ की फोटो बनाई है वो मिस्त्री ताकि बच गया ते नहीं मैं माया वाला कोई कसर नहीं छड़िया वो जे मकान उत्थे बैठे उन्हें पुजारी गवर्नमेंट के वो सेठ भी है नहीं मिस्त्री भी है नहीं वो दर्शन कराते उस मकान का जे वो ना हो वड़ जाइए फिर आपके आप ही निकल जाए काश के मकान यह गोरख धंधा ये हो गया कि कौड़ी का बंदा एवं उपर प्रीतां ला दियां ऐसा सैर सीता तू मसीहत पा दियां पहला तू विखाया लाइया तस्वीर आम सार मत्थे ला दिता फकीर आ शंकर आया ब्रह्म आया उन्होंने कल वसे शंकर ब्रह्मा के दियो दुष्ट आदमी कट दे बार खड़ा जावे बिंदना तुमरे मकान हमरे पसिंदना हुण तू ये कृपा कर सकते थे इतों बहर लै जा तेरे मकान असी बहुत वेखे ता भीम ने चलो आपां कानू लगना अपने घरे आया कढ लिया दो शगनी और दुर्योधन हुण धर्म पुत्र ता सुहासना पुछदा भी ये खनी खुशी होया होना साडे मकाना ते भी इहो जिहा मकान ही है नहीं क्यों मामा शगनी गुरुपति दुर्योधन बई है ये मकान साडे कोई गवाह बने दुर्योधन आया जी कोई अंता थोड़े मकाना का आ सा कमला साढ़े नाल घलता ये थम्मा नाल साढ़े मत्थे टकरा के लिया है वो सानू पानी के टोया के डगिया से सिट के लिया है थोड़ी इसी ने सानू आ ठोकर मारी मेरे प्यो अंधे कल का कहा वो क्यों भीम वो आला जी ये अगे डिग पिया डगी के नहीं पता लग्या द्रौपदी ने इन्नी गल आखी भी तेन शहूर नहीं वो आला धर्म पुत्र ने तो फिर भी कह भी ये बात नहीं कहनी द्रौपदी ने फिर भी अपना शरीर से वाला जी फिर मशकरियां गलती तो फिर ये अगे बहुत कफे हो गया वाला भी संत आ गया मिल जाए दुर्योधन कहता ही जाना असुस्थामा भीष्मतामा द्रोणाचार्य कृपाचार्य जयद्रथ भूमि सर्वा कलिंगा बड़े बड़े राजे हैं वो आग्या लैके दुर्योधन आपकी गुद्दी में आ जाता है फिर चंडाल चौंकी बना चंडाल चौंकी कहा जाता जिथे नीति की बात ना कोई हो शराब पीने दी करते हो मांस खाने दी करते हो जुआ खेडन दी करते हो चनाल चौंकी वो किड़े आदमी इकट्ठे करता है भी कोई पांडवों के पक्ष खड़ा ना हो गल ना सुन जाए जाके दस ना दे उसे दुशासन बैठा है
ਸ਼ਕਨੀ ਬੈਠਾ, ਕਰਨ ਬੈਠਾ, ਜੈਦਰਥ ਬੈਠਾ, ਜੈਦਰਥ ਮੋਹਿਆ ਸੀ ਦੁਰਯੋਧਨ ਦਾ। ਜਿਹੜੇ ਪਾਂਡਵਾਂ ਦੇ ਵਿਰੁੱਧ ਹੈ ਉਹ ਉੱਥੇ ਆਪਦੇ ਹਵੇਲੀ ਦੇ ਵਿੱਚ ਇਕੱਠੇ ਕਰਕੇ ਜੋਰਾ ਸਿੰਘ ਜੀ ਇਹ ਖੇਤਰ ਮੈਂ ਅਰਪਣ ਕਰਦੇ ਆ ਜੀ, ਧੰਨਵਾਦ ਕੀਤਾ ਜਾਂਦਾ। ਫਿਰ ਆਪਦੇ ਮਾਮੇ ਨੂੰ ਦੱਸਦਾ ਹੈ, ਉਹ ਮਾਮਾ ਸ਼ਕਨੀ ਵੇਖ ਤੂੰ ਮੇਰੇ ਨਾਲ ਮਕਾਨ ਵੇਹਦਾ ਸੀ, ਇਹੋ ਜਿਹਾ ਮਕਾਨ ਤਾਂ ਇੱਕ ਵੀ ਮੇਰੇ ਕੋਲ ਹੈ ਨਹੀਂ, ਉਹਨਾਂ ਪਾਂਡਵਾਂ ਨੇ ਕਿੱਥੋਂ ਪਾ ਲਏ, ਕੋਈ ਰਸਾਇਣ ਦਾ ਕੰਮ ਕਰਨ ਲੱਗ ਪਏ, ਮੈਂ ਉਹਨਾਂ ਦੇ ਖਜ਼ਾਨੇ ਲਿਖਾਉਂਦਾ ਥੱਕ ਗਿਆ, ਮਾਇਆ ਨਹੀਂ ਉਹਨਾਂ ਦੀ ਮੁੱਕੀ, ਉਹ ਮੈਂ ਬਚਦਾ ਤਾਂ ਮੈਨੂੰ ਉਹ ਇੰਦਰਪ੍ਰਸਥ ਦੇ ਕਮਰੇ ਉਹਨਾਂ ਦਾ ਸਾਰਾ ਰਾਜ ਦੇ ਦੇ, ਆਪਦੇ ਮਾਮੇ ਨੂੰ ਦੇ ਦੁਸ਼ਟ ਪਿੰਡ ਦਾ ਦੇਖਾਂ ਵਾਲਾ ਕਹਿ ਸੀ ਜਾਂਦਾ। ਹੋ ਗਿਆ ਪ੍ਰਾਤਾ ਕਾਲ, ਆ ਗਿਆ ਬਾਗੀ ਆ ਗਿਆ ਦਰਯੋਧਨ ਪਾਲ, ਨਾਗ ਲੋਕ ਵਿੱਚ ਪਹੁੰਚੇ ਹਲ ਸੇਟੀਆਂ, ਨਾਗ ਲੋਕ ਵਿੱਚ ਪਹੁੰਚੇ ਹਲ ਸੇਟੀਆਂ, ਆਉਣ ਸਾਰ ਕੀਤੀ ਸਾਰੇ ਨੇ ਕਮੇਟੀ ਹੈ, ਆਉਣ ਸਾਰ ਕੀਤੀ ਸਾਰੇ ਨੇ ਕਮੇਟੀ ਹੈ, ਅਸੀਂ ਆਣ ਜਾਣ ਸਾਨੂੰ ਕੋਈ ਤੱਕ ਨੀ, ਅਸੀਂ ਆਣ ਜਾਣ ਸਾਨੂੰ ਕੋਈ ਤੱਕ ਨੀ, ਉਹ ਦੱਸ ਤਜਵੀਜ ਕੋਈ ਮਾਮਾ ਸ਼ਕਨੀ, ਉਹ ਦੱਸ ਤਜਵੀਜ ਕੋਈ ਮਾਮਾ ਸ਼ਕਨੀ, ਉਹ ਦੇਖ ਕੇ ਤੂੰ ਆ ਗਿਆ ਮਕਾਨ ਕੈਸੇ ਦੇਖ ਕੇ, ਦੇਖ ਕੇ ਤੂੰ ਆ ਗਿਆ ਮਕਾਨ ਕੈਸੇ, ਅੱਜ ਦੀ ਗਲੀ ਚ ਉਹਨਾਂ ਕੋਲ ਪੈਸੇ, ਅੱਜ ਦੀ ਗਲੀ ਚ ਉਹਨਾਂ ਕੋਲ ਪੈਸੇ, ਉਹ ਕਾਰਨ ਲਟਾਉਂਦਾ ਫੇਰ ਗਿਆ ਤੱਕ ਨੀ, ਉਹ ਕਾਰਨ ਲਟਾਉਂਦਾ ਫੇਰ ਗਿਆ ਤੱਕ ਨੀ, ਉਹ ਦੱਸ ਤਜਵੀਜ ਕੋਈ ਮਾਮਾ ਸ਼ਕਨੀ, ਉਹ ਦੱਸ ਤਜਵੀਜ ਕੋਈ ਮਾਮਾ ਸ਼ਕਨੀ, ਉਹ ਐਸੀ ਫੇਰ ਕਿੱਥੋਂ ਜੀ ਰਸੈਣ ਥਿਆਈ ਹੈ, ਐਸੀ ਫੇਰ ਕਿੱਥੋਂ ਜੀ ਰਸਾਇਣ ਥਿਆਈ ਹੈ, ਮਾਇਆ ਬੇਸ਼ੁਮਾਰ ਗਿਣਤੀ ਨ ਆਈ ਹੈ, ਮਾਇਆ ਬੇਸ਼ੁਮਾਰ ਗਿਣਤੀ ਨ ਆਈ ਹੈ, ਉਹ ਸੱਤ ਦਾ ਖਜ਼ਾਨਿਆਂ ਚ ਹੋਇਆ ਚੱਕ ਨਹੀਂ, ਸਾਥੋਂ ਤੱਕ ਜਾਂਦੇ ਅੱਜ ਹੋਇਆ ਚੱਕ ਨਹੀਂ, ਉਹ ਦੱਸ ਤਜਵੀਜ ਕੋਈ ਮਾਮਾ ਸ਼ਕਨੀ, ਦੱਸ ਤਜਵੀਜ ਕੋਈ ਮਾਮਾ ਸ਼ਕਨੀ, ਮੇਰੀ ਤਾਂ ਨਿਗਾਹ ਮੇ ਆਉਂਦਾ ਹਿਸਾਬ ਨਹੀਂ, ਮੇਰੀ ਤਾਂ ਨਿਗਾਹ ਮੇ ਆਮਦਾ ਹਿਸਾਬ ਨਹੀਂ, ਕਰਕੇ ਲੜਾਈ ਹੁਣ ਕਾਮਯਾਬ ਨਹੀਂ, ਕਰਕੇ ਲੜਾਈ ਹੁਣ ਕਾਮਯਾਬ ਨਹੀਂ, ਅੱਗੇ ਵਾਂਗੂ ਦੇਵ ਦੇ ਚੱਲਣ ਤੱਕ ਨਹੀਂ, ਅੱਗੇ ਵਾਂਗੂ ਦੇਵ ਦੇ ਚੱਲਣ ਤੱਕ ਨਹੀਂ, ਦੱਸ ਤਜਵੀਜ ਕੋਈ ਮਾਮਾ ਸ਼ਕਨੀ, ਤੂੰ ਦੱਸ ਤਜਵੀਜ ਕੋਈ ਮਾਮਾ ਸ਼ਕਨੀ, ਐਸੀ ਕੋਈ ਮਿੱਠੀ ਤਲਵਾਰ ਕੱਢੀਏ, ਐਸੀ ਕੋਈ ਮਿੱਠੀ ਤਲਵਾਰ ਕੱਢੀਏ, ਪਤਾ ਨਾ ਲੱਗਣ ਦੇ ਸੀਸ ਵੱਡੀਏ, ਪਤਾ ਨਾ ਲੱਗਣ ਦੇ ਸੀਸ ਵੱਡੀਏ, ਅੱਗੇ ਵਾਂਗੂ ਆਪਾਂ ਬੋਲਣਾ ਰੱਖ ਨਹੀਂ, ਅੱਗੇ ਵਾਂਗੂ ਆਪਾਂ ਬੋਲਣਾ ਰੱਖ ਨਹੀਂ, ਦੱਸ ਤਜਵੀਜ ਕੋਈ ਮਾਮਾ ਸ਼ਕਨੀ, ਦੱਸ ਤਜਵੀਜ ਕੋਈ ਮਾਮਾ ਸ਼ਕਨੀ, ਐਸਾ ਚੰਗ ਖੇਲ ਤੂੰ ਕੰਗਾਲ ਕਰਦੇ, ਐਸਾ ਨੰਗ ਖੇਲ ਤੂੰ ਕੰਗਾਲ ਕਰਦੇ, ਸਾਡੇ ਤੂੰ ਬਣਾ ਦੇ ਚਰਨਾਂ ਦੇ ਵਰਦੇ, ਸਾਡੇ ਤੂੰ ਬਣਾ ਦੇ ਚਰਨਾਂ ਦੇ ਵਰਦੇ, ਇਸ ਗੱਲ ਬਿਨਾ ਮੇਰਾ ਰਹਿੰਦਾ ਨੱਕ ਨਹੀਂ, ਇਸ ਗੱਲ ਬਿਨਾ ਮੇਰਾ ਰਹਿੰਦਾ ਨੱਕ ਨਹੀਂ, ਉਹ ਦੱਸ ਤਜਵੀਜ ਕੋਈ ਮਾਮਾ ਸ਼ਕਨੀ, ਦੱਸ ਤਜਵੀਜ ਕੋਈ ਮਾਮਾ ਸ਼ਕਨੀ, ਉਹਨਾਂ ਚਿਰ ਰਹੂ ਦਿਲ ਵਿੱਚ ਖੋਬਤਾ, ਉਹਨਾਂ ਚਿਰ ਰਹੂ ਦਿਲ ਵਿੱਚ ਖੋਬਤਾ, ਜਿੰਨਾ ਚਿਰ ਹੁੰਦੀ ਨੀ ਹਵਾਲੇ ਦ੍ਰੋਵਤਾ, ਜਿੰਨਾ ਚਿਰ ਹੁੰਦੀ ਨੀ ਹਵਾਲੇ ਦ੍ਰੋਵਤਾ, ਉਹਨਾਂ ਚਿਰ ਮੇਰਾ ਜਿਉਂਦਿਆਂ ਚ ਹੱਕ ਨਹੀਂ, ਉਹਨਾਂ ਚਿਰ ਮੇਰਾ ਜਿਉਂਦਿਆਂ ਚ ਹੱਕ ਨਹੀਂ, ਦੱਸ ਤਜਵੀਜ ਕੋਈ ਮਾਮਾ ਸ਼ਕਨੀ, ਉਹ ਦੱਸ ਤਜਵੀਜ ਕੋਈ ਮਾਮਾ ਸ਼ਕਨੀ, ਉਹ ਮਾਮਾ ਤੂੰ ਮੇਰੇ ਨਾਲ ਸੀ ਉਹਨਾਂ ਮਕਾਨਾਂ ਚ,
ਐਸੀ ਫਿਰ ਕਿੱਥੋਂ ਦੀ ਰਸੈਣ ਖਾਈ ਹੈ ਮਾਇਆ ਬੇਸ਼ੁਮਾਰ ਗਿਣਤੀ ਨਾ ਕੋਈ ਪਾਂਡੂ 5 ਰੁਪਏ ਕਰਮ ਸਿੰਘ ਜੀ ਸਰਪੰਚ 1 ਰੁਪਿਆ ਗੁਰਦਿਆਲ ਸਿੰਘ ਜੀ 1 ਰੁਪਿਆ ਵੀਰ ਚੰਦ ਜੀ ਇਹ ਸਾਰੇ ਜਗਿਆਸੂ ਇਸ ਮਹਾਨ ਖੇਤਰ ਮੈਂ ਯਕਮੇ ਅਰਪਣ ਕਰਦੇ ਹਾਂ ਮਾਇਆ ਸਿੰਘ ਧੰਨਵਾਦ ਕੀਤਾ ਜਾਂਦਾ ਜਗਦੀਸ਼ ਰਾਇਆ ਜੀ 41 ਰੁਪਏ ਮਾਣੂਕਿਆਂ ਵਾਲੇ ਸੰਗਤ ਇਸ ਭਗਵਾਨ ਦੇ ਖਜ਼ਾਨੇ ਚ ਅਰਪਣ ਕਰਦੇ ਆ ਉਹਨਾਂ ਦਾ ਧੰਨਵਾਦ ਕੀਤਾ ਜਾਂਦਾ ਉਹ ਮਾਮਾ ਐਸਾ ਢੰਗ ਖੇਲ ਤੂੰ ਕੰਗਾਲ ਕਰਦੇ ਸਾਡੇ ਭੁਗਲਾ ਦੇ ਝਰਨਾ ਦੇ ਵਰਦੇ ਤੇਰੇ ਕੋਲ ਕੋਈ ਐਸਾ ਹਿਸਾਬ ਹੈਗਾ ਉਸ ਹਿਸਾਬ ਦੇ ਨਾਲ ਮੇਰੇ ਕੋਲ ਪਾਂਡਵਾਂ ਦਾ ਰਾਜ ਆ ਜੇ ਤੇ ਉਹਨਾਂ ਨੂੰ ਪਤਾ ਲੱਗੇ ਉਹਦਾ ਵੀ ਹਿਸਾਬ ਤਾਂ ਹੈਗਾ ਪਰ ਹੋਣਾ ਮੁਸ਼ਕਿਲ ਹੋਏ ਕਿਵੇਂ ਸ਼ਕਨੀ ਸੁਣਾਵੇ ਮੈਨੂੰ ਆਉਂਦੀ ਹੈ ਕਮਾਲ ਬਾਜੀ ਮੈਨੂੰ ਫੇਲ ਕਰਨੇ ਉਹ ਮੁਸ਼ਕਲ ਹੈ ਕਮਾਲ ਕੀ ਸੱਚ ਕੇ ਯੁਧਿਸ਼ਠਿਰ ਖੜਾ ਦੇ ਮੇਰੇ ਨਾਲ ਕੇਰਾ ਰੇਤ ਫੇਲ ਸਾਰਿਆਂ ਦੇ ਬਣਾ ਬਣਾਵਾਂ ਗਾਲ ਕੀ ਹਾਥੀ ਕੋਲੇ ਫੌਜ ਸਾਰੇ ਜਿੱਤ ਨੂੰ ਖਜ਼ਾਨਿਆਂ ਨੂੰ ਸੁੰਦਰ ਮਕਾਨ ਸੋਹਣੀ ਪੀਨਸ ਤੇ ਬਾਲ ਕੀ ਮਾਲਕ ਬਣਾਵਾਂ ਤੈਨੂੰ ਰਾਜ ਦਰਬਾਰ ਦਾ ਮੈਂ ਕਿਰਪਾ ਰਹੀ ਮੇਰੇ ਗੁਰੂ ਕਰਤਾਲ ਕੀ ਉਹਦਾ ਭਾਈ ਲੜਨ ਦਾ ਮੈਂ ਜਾਣਦਾ ਨੂੰ ਬੁੜਾ ਹੋਇਆ ਮੈਂ ਤਾਂ ਕਿ ਆਪਦੀ ਭੈਣ ਦੀ ਨੂੰਹ ਨਹੀਂ ਜਾਇਆ ਸੀ ਜਿਵੇਂ ਬੱਚਿਆਂ ਬੱਚੇ ਨੂੰ ਕਰ ਦਿੰਦੇ ਨਾ ਹੁਣ ਵੀ ਲੜਕੀ ਨਾ ਭਾਈ ਬਗਲਾਵੇ ਜਾਂਦੀ ਦਾ ਜੀ ਨਹੀਂ ਲੱਗਣਾ ਬੱਚਾ ਆਪਦਾ ਹੋਵੇ ਕੋਈ ਬੁਲਾ ਤਾਂ ਨਹੀਂ ਉਹ ਜਦੋਂ ਗੰਧਾਰੀ ਆਈ ਉਹਨੇ ਪੱਟੀਆਂ ਬੰਨੀਆਂ ਮੇਰਾ ਮੇਰਾ ਪਤੀ ਅੰਨਾ ਹੈ ਉਹ ਰਾਜੇ ਨੇ ਉਹ ਨਾਲ ਲੜਦਾ ਘਲਦਾ ਇੱਕ ਰੁਪਿਆ ਕਨੂਰ ਚੰਦ ਜੀ ਇਹ ਖੇਤਰ ਨੇ ਜਗਮੇ ਅਰਪਣ ਕਰਦੇ ਅੱਜ ਸਾਨੂੰ ਆਦ ਕੀਤਾ ਜਾਂਦਾ ਉਹ ਲੜਕਾ ਨਾਲ ਘਲਦਾ ਮੈਨੂੰ ਆਖੇ ਤੇ ਮੁੜ ਕੇ ਫਿਰ ਮੈਂ ਗਿਆ ਜੀ ਇੱਥੇ ਹੀ ਰਹਿਣਾ ਮੈਂ ਆਹ ਕੰਮ ਸਿੱਖਿਆ ਮੈਨੂੰ ਅੱਗੇ ਜੂਆ ਖੇਡਣਾ ਆਉਂਦਾ ਕਮਾਲਬਾਜੀ ਕਹਿੰਦੇ ਜੂਏ ਸ਼ਕਨੀ ਸੁਣਾਵੇ ਮੈਨੂੰ ਆਉਂਦੀ ਹੈ ਕਮਾਲਬਾਜੀ ਮੈਨੂੰ ਫਿਰ ਕਰਨੇ ਮੁਸ਼ਕਿਲ ਕੰਗਾਲ ਕੀ ਸੱਦ ਕੇ ਯੁਧਿਸ਼ਠਿਰ ਖੜਾ ਦੇ ਮੇਰੇ ਨਾਲ ਕੇਰਾ ਦੇਖ ਫਿਰ ਸਾਰਿਆਂ ਦੇ ਬਣਾਉਣ ਦਾ ਮਹਾਲ ਕੀ ਹਾਥੀ ਕੋਲੇ ਸਭ ਫਿਰ ਜਿੰਦੂ ਖਜ਼ਾਨਿਆਂ ਨੂੰ ਸੁੰਦਰ ਮਕਾਨ ਸੋਹਣੀ ਪੀਨਸ ਤੇ ਪਾਲ ਕੀ ਉਹ ਮਾਲਕ ਬਣਾ ਦੂੰ ਤੈਨੂੰ ਰਾਜ ਦਰਬਾਰ ਦਾ ਮੈਂ ਕਿਰਪਾ ਜੇ ਰਹੀ ਮੇਰੇ ਗੁਰੂ ਕਰਤਾਲ ਕੀ ਮੈਂ ਕਰਤਾਲ ਦਾ ਸ਼ਗਿਰਦ ਹੈ ਜੇ ਮੇਰੇ ਗੁਰੂ ਦੀ ਕਿਰਪਾ ਰਹੀ ਉਹ ਇੰਦਰਪ੍ਰਸਥ ਦਾ ਰਾਜ ਮੈਂ ਤੇਰੇ ਹੱਥ ਹੀ ਕਰ ਦੂੰਗਾ ਉਹ ਆਦਾ ਫਿਰ ਇਹ ਤਾਂ ਗੱਲ ਸੂਤ ਨਹੀਂ ਹੋਣੀ ਕਿਉਂ ਪਾਂਡਵਾਂ ਦੇ ਨਾਲ ਮੈਂ ਅੱਗੇ ਖੱਦੀਆਂ ਮਾਰੀਆਂ ਮਾਰੀਆਂ ਮੈਂ ਤਾਂ ਮਾਰਨ ਪੈ ਗਿਆ ਮੈਂ ਤਾਂ ਜਹਿਰ ਦੇ ਲੱਗੀ ਦੇ ਕੇ ਧੀਰ ਨੂੰ ਮਾਰ ਚੁੱਕਿਆ ਲਾਖ ਦਾ ਮੰਦਰ ਉਹਨਾਂ ਵਾਸਤੇ ਮੈਂ ਬਣਾ ਚੁੱਕਿਆ ਵੀ ਸਾੜ ਦਿਆਂ ਕੁਦਰਤ ਨਾਲ ਨਿਕਲ ਗਏ ਤਾਂ ਨਿਕਲ ਗਏ ਫਿਰ ਦ੍ਰੋਪਦੀ ਦੇ ਸਵਾਂਗਰ ਦੇ ਵਿੱਚ ਮੈਂ ਲੜ ਕੇ ਆਇਆ ਜੇ ਹੁਣ ਇੱਥੇ ਮੈਂ ਸੱਦਾ ਮੇਰੇ ਹੱਥੇ ਤੇ ਨਹੀਂ ਆਉਂਦੇ ਉਹ ਆਦਾ ਇਹ ਵੀ ਤੈਨੂੰ ਉਪਾਅ ਦੱਸ ਦਿੰਦਾ ਵੀ ਤੂੰ ਆਪਦੇ ਪਿਓ ਨੂੰ ਕਹਿ ਜਾ ਕੇ ਤੇਰੇ ਹੱਥ ਤਾਂ ਨਹੀਂ ਆਉਂਦੇ ਉਹ ਫਿਰ ਵੀ ਨੀਤੀਵਾਨ ਹੈ ਆਪਦੇ ਪਿਓ ਨੂੰ ਆਪਦੇ ਤਾਏ ਦਾ ਜ਼ਿਆਦਾ ਗੱਲਾਂ ਨੂੰ ਉਹਦੇ ਹੱਥ ਗਵਾ ਜਾਣਗੇ ਫਿਰ ਆਪਾਂ ਉਤਰਾਂਗੇ ਇੱਥੇ ਤਾਂ ਦੁਰਯੋਧਨ ਆ ਕੇ ਧਰਤਰਾਸ਼ਟਰ ਨੂੰ ਆਪਦੇ ਪਿਤਾ ਨੂੰ ਕਹਿੰਦਾ ਹੈ ਕੋਲੇ ਪਿਤਾ ਦੇ ਗੇਰ ਦਾ ਆਸੂਆਂ ਨੂੰ ਦਿਲੋਂ ਪਾਪ ਦੇ ਬਾਅਦ ਸਲਾਮ ਦਾ ਏ ਪਿਤਾ ਭੁੱਲ ਗਿਆ ਭੁੱਲ ਗਿਆ ਭੁੱਲ ਗਿਆ ਮੈਂ ਮੈਨੂੰ ਬਰਮ ਗਿਆਨ ਹੁਣ ਆਉਂਦਾ ਏ ਕੋਲੇ ਸੱਦ ਲਾਇਆ ਆਪਦੇ ਪਾਂਡਵਾਂ ਨੂੰ ਮੇਰਾ ਚਿੱਤ ਹੁਣ ਮਿਲਣ ਨੂੰ ਜਾਂਦਾ ਏ ਇਕੱਠੇ ਖੇਡੀਏ ਬੈਠ ਸਤਰੰਗ ਪਾਸਾ ਮੇਰਾ ਮਾਮਾ ਜੀ ਮੇਲ ਕਰਾਉਂਦਾ ਏ ਉਹ ਗੁੱਸੇ ਮਿਟ ਜਾਂਦੇ ਇਕੱਠੇ ਰਹਿਣ ਕਰਕੇ ਸ਼ਹਿਰੀ ਆਤਮਾ ਰਾਮ ਫਰਮਾਉਂਦਾ ਏ ਪਿਤਾ ਮੈਂ ਤਾਂ ਭੁੱਲ ਗਿਆ ਐਡੇ ਬਲੀ ਮੇਰੇ ਚਾਚੇ ਦੇ ਪੁੱਤ ਜੇ ਉਹ ਅਸੀਂ ਇਕੱਠੇ ਰਾਜ ਕਰੀਏ ਅਸੀਂ ਕਈ ਰਾਜਧਾਨੀਆਂ ਹੋਰ ਰੋਕ ਲਈਏ ਪਰ ਮੇਰੇ ਆਖੇ ਤਾਂ ਨਹੀਂ ਆਉਣੇ ਤੂੰ ਸੱਦ ਕੇ ਉਹਨਾਂ ਨੂੰ ਤੇ ਮੈਂ ਉਹਨਾਂ ਦੀ ਕਰੂੰ ਸੇਵਾ ਅਸੀਂ ਰਾਜ ਹੀ ਇਕੱਠਾ ਕਰਨ ਜਾਂਦੇ ਤਾਂ ਧਰਤਰਾਸ਼ਟਰ ਜੀ ਕਹਿੰਦੇ ਬੇਟਾ ਵੀ ਉਹਨਾਂ ਦੇ ਰਾਜ ਸਿੰਘ ਜਗ ਚੋਂ ਆਇਆ ਜੇ ਤੇਰਾ ਇਹ ਖਿਆਲ ਹੁੰਦਾ ਉਹ ਵੀ ਤੇਰਾ ਘਰ ਸੀ ਤੂੰ ਉੱਥੇ ਰਹਿ ਪੈਂਦਾ ਉਹਦਾ ਨਹੀਂ ਜਿੰਨਾ ਚਿਰ ਆਪਦੇ ਘਰੇ ਸੱਦ ਕੇ ਦੁਸ਼ਮਣ ਦੀ ਪੂਜਾ ਨਹੀਂ ਕਰਦੇ ਉਹਦਾ ਸਵਾਗਤ ਨਹੀਂ ਕਰਦੇ ਉਹਦਾ ਖੋਹ ਨਹੀਂ ਜਾਂਦਾ ਇੱਥੇ ਸੱਦ ਤਾਂ ਧਰਤਰਾਸ਼ਟਰ ਨੇ ਪੱਤਰਕਾਰ ਲਿਖ ਕੇ ਹਲਕਾਰੇ ਨੂੰ ਬੁਲਾਈ ਵੀ ਜਾਂ ਇੰਦਰਪ੍ਰਸਥ ਦੇ ਵਿੱਚ ਵੱਡੇ ਤਾਰੂਖ ਨੂੰ ਬੁਲਾ ਲਈ ਤਾਂ ਹਲਕਾਰੇ ਨੇ ਚਿੱਠੀ ਫੜਾ ਦਿੱਤੀ ਉਹਨਾਂ ਨੇ ਪੜ੍ਹੀ ਵੀ ਸਾਡਾ ਤਾਇਆ ਜੀ ਸਾਨੂੰ ਬੁਲਾ ਰਿਹਾ
ਜੇ ਨਹੀਂ ਆਉਂਦੇ ਅਯੋਗ ਬਾਤ ਹੈ ਚਲੋ ਦ੍ਰੋਪਦੀ ਤੇ ਪੰਜੇ ਪਾਵ ਰਾਸਾਂ ਦੇ ਉੱਤੇ ਚੜ ਕੇ ਆਉਂਦੇ ਆ ਕੁੰਤੀ ਸੁਭਦਰਾ ਅਭਿਮਨਿਊ ਇਹ ਤਿੰਨੇ ਉਸ ਕਿਲੇ ਵਿੱਚ ਰਹਿ ਜਾਂਦੇ ਆ ਕ੍ਰਿਸ਼ਨ ਦੀ ਭੈਣ ਸੀ ਨਾ ਸੁਭਦਰਾ ਉਹਦੇ ਤੇ ਕੋਈ ਲੜਕਾ ਸੀ ਅਭਿਮਨਿਊ ਤੇ ਕੁੰਤੀ ਪਾਂਡਵਾਂ ਦੀ ਮਾਤਾ ਪੰਜੇ ਭਰਾ ਨਾਲ ਦ੍ਰੋਪਦੀ ਰਾਸਾਂ ਤੇ ਚੜ ਕੇ ਹਸਨਾਪੁਰ ਬਿੱਲੂ ਨੂੰ ਆਉਂਦੇ ਆ ਉਹ ਦੁਸ਼ਟ ਅੱਗੇ ਪਹਿਲਾਂ ਹੀ ਖੜਾ ਰਸਤੇ ਤੇ ਜਦੋਂ ਆਏ ਪ੍ਰਣਾਮ ਕਰੀ ਉਹਨਾਂ ਦੇ ਜਿਹੜੇ ਘੋੜੇ ਸੀ ਰਾਸ ਸੀ ਉਹ ਨੌਕਰਾਂ ਨੂੰ ਹੁੰਦੇ ਦਾ ਤਰੀਲੇ ਖਲ ਵਿੱਚ ਚਲੇ ਗਏ ਉਹਨਾਂ ਪੰਜੇ ਪਾਂਡਵਾਂ ਨੂੰ ਦ੍ਰੋਪਦੀ ਛੱਡੀ ਗਈ ਰਾਜਮਹਿਲ ਨੇ ਜਿੱਥੇ ਆਦਮੀਆਂ ਰਾਣੀਆਂ ਸੀ ਉਹਨਾਂ ਪੰਜਾਂ ਨੂੰ ਲੈ ਕੇ ਉਸ ਕਮਰੇ 'ਚ ਬਹਿੰਦਾ ਹੈ ਜਿੱਥੇ ਕੋਈ ਸੁਣੇ ਨਾ ਅਸੀਂ ਗੱਲਾਂ ਕਰੀਏ ਤਾਂ ਹੁਣ ਮਾਇਆ ਦਾ ਜਾਲ ਪਾਉਂਦਾ ਹੈ ਧਰਮ ਪੁੱਤਰ ਦੇ ਚਰਨਾਂ ਦੇ ਡਿੱਗਦੇ ਮਹਾਰਾਜ ਤੁਸੀਂ ਤਾਂ ਸ਼ਾਂਤੀ ਕੇ ਸਮੁੰਦਰ ਐਸੀ ਸ਼ਾਂਤੀ ਅਸੀਂ ਕਿੰਨੀਆਂ ਠੱਗੀਆਂ ਤੁਹਾਡੇ ਨਾਲ ਮਾਰੀਆਂ ਤੁਸੀਂ ਫੇਰ ਵੀ ਗਿਲਾ ਨੀ ਕਰਦੇ ਠੱਗੀ ਤੁਹਾਡੇ ਨਾਲ ਹੁਣ ਫੇਰ ਵੀ ਮਾਰਾਂਗੇ ਜਿਹੜੀਆਂ ਅੱਗੇ ਗਨਾਹ ਮੇਰਾ ਕਰਿਆ ਉਹ ਮਾਫ਼ ਕਰ ਦਿਓ ਗਾਹੋਂ ਮੈਂ ਕੋਈ ਤੁਹਾਡੇ ਨਾਲ ਠੱਗੀ ਨੀ ਮਾਰੂੰਗਾ ਕਿ ਮਾਇਆ ਦਾ ਜਾਲ ਪਾ ਕੇ ਦੁਸ਼ਟ ਪਾਂਡਵਾਂ ਨੂੰ ਗ੍ਰਸਤਾ ਦੇਖਾਂ ਬਾਬਾ ਕੈਸੇ ਹੁਣ ਪੰਚਮ ਗੋਸਵਰ ਉਨਕੇ ਦਿਲ ਮੇ ਮੈਲਾ ਛਲੇ ਛਲ ਕਰ ਲੈ ਗਏ ਰਾਜ ਮਹਿਲ ਕੇ ਗੈਲਾ ਕਰੋ ਪੰਡਵਾਂ ਨੂੰ ਸਭ ਵਿੱਚ ਲੈ ਗਏ ਮਿੱਠੀਆਂ ਕਰਨ ਗੱਲਾਂ ਸਾਰੇ ਬਹਿ ਗਏ ਕੋਟ ਕੋਟ ਜੱਫੀਆਂ ਨੂੰ ਪਾਉਣ ਲੱਗ ਪਏ ਮਿੱਠੀਆਂ ਗੱਲਾਂ ਨਾ ਫਰਮਾਉਣ ਲੱਗ ਪਏ ਉਹ ਖਾਣੀ ਛੱਤੀ ਪਰ ਕਰ ਦੇਣੇ ਆਏ ਨਾ ਪਾਂਡਵਾਂ ਨੂੰ ਖੂਬ ਬੈਠ ਕੇ ਛਕਾਏ ਨਾ ਉਹ ਸੇਵਾ ਬੇਸ਼ੁਮਾਰ ਜੀ ਕਰਾਉਣ ਲੱਗ ਪਏ ਮਿੱਠੀਆਂ ਗੱਲਾਂ ਨਾ ਫਰਮਾਉਣ ਲੱਗ ਪਏ ਉਹ ਛੱਤ ਬੈਠਾ ਬੇਨਦੀ ਬਣਾਈ ਰੀਤੀ ਮੈਂ ਸਕੇ ਪਾਈਆਂ ਨਾਲ ਕਰ ਲਈ ਨੀਤੀ ਮੈਂ ਕੋਲ ਚੁੱਕ ਮਾਫ ਕਰਵਾਉਣ ਲੱਗ ਪਏ ਮਿੱਠੀਆਂ ਗੱਲਾਂ ਨਾ ਫਰਮਾਉਣ ਲੱਗ ਪਏ ਅੱਗੇ ਨੂੰ ਮੈਂ ਕੰਮ ਕਰੂੰਗਾ ਸਫਾਈ ਦਾ ਕਰੂੰਗਾ ਸਫਾਈ ਦਾ ਡੰਡ ਲਾ ਦੇ ਮੈਨੂੰ ਪਿਛਲੀ ਬਰਿਆਈ ਦਾ ਰੰਜ ਸਾਰ ਪਿਛਲੀ ਮਟਾਉਣ ਲੱਗ ਪਏ ਮਿੱਠੀਆਂ ਗੱਲਾਂ ਨਾ ਫਰਮਾਉਣ ਲੱਗ ਪਏ ਸ਼ਾਂਤ ਰੂਪ ਸ਼ਾਂਤੀ ਕਰਨ ਵਾਲੇ ਹੋ ਤੁਸੀਂ ਮਹਾਰਾਜ ਜਗ ਤੋਂ ਨਰਾਲੇ ਹੋ ਕਰਕੇ ਤੇ ਉਪਮਾ ਵਡਿਆਉਣ ਲੱਗ ਪਏ ਮਿੱਠੀਆਂ ਗੱਲਾਂ ਨਾ ਫਰਮਾਉਣ ਲੱਗ ਪਏ ਉਹ ਅਗਨੀ ਦੇ ਉੱਤੇ ਡੋਲ ਕੇ ਤੇ ਪਾਣੀ ਨੂੰ ਛੇੜ ਕੇ ਕਰੂਏ ਜੂਏ ਦੀ ਕਹਾਣੀ ਨੂੰ ਉਹ ਅੱਜ ਸੋਹਣਾ ਚੌਪਟਾ ਵਛਾਉਣ ਲੱਗ ਪਏ ਮਿੱਠੀਆਂ ਗੱਲਾਂ ਨਾ ਫਰਮਾਉਣ ਲੱਗ ਪਏ ਉਹ ਆ ਜਾ ਭਾਈ ਜਰਾ ਚਿੱਤ ਪਰਚਾਲੀ ਚਿੱਤ ਪਰ ਚਾਲੀਏ ਦਿਲ ਫਲੇ ਹੋਏ ਜਲ ਦੀ ਮਲਾ ਲੀਏ ਕਾਟ ਵੀਰ ਸਿਆ ਬਣਾਉਣ ਲੱਗ ਪਏ ਜੀ ਉਹ ਬਣਾਉਣ ਲੱਗ ਪਏ ਮਿੱਠੀਆਂ ਗੱਲਾਂ ਨਾ ਪਰਮਾਉਣ ਲੱਗ ਪਏ ਨਾਨਾ ਤਰ੍ਹਾਂ ਦੇ ਖਾਣੇ ਦਰਯੋਧ ਲਿਆ ਕੇ ਦਿੰਦਾ ਵਡਿਆਈ ਦਿੰਦਾ ਧਰਮ ਪੁੱਤ ਨੂੰ ਕਿ ਸ਼ਾਂਤ ਨੂੰ ਸ਼ਾਂਤੀ ਕਰਨ ਵਾਲੇ ਤੁਸੀਂ ਤਾਂ ਮਹਾਰਾਜ ਕੇ ਸ਼ਾਂਤੀ ਕੇ ਸਮੁੰਦਰ ਹੈ ਤੁਸੀਂ ਮਹਾਰਾਜ ਜਗ ਤੋਂ ਨਰਾਲੇ ਹੋ ਤੁਹਾਡੇ ਵਰਗਾ ਕੋਈ ਪੈਦਾ ਹੋ ਸਕਦਾ ਕਿੱਡੀਆਂ ਠੱਗੀਆਂ ਮਾਰੀਆਂ ਤੁਸੀਂ ਗਿਲਾ ਨਹੀਂ ਕਰਿਆ ਫੇਰੇ ਕਿ ਸਾਡੇ ਘਰੇ ਆ ਗਏ ਅੱਗੇ ਨੂੰ ਮੈਂ ਕੰਮ ਕਰੂੰਗਾ ਸਫਾਈ ਦਾ ਉਹ ਡੰਡ ਲਾ ਦੋ ਮੈਨੂੰ ਪਿਛਲੀ ਬਰਿਆਈ ਦਾ ਜਿਹੜੇ ਪਿੱਛੇ ਮੈਂ ਬਰਿਆਈ ਕਰ ਚੁੱਕਿਆ ਉਹਦਾ ਮੈਂ ਡੰਡ ਭਰਨ ਵਾਸਤੇ ਤਿਆਰ ਹਾਂ ਅੱਗੇ ਨੂੰ ਮਹਾਰਾਜ ਮੈਂ ਕੋਈ ਕਹਾਣੀ ਨਹੀਂ ਕਰੂੰਗਾ ਆਪਾਂ ਇਕੱਠੇ ਰਾਜ ਕਰੀਏ ਅਗਨੀ ਦੇ ਉੱਤੇ ਡੋਲ ਕੇ ਤੇ ਪਾਣੀ ਉਹ ਜਿਹੜੀ ਕ੍ਰੋਧ ਦੀ ਅਗਨੀ ਸੀ ਪਾਣਵਾਂ ਦੇ ਉਹਦੇ ਚ ਸ਼ਾਂਤ ਨੂੰ ਪਾਣੀ ਪਾਇਆ ਦਰਯੋਧ ਛੇੜ ਦੇ ਕਰੂਗੇ ਜੂਏ ਦੀ ਕਹਾਣੀ ਹੌਲੀ ਹੌਲੀ ਹੁੰਦੇ ਦੀਆਂ ਗੱਲਾਂ ਕਰਨ ਲੱਗੇ ਲਿਆ ਕੇ ਸੋਹਣਾ ਚੌਪਟ ਵਛਾਉਣ ਲੱਗ ਪਏ ਮਿੱਠੀਆਂ ਗੱਲਾਂ ਨਾ ਭਰਮਾਉਣ ਲੱਗ ਪਏ ਜਿਹੜੇ ਕਰੂਗੇ ਹੁੰਦੇ ਆ ਉਹ ਹੌਲੀ ਹੌਲੀ ਗੱਲਾਂ ਛੇੜਦੇ ਆ ਕਿ ਸਾਡੇ ਡਾਕਟਰ ਸੀ ਜਿਹਦਾ ਪਾਸੇ ਦੇ ਪਿੰਡ ਉਹਦੇ ਨਾਲ ਠੱਗੀ ਵੇਚੀ 8,000 ਰੁਪਏ ਦੀ ਭਾਰ ਉਹ ਮੁਕਤਸਰ ਕਿਤੇ ਚਲਿਆ ਗਿਆ ਦਵਾਈਆਂ ਖਰੀਦਦਾ ਸੀ ਤੇ ਉਹ ਠੱਗਾਂ ਨੇ ਵੇਖ ਲਿਆ ਉਹਦਾ ਨਾਂ ਪੁੱਛ ਰਿਹਾ ਉਹ ਠੱਗ ਜਾ ਕੇ ਆਦਾ ਡਾਕਟਰ ਸਾਹਿਬ ਜੀ ਅਜੇ ਸਤਿ ਸ੍ਰੀ ਅਕਾਲ ਮਹਾਰਾਜ ਜੀ ਸਤਿ ਸ੍ਰੀ ਅਕਾਲ ਅੱਗੇ ਆਓ ਤੁਹਾਨੂੰ ਚਾਹ ਪਾਣੀ ਦੇਈਏ ਮਹਾਰਾਜ ਜੀ ਮੈਂ ਤਾਂ ਜਾਣਦਾ ਨਹੀਂ ਤੈਨੂੰ ਉਹਦਾ ਤੁਸੀਂ ਨਹੀਂ ਜਾਣਦੇ ਅਸੀਂ ਤਾਂ ਤੈਨੂੰ ਜਾਣਦੇ ਨੇ ਜੀ ਤੂੰ ਕਿਵੇਂ ਜਾਣਦਾ
ਅਗੇ ਤੁਸੀਂ ਸਾਡਾ ਮਰੀਜ਼ ਰਾਜੀ ਕਰਿਆ ਸੀ, ਅਸੀਂ ਉਦੋਂ ਦਾ ਤੁਹਾਡਾ ਗੁਣ ਨਹੀਂ ਦੇ ਸਕਦੇ, ਇੰਨੀ ਅਸੀਂ ਗੱਲ ਕਰ ਸਕਦੇ ਕਿ ਤੁਹਾਨੂੰ ਚਾਹ ਪਾਣੀ ਨਾ ਦੇਈਏ। ਉਹਨੇ ਆਖਿਆ ਵੀ ਚਲੋ ਜਿਹੜੇ ਨਹੀਂ ਯਾਦ ਨਾ ਕੋਈ ਐਸਾ ਇਹਨਾਂ ਦਾ ਬਿਮਾਰ ਰਾਸੀ ਕਰਿਆ ਉਹਨਾਂ ਨੇ ਲੈ ਗਿਆ, ਉਹ ਲਿਜਾ ਕੇ ਦੁੱਧ ਤੱਕ ਪਿਆਇਆ ਅਤੇ ਉਹ ਪੁੱਛਦਾ ਡਾਕਟਰ ਸਾਹਿਬ ਜੀ ਤੁਹਾਡਾ ਚੰਗਾ ਵਿਹਾਰ ਚੱਲਦਾ? ਤੁਹਾਡਾ ਵੀ ਚੰਗਾ ਚੱਲਦਾ ਹੈ ਅਤੇ ਤੇਰਾ ਭਾਈ ਤੂੰ ਕੀ ਕਰਦਾ ਹੁਣ? ਮੈਂ ਬਾਜੀ ਦਾ ਕੰਮ ਕਰਦਾ। ਕੀ ਕਰਦਾ? ਉਹਦਾ ਮੈਂ ਕਾਹਦਾ ਕੰਮ ਕਰਨਾ ਜੀ, ਮੈਂ ਤਾਂ ਉਹ ਸੇਠ ਬੈਠਾ ਕੇ ਉਸਦਾ ਕਿ ਮਨੀਨ ਬਣਿਆ, ਉਹ ਖੇਡਦਾ ਕਿ ਜੂਆ ਅਤੇ ਮਾਇਆ ਉਹਦੀ ਹੁੰਦੀ ਹੈ ਮੇਰੇ ਹੱਥ ਅਤੇ ਮੇਰੇ ਤੇ ਉਹਨੂੰ ਕੱਸਿਆ, ਮੈਨੂੰ 100 ਰੁਪਈਆ ਜੋ ਮਹੀਨੇ ਦਾ ਦਿੰਦਾ ਅਤੇ ਉਹ 100 ਰੁਪਈਏ ਨਾਲ ਮੇਰਾ ਕੁਛ ਬਣਦਾ ਨਹੀਂ, ਇਸ ਵਾਸਤੇ ਮੈਂ ਜਿੱਤਿਆ ਉਹਨੂੰ ਅੱਸਿਆ ਬੜੀ ਹੈ ਮੇਰੇ 'ਤੇ, ਖੇਡਦਾ ਉਹਦੇ ਤਾਂ ਨਹੀਂ ਹੈ, ਲਾਖਾਂਪਤੀ ਸੇਠ ਹੈ, ਜੇ ਕੋਈ ਮਿੱਤਰ ਪਿਆਰਾ ਹੋਵੇ ਮੈਂ ਉਹਦੇ ਹਾਂ ਮਾਇਆ ਹਰਾ ਦਿਆਂ, ਉਹਦੀ ਅੱਧ ਮੈਨੂੰ ਦੇ ਅਤੇ ਅੱਧ ਵਾਪ ਰੱਖ ਲਏ। ਉਹ ਡਾਕਟਰ ਦਾ ਵਿਚਾਰ ਮੇਰੇ ਨਾਲ ਕਰ ਲੈ, ਉਹਦਾ ਕਰ ਵੀ ਲਈਏ ਅੱਗੇ ਇੱਕ ਦੋ ਨਾ ਕਰੀ ਆ, ਮੈਨੂੰ ਤਾਂ ਦਿੰਦੇ ਨਹੀਂ ਕਿ ਆਪ ਹੀ ਲੈ ਜਾਂਦੇ। ਉਹਦਾ ਨਹੀਂ ਆ ਮੈਨੂੰ ਕਹੋ ਤੀਜਾ ਹੀ ਸਹੀ ਦੇ ਦੀ ਤੂੰ, ਉਹਦੇ ਉਹ ਕਮਾਦ ਦੇ ਦੀ ਮੈਨੂੰ, ਉਹਦਾ ਚੰਗਾ ਫਲਿਆ ਵਾ ਮੈਂ ਉਹਨੂੰ ਸੇਠ ਨੂੰ ਅੱਗੇ ਲਿਆ, ਉਹ ਲੈ ਗਿਆ। ਉਹ ਜੀ ਸੇਠ ਜੀ ਇੱਕ ਡਾਕਟਰ ਸਾਹਿਬ ਜੀ ਆਏ ਅਤੇ ਉਹ ਕੁਛ ਕਮਾਲਬਾਜ਼ੀ ਕਰਨ ਵਾਲੇ, ਉਹ ਆ ਵੀ ਤੇਰੇ ਹੱਥ ਦੀ ਮੇਰੀ ਮਾਇਆ ਫੜ ਝੁਗਾ, ਤੂੰ ਹੀ ਖੇਡਦਾ ਮੈਨੂੰ ਤੇਰੇ 'ਤੇ ਹੱਸਿਆ, ਜਾ ਖੇਡਦਾ ਉਹਦੇ ਨਾਲ। ਉਹ ਬਾਗਦਾ ਦਾ ਝੁਗਾ ਪਾਇਆ ਸੀ ਇਹਨਾਂ ਉੱਤੇ 5-4 ਸੌ ਰੁਪਈਆ ਉਹਨਾਂ ਕੋਲ ਇੱਦਾਂ ਪਾਇਆ ਸੀ, ਉਹਦਾ ਸਾਨੂੰ ਸਹਿਮਤ ਮਾਰੀ ਉਹਨੇ ਮਨੀਮ ਨੇ ਵੀ ਆਪਾਂ ਤੇਰਾ ਹੀ ਖਿੱਚ ਲਈ ਇੱਕ ਦੋ ਮੱਝ, ਉਹਦਾ ਖਿੱਚ ਲਾ ਪਹਿਲਾਂ ਹੀ 12,000 ਦਾ ਦਾਣਾ ਲਾ ਤਾ ਤੇ ਉਹਨੇ ਮਨੀਮ ਨੇ ਸਿੱਧੀ ਦਾ ਡਾਕਟਰ ਦਾ ਕਰਤਾ ਕੱਢ ਕੇ ਦੇ ਦਿਓ ਰੁਪਈਏ ਦੇਣ ਲੱਗਿਆ। ਉਹਨੇ ਕਿਹੜੇ ਰੁਪਈਏ ਨਾਲ ਜਦੋਂ 20-30 ਦਿੱਤੇ 500 ਦੀ ਯਾਦ ਨਹੀਂ ਹੋ ਸਕਦਾ। ਉਹ ਕਹਿੰਦਾ ਠਹਿਰ ਜਾ ਬਈ ਇਹ ਕੀ ਕਰਦਾ? ਉਹਦਾ ਭਾਈ ਜੂਆ ਖੇਡੇ ਸੀਗੇ, ਡਾਕਟਰ ਦਾ 12,000 ਦਾ ਲਾ ਆ ਗਿਆ, ਇਹਨੂੰ ਪੈਸੇ ਦਿੰਦੇ ਹੈ। ਉਹਦਾ ਪੈਸੇ ਤਾਂ ਦਿੰਦਾ ਹੈ ਭਾਈ, ਮੇਰਾ ਵੀ ਵਿੱਚ ਸੀਰ ਹੈ, ਇਹ ਡਾਕਟਰ ਨੂੰ ਪੁੱਛੋ ਵੀ ਇਹਦੇ ਕੋਲ 12,000 ਰੁਪਈਆ ਸੀ ਹੈਗਾ? ਕਿਉਂ ਡਾਕਟਰ ਸਾਹਿਬ ਤੇਰੇ ਕੋਲ 12,000? ਉਹਦਾ ਜੀ ਮੇਰੇ ਕੋਲ 40 ਰੁਪਈਏ। ਉਹਦਾ ਕੋਈ ਗਲਤੀ ਕਰੀ ਡਾਕਟਰ ਸਾਹਿਬ, ਤੂੰ ਤੇਰੇ ਕੋਲ ਰੁਪਈਏ ਨਹੀਂ, ਤੂੰ 12,000 ਦਾ ਦਾਤ ਮੰਨਿਆ, ਉਹਨਾਂ ਮੰਨਦਾ ਜਿੰਨੇ ਤੇਰੇ ਕੋਲ ਸੀ, ਪਰ ਇਹਦਾ ਤੇਰਾ ਦਾਤ ਖਰਾ ਹੈ, ਪਰ ਜੇ ਸਾਡਾ ਨਾਂ ਆ ਜਾਂਦਾ ਫਿਰ ਤੂੰ ਕਿੱਥੋਂ ਦਿੰਦਾ? ਤੇਰਾ 12,000 ਦਾ ਦਾਤ ਖਰਾ ਜਾਂ ਸਾਨੂੰ 12,000 ਰੁਪਈਆ ਲਿਆ ਕੇ ਵਿਖਾ ਦੇ ਪਰਸੋਂ ਨੂੰ, ਅਸੀਂ ਇਹ ਸਮਝ ਲਾਂਗੇ ਵੀ ਜੇ ਸਾਡਾ ਦਾ ਆ ਜਾਂਦਾ ਡਾਕਟਰ ਇਮਾਨਦਾਰ ਸੀ ਨੂੰ ਰੁਪਈਆ ਮਿਲਦਾ ਕਿਤੇ 12,000 ਲੈਣੀ ਆ ਕੇ ਸਾਨੂੰ 12,000 ਲੈਣੇ ਵਿਖਾ ਦੇ। ਅਤੇ ਉਹ ਮਨੀਮ ਆਹਦਾ ਵੀ ਜਾ ਭਾਈ ਆਹ ਔਲਾ ਕਹਿ ਕੇ ਨਹੀਂ ਆਪਾਂ ਲੈ ਲੈਂਦੇ, ਰੁਪਈਆ 12,000 ਲਿਆ ਅਤੇ ਦਾਤ ਉਦੋਂ ਲੈ ਲਾਂਗੇ ਖੇਡੀ ਮੋੜੋ ਨਾ ਖੇਡੂ। ਜੋ ਭੱਜਿਆ ਉਹ ਡਾਕਟਰ ਆ ਪਿੰਡ 'ਚ ਵੜਿਆ, ਪਿੰਡ 'ਚ ਰੁਪਈਏ ਇਕੱਠੇ ਕਰੇ, ਇੱਕ ਆਦਮੀ ਤੋਂ 1,600 ਰੁਪਈਆ ਲੈ ਆਉਂਦਾ, ਆ ਮੇਰੇ ਨਾਲ ਤੇਰੀ ਮਿੱਟੀ ਬੁੱਟੀ ਪਾਉਂਦਾ, ਆਹਾਂ 12,000 ਰੁਪਈਆ ਲੈਣਾ ਸਵੇਰੇ ਪੁੜਿਆਵਾਂਗੇ। ਬਹੁਤ ਆਦਮੀਆਂ ਨੇ ਸਮਝਾਇਆ ਵੀ ਤੈਨੂੰ ਵੈਦੀ ਟੱਕਰ ਕੇ ਖੰਡ ਕਰਕੇ ਲੁੱਟਿਆ ਜਾਵੇਗਾ, ਪਰ ਉਹ ਨਹੀਂ ਮੰਨਿਆ। ਦੋ ਤਾਂ ਉਹਦੇ ਘਰੇ ਜਨਾਨੀਆਂ ਸੀ, ਉਹਨਾਂ ਦੀਆਂ ਟੂਮਾਂ ਵੇਚਤੀਆਂ, ਉਹਨਾਂ ਦੇ ਕੱਪੜੇ ਵੇਚਤੇ, 3 ਕਮਾਂ ਜ਼ਮੀਨ ਸੀ ਉਹ ਗਹਿਣੇ ਧਰਤੀ, ਹੋਰ ਲੋਕਾਂ ਨੂੰ 200 ਕਿਸੇ ਤੋਂ 400 ਕਿਸੇ ਤੋਂ, 1 ਤੋਂ 1,600 ਲਿਆ ਉਹਨੂੰ ਨਾਲ ਲਿਆ, 8,000 ਰੁਪਈਆ ਬਣਿਆ। 8,000 ਲੈ ਕੇ ਅਤੇ ਉਹ ਮਨੀਮ ਉੱਥੇ ਫਿਰਦਾ ਸੀ ਅੱਡੇ 'ਤੇ, ਉਹਨੂੰ ਪਤਾ ਸੀ ਵੀ ਰਾਂਦਾ ਤੁਰਿਆ ਉਹ ਮੇਰੀ ਗੱਲ ਹੀ ਹੈ ਜਿੰਨਾ ਹੀ। ਜਦੋਂ ਉਤਰਿਆ ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ ਜੀ, ਸਤਿ ਸ਼੍ਰੀ ਅਕਾਲ, ਫਿਰ ਚੱਲਿਆ। ਅੱਛਾ ਕੈਸ਼ ਲਿਆਏ? ਉਹਦਾ ਹਾਂ ਜੀ ਕੈਸ਼ ਲਿਆਏ, ਪਰ 8,000 ਬਣਿਆ, 12 ਤਾਂ ਨਹੀਂ ਬਣਿਆ। ਉਹਦਾ ਠੀਕ ਹੈ, ਹੁਣ ਆਪਾਂ ਦਾ ਲੈਣਾ, ਆ ਜਾ ਫਿਰ ਜਾਵੇ ਸੇਠ ਜੀ। ਇਹ ਡਾਕਟਰ ਸਾਹਿਬ ਆ ਗਏ, ਅੱਛਾ ਇਹ ਲਿਆ ਰਹੇ ਬਈ ਕੈਸ਼ ਨਗਦ? ਅੱਗੇ ਜੀ 8 ਬਣਿਆ, 12 ਤਾਂ ਨਹੀਂ ਬਣਿਆ। ਤਾਂ ਫਿਰ ਵੀ ਇਹਦਾ ਦਾਤ ਖਰਾ, ਜਿੱਥੇ 8 ਬਣਾ ਦਾ ਤਾਂ ਜੇ 5 ਦਿਨ ਦੇ ਦਿੰਦਾ ਇਹਨੂੰ, ਫਿਰ 12 ਹੀ ਬਣਾ ਲੈਂਦਾ। ਹੁਣ ਇਹਦਾ ਦਾਜ ਹੱਕ ਹੈ, ਇਹਨੂੰ ਦੇ ਦਿਓ, ਇਹ ਇਮਾਨਦਾਰ ਸੀ, ਜੇ ਆਪਣਾ ਦਾ ਆ ਜਾਂਦਾ ਇਹ ਆਪਾਂ ਨੂੰ ਦੇ ਸਕਦਾ ਸੀ। ਉਹਦਾ ਹੁਣ ਕਰ ਦਾ ਨਤੀਜਾ 12,000 ਲੈਣਾ ਕਿ ਮੁਫਤ ਹੀ ਖਿੱਚਣਾ ਇਹਨੂੰ ਲਾਤਾ ਕਤੀਜਾ ਉਨੀਮਾ ਦਾ? ਇਹਦਾ ਹੁਣ 6-6,000 ਹੁੰਦਾ, 6,000 ਤੇ ਕੀ ਵਿਰਨਾ ਦਾ ਖਿੱਚ ਲੈਣ ਦੇ? ਮੈਨੂੰ ਦੋ ਦਾਵਾਂ ਨੂੰ ਮੈਂ ਆਖਿਆ ਮਾਇਆ ਜੀ ਤੇ ਮੈਂ ਤੇਰੇ ਤਾਂ ਆ ਦਿੰਦਾ, ਤੁਹਾਡਾ ਵੀ ਖਿੱਚ ਲਾ ਫਿਰ। ਉਹਦਾ ਜੀ ਕਿ ਫਿਰ ਕਮਾਲਬਾਜ਼ੀ ਕਰਨ ਵਾਲਾ ਡਾਕਟਰ ਸਾਹਿਬ, ਉਹਦਾ ਵੀ ਤੇਰੇ ਹੱਥ ਜੈਸਾ ਉਦੋਂ ਕਰ ਲਾ। ਉਹ ਆਲਾ ਜੀ ਫਿਰ 20,000 ਦਾ ਦਾਲ ਹੁੰਦਾ, 12 ਦਾ ਪਤਾ ਦਿਲ ਨਹੀਂ ਹੈ ਅਤੇ 8 ਹੋਰ ਲਾਉਂਦਾ ਇਹ, ਉਹਦਾ 20 ਦਾ ਲਾ ਦੇ ਯਾਰ, ਝੋਲਾ ਭਰਿਆ ਤੇਰੇ ਕੋਲ, 20 ਦਾ ਦਾਲ ਲਾ ਲਿਆ, 8,000 ਦਾ ਰਖਾ ਲਿਆ ਅਤੇ ਦਾ ਉਹਨੇ ਕੱਟਤਾ, ਉਹਦਾ ਸੇਠ ਦਾ ਆਪਦਾ ਦਾ ਕੱਟ ਲਿਆ ਅਤੇ ਉਹਨੇ ਸੇਠ ਨੇ 8,000 ਰੁਪਈਆ ਚੱਕ ਲਿਆ ਅਤੇ ਉਹ ਫਿਰ ਬਾਹਰ ਪੜਨ ਲੱਗਿਆ।
डॉक्टर साहब तुम्हारे पास और भी है तो कह इहदा डा भी साडा आ गया हूं पक्का हो गया डॉक्टर की गल भी बन। हाँ वह नाज मनीम मनीम साहब इन्हों तो 1000 रुपये दे दौ कि फिर मुझे जुड़ते रहेंगे भाड़ा किराया ला लैन के चले जाएंगे। वो जो बैठी होंगे है वो गल ही ऐसी सुनाते धर्म पुत्र हौली हौली जुए दलां करते जुए दलां करके फिर चौंक कड़ता छकनी दाल नहीं कड़ता ए महाराज जी खेड है बादशाह की है बादशाह जो उदास हो जाते हैं उदो सार पासा या शतरंज खेलते हैं कंगाल का काला जुआ है जुत्ती गहने तर देनी चादर गहने तर देनी भटते फिरना यह आ जा माड़ा धर्म पुत्र की चित परजाइए। वो कहता भी चित तो आप परजा लेंगे पर आ तीन भाई जी मेरे आज नाकुला सह देना है ये मेरी नरादरी नहीं करते आज भीम है भाई ये कोई जोर वाला ये कितने कि मेरी नरादरी नहीं करता ऐसा ना तो मैं थोड़ी सभा च बैठा है तो आप खेल लग जाइए ये मेरी बांह फट ले भी की करना तू मेरी नरादरी हो जू किस हिसाब ना इन पासे करो वाले यदा की है यदा वड्या जी थोड़ा मरियाद नहीं माड़ा जाता जी दो चार समय इन कर दें कौर की कहते हैं सत भीम सैन सुना दी फिर गल सारी गंगा उतो जल्दी लिया दे पूरी नीर दी कौन का पुत्र कौन मनु चले देख तेरा करके सिद्ध की सुनाइए सूरदेव दी पंड है ये दूरा ना होर कोई जामना है तेरी रफ्तार वार जान दी ये चीर दी शुद्ध जल गंगा का अशुद्ध है असा दे सिर शुद्ध कर लीए पीके किरिया शरीर दी पवन पुत्र जी हनुमान भी कौन का पुत्र ते तू भी उहने दा रात रात द्रोणा द्रव पर्वत कट लैंदा लक्ष्मण दी ऊषा खोलियां तू सानू सी विखाया पाउण दे पुत्र ने चल तू ये विखा दे नहीं रात ते रात गंगा दे उत्तों पानी दी तू भी भर लिया ते आपां पीरां दे नाल मिलके गंगा जल जिहड़ा शुद्ध है साडे दिलां शुद्ध है पिट्टे वे है ते आपां रल मिलके राज करांगे माल प्रकारी छेती उठ गया पवन सुत मत्था टेक जल दी युधिष्ठिर भरा दी जैसे महावीर वीर भीम सैन उसे तरह चलिया वगाउण फिर ऐसी करा मार दी आ गया पहाड़ा च चनैन होया सूरमे का जैसे अंश माली उदय हो जाए प्रभात कौरवा ने सुरसरी सिखाती इकबाल सिंह कर गया सी रौन जैसे आ गए प्रभात भीष्मतामा की माता है गंगा उन्हों कहा दादा जी सुरती सवार को ब्रह्मचारी है आपकी माता को पहुंच उन्हों ये बात कह दे भी इतने भीम आऊगा वो तेरे के तू भी पानी दी भर ना लवे कि मुड़ ना जाए साड़ी दूरा खेल ना आ जाए तू पानी ना नहीं छे छे उन्हें चर लग जाए असं मुड़ दूंगा जिंदगी आकाश मार्ग के पवन पुत्र जी पुत्र का की हाथे चूड़ी है बह ना के गंगा जो भरता है गंगा नीचे हो जाती है उन्हें आखनी की गल की पुत्र थले वे उन्हें चल बिच वर के भर लेंगे जो बिच वरता फाल लोग चली जाती फिर सोच लेंगे सुख भी कोई कारण है चलो कुंभी का भरा गए आकाश मार्ग के भीम उछलता किता फड़ के पृथ्वी के आके गोडा दबा गोडे भर के पृथ्वी एक नंगी गंगा तैयार करके तू भी भरता देखा भला कैसे मतन फिर आ गया गंगा के नजदी गा पवन पुत्र ने देखिया नीर वड़ा रवनी गासमान बिच फिर आया उत्तर फिर आया उत्तर लगे तू भी पारन पवन पुत्र ओ पवन पुत्र लंगी कर पूजन मकानी पाई है लब कौनी पाई है ओ गंगा पानी दिंदी ना उतर गाई है नी उतर गाई है बन गया विच लाल की तपालू लाल की तपालू देख के तस चली है पतालू चली है पतालू फिर है विच पानी दे बरेती पाई है की बरेती पाई है ओ गंगा पानी दिखती ना उतर गई है उतर गई है ओ निकलिया बाहर जी करो दो होइके हां करो दो होइके सोचदा है सोचा ऊपर खड़ोइके समान चढ़ गया
ਉਹ ਸਮਾਨ ਚੜ ਗਿਆ ਗੋਟਾ ਮਾਰ ਮੈਂ ਜ਼ਮੀਨ ਵਿੱਚ ਵੜ ਗਿਆ ਹਾਂਜੀ ਵਿੱਚ ਵੜ ਗਿਆ ਉੱਥੇ ਮਹਾਸ਼ੂਰ ਵੀਰ ਨੇ ਬਣਾਲੀ ਨਹੀਂ ਹੈ ਜੀ ਬਣਾਲੀ ਨਹੀਂ ਹੈ ਗੰਗਾ ਪਾਣੀ ਦਿੰਦੀ ਨਾ ਉਤਰ ਗਈਆਂ ਜੀ ਉਤਰ ਗਈਆਂ ਦੇਖੋ ਹਰ ਦੁਆਰ ਤੇ ਨਾ ਕੋਈ ਦੂਰ ਹੈ ਹਾਂਜੀ ਕੋਈ ਦੂਰ ਹੈ ਭੀਮ ਗੋਟਾ ਨਾਮ ਉਸ ਦਾ ਮਸ਼ਹੂਰ ਹੈ ਉਸ ਦਾ ਮਸ਼ਹੂਰ ਹੈ ਉਹ ਦੁਨੀਆਂ ਤਮਾਮ ਜੰਗ ਦੇਖ ਰਾਈਆਂ ਉਹਨੂੰ ਦੇਖ ਰਾਈਆਂ ਉਹ ਗੰਗਾ ਪਾਣੀ ਦਿੰਦੀ ਨਾ ਉਤਰ ਗਾਈਆਂ ਜੀ ਉਤਰ ਗਾਈਆਂ ਉਹਦੇ ਚ ਡੁਬੋ ਕੇ ਫਿਰ ਤੂੰ ਵੀ ਭਰ ਲਈ ਹਾਂਜੀ ਤੂੰ ਵੀ ਭਰ ਲਈ ਦਿੱਲੀ ਵੱਲੀ ਆਉਣ ਦੀ ਤਿਆਰੀ ਕਰ ਲਈ ਉਹ ਤਿਆਰੀ ਕਰ ਲਈ ਉਹਨੇ ਦੂਜੇ ਹੱਥ ਵਿੱਚ ਗਾਦਾ ਫਾੜ ਲਾਈਆ ਗਾਦਾ ਫਾੜ ਲਾਈਆ ਉਹ ਗੰਗਾ ਪਾਣੀ ਦਿੰਦੀ ਨਾ ਉਤਰ ਗਾਈਆ ਜੀ ਉਤਰ ਗਾਈਆ ਉਹ ਲੈ ਗਿਆ ਸੀ ਰੌਣ ਜੈਸੇ ਸੀਤਾ ਮਗਰੋਂ ਜੈਸੇ ਸੀਤਾ ਮਗਰੋਂ ਕਾਰਵਾਨ ਜੂਆ ਸ਼ੁਰੂ ਕੀਤਾ ਮਗਰੋਂ ਹਾਂਜੀ ਕੀਤਾ ਮਗਰੋਂ ਅਗਵਾਲ ਸਿੰਘ ਤੇਰਾ ਛੰਦ ਸਾਈਆ ਤੇਰਾ ਛੰਦ ਸਾਈਆ ਗੰਗਾ ਪਾਣੀ ਦਿੰਦੀ ਨਾ ਉਤਰ ਗਈਆ ਉਹ ਉਤਰ ਗਈਆ ਆਕਾਸ਼ ਮਾਰ ਦੇ ਵਿੱਚੋਂ ਆਇਆ ਗੋਡਾ ਲੈ ਕੇ ਪ੍ਰਿਥਵੀ ਮੈਂ ਪਸਾਇਆ ਦੇਖੋ ਹਰ ਦੁਆਰ ਤੇ ਨਾ ਕੋਈ ਦੂਰ ਹੈ ਭੀਮ ਗੋਡਾ ਨਾਮ ਉਸ ਦਾ ਮਸ਼ਹੂਰ ਹੈ ਜਿਹੜੀ ਪਹਾੜੀ ਦੇ ਵਿੱਚ ਹੀ ਰੇਲ ਜਾਂਦੀ ਹੈ ਹਰ ਦੁਆਰ ਦੇ ਉੱਤੇ ਅਗਲੇ ਪਾਸੇ ਉਹ ਤਲਾਬ ਬਣਿਆ ਕਾਫੀ ਚੌੜਾ ਉਸਦਾ ਨਾਮ ਹੀ ਭੀਮ ਗੋਡਾ ਹੈ ਅਗੇ ਉਹਨੂੰ ਗੋਡਾ ਮਾਰਿਆ ਭੀਮ ਨੇ ਪ੍ਰਿਥਵੀ ਭੱਲੀ ਉਹਦੇ ਚ ਦਬੋ ਕੇ ਫਿਰ ਚੁੰਗੀ ਭਰ ਲਈ ਦਿੱਲੀ ਬੰਨੀ ਆਉਣ ਦੀ ਤਿਆਰੀ ਕਰ ਲਈ ਸੱਜੇ ਹੱਥ ਵਿੱਚ ਗਾਦਾ ਫੜ ਲਈ ਹੈ ਕੋਲੇ ਸ਼ਕਤੀ ਬੈਠਾ ਹੈ ਉਹ ਡਾਲਣੇ ਦੀਆਂ ਜਾਂ ਚੌਂਕ ਦੀਆਂ ਸਿਫਤਾਂ ਕਰਦੇ ਹੈ ਉਹ ਭਾਈ ਸਾਹਿਬ ਜੀ ਇਹੋ ਜਿਹੇ ਡਾਲਣੇ ਕਿਸੇ ਰਾਜਾ ਕੋਲੇ ਹੈ ਨੀ ਇਹੋ ਜਿਹਾ ਚੌਂਕ ਕਿਸੇ ਕੋਲੇ ਹੈ ਨੀ ਉਹਦੀਆਂ ਸਿਫਤਾਂ ਕਰ ਕਰਕੇ ਸ਼ਕਨੀ ਤੇ ਦੁਰਯੋਧਨ ਇੱਕ ਧਰਮ ਪੁੱਤ ਨੂੰ ਦੱਸਦੇ ਆ ਤੇ ਮਾਇਆ ਦੇ ਜਾਲ ਚ ਫਸਾਉਂਦੇ ਆ ਦੇਖਾਂ ਵਾਲਾ ਕਹਿ ਸਿਰ ਸੁਣੇ ਮਾਰਗ ਚਲਿਆ ਭੀਮ ਸੈਨ ਬਲਵਾਨ ਉਧਰ ਜੂਆ ਹੋ ਰਿਹਾ ਕਹਿੰਦੇ ਵੈਸ਼ਵ ਪਵਨ ਚੈਨ ਕਰ ਖੇਲੋ ਲੱਗਿਆ ਪੈਨ ਸਵਾਮੀ ਐਸ਼ ਕਰੋ ਦਿਨ ਰਹਿਣ ਐਨ ਰਲ ਮਿਲ ਕੇ ਖਾਈਏ ਜੀ ਪਰ ਜਿੱਤ ਪਰ ਜਾਈਏ ਖੇਲ ਰਚਾਈਏ ਦਾਵ ਲਗਾਈਏ ਜੀ ਰਾਧਾ ਤੁਮੈ ਮਾਇਆ ਤਾਰੀ ਵਾਰੀ ਜਾਵਾਂ ਮੈਂ ਬਲਹਾਰੀ ਤੇਰੀ ਐਸੀ ਖੇਲ ਪਸਾਰੀ ਵਾਰੀ ਉਪਮਾ ਗਾਈਏ ਜੀ ਜਿੱਤ ਪਰ ਜਾਈਏ ਖੇਲ ਰਚਾਈਏ ਦਾਵ ਲਗਾਈਏ ਜੀ ਉਹ ਜਿਹੜੇ ਜੋਗ ਬਾਦਸ਼ਾਹ ਕਰਦੇ ਜਰਦੇ ਦਾਵ ਲਗਾ ਕੇ ਚੱਲਦੇ ਜਿਹੜਾ ਹਰੇ ਜਲਦ ਸੇ ਭਰਦੇ ਡਰਦੇ ਖਲਲ ਨ ਪਾਈਏ ਜੀ ਪਰ ਚਿੱਤ ਪਰ ਜਾਈਏ ਖੇਲ ਰਚਾਈਏ ਦਾਵ ਲਗਾਈਏ ਜਿਹੜੀ ਨਾਨਾ ਦੇ ਨਾਲ ਕੀਤੀ ਬਾਤ ਦਨਾਂਗੇ ਜੀ ਚਿੱਤ ਪਰ ਜਾਈਏ ਦਿਲ ਜਾਈਏ ਦਾਵ ਲਗਾਈਏ ਜੀ ਮਾਮਾ ਸ਼ਕਨੀ ਬਹੁ ਚੋਲਾ ਰੋਲਾ ਗਦੇ ਨਵਾਈਏ ਜੀ ਚਿੱਤ ਪਰ ਕੁੰਡਲੀ ਦੱਸਦਾ ਨੱਸਦਾ ਛੱਡੇ ਕਿਸੇ ਨੂੰ ਵਸਦਾ ਜਰਾ ਤਲਵੋ ਰਸ ਦੱਸਦਾ ਜਸਦਾ ਮਾਨ ਉਡਾਈਏ ਪਰ ਚਿੱਤ ਪਰ ਜਾਈਏ ਖੇਲ ਜਾਈਏ ਦਾਵ ਲਗਾਈਏ ਐਸਾ ਤੀਰਾ ਗਾਡ ਬਣਾਇਆ ਸ਼ਕਨੀ ਅੱਗ ਚਲਾਇਆ ਕਹੇ ਅਕਬਾਲ ਯੁਧਿਸ਼ਠਿਰ ਫਾਇਆ ਲਾਇਆ ਜਾਲ ਬਤਾਈਏ ਜੀ ਚਿੱਤ ਪਰ ਜਾਈਏ ਖੇਲ ਜਾਈਏ ਦਾਵ ਲਗਾਈਏ ਜੀ
ਰਾਤ ਵਾਲੀ ਇਹ ਚੌਂਕ ਦੇਖੋ ਕਿਸੇ ਰਾਜਾ ਨੂੰ ਨਹੀਂ ਦੇਖੋ ਚੌਂਕ ਦਾ ਹੈ ਮਨ ਮੋਹਣਾ ਸੋਹਣਾ ਹੋਰ ਕਿਤੇ ਨਹੀਂ ਹੋਣਾ ਲਾਗੇ ਡਾਲਿਆਂ ਨੂੰ ਤੂਣਾ ਰੋਣਾ ਸ਼ੁਰੂ ਕਰਾਈਏ ਜਦੋਂ ਡਾਲੇ ਆਉਣ ਤੇ ਥੋੜਾ ਰੋਣਾ ਸ਼ੁਰੂ ਹੋ ਜੂ ਜਿਹੜੇ ਚੋਜ ਬਾਦਸ਼ਾਹ ਕਰਦੇ ਜਰਦੇ ਦਾਵ ਲਗਾ ਕੇ ਧਰਦੇ ਜਿਹੜਾ ਹਰੇ ਜਲ ਸੇ ਭਰਦੇ ਡਰਦੇ ਖਲਲ ਨਾ ਪਾਈ ਇਹ ਬਾਦਸ਼ਾਹੀ ਚੋਜ ਹੈ ਮਹਾਰਾਜ ਜੂਆ ਕਰਨ ਤੋਂ ਵੀ ਦੱਸਦਾ ਵੀ ਇਹਦੇ ਮਾੜੇ ਹੈ ਇਹਦੇ ਚੰਗੇ ਹੈ ਪੰਡਤ ਹਰਿਆਲ ਜੀ ਨੇ ਲਿਖਿਆ ਜੂਏ ਦੇ ਉੱਤੇ ਧਰਮ ਰੁੱਤ ਜੀ ਕ੍ਰਿਸ਼ਨ ਮਹਾਰਾਜ ਜੀ ਪਾਵਿਆਂ ਨੂੰ ਉਹਨੇ ਕਿਹਾ ਜੂ ਪਸੰਦ ਤੇ ਧਰਮ ਦਾਤ ਆਦਿ ਬਿਬਤ ਲਈ ਬਨ ਛਪਾ ਛਪਾ ਲਿਖਿਆ ਸਾਹਿਬ ਦਾ ਜੂ ਪਸੰਦ ਤੇ ਧਰਮ ਦਾਤ ਆਦਿ ਬਿਬਤ ਲਈ ਬਨ ਦਰਸ਼ਨ ਕੁਮਾਰ ਪੰਜ ਰੁਪਏ ਦਰਸ਼ਨ ਕੁਮਾਰ ਜੀ ਇਸ ਮਹਾਨ ਖੇਤਰ ਮੇ ਯਗਮੇ ਭਗਵਾਨ ਦੇ ਖਜ਼ਾਨੇ ਮੇ ਆਨੇ ਕਰਦੇ ਆ ਧੰਨਵਾਦ ਕੀਤਾ ਜਾਂਦਾ ਹੈ ਉਹ ਕਹਿੰਦਾ ਜੂਪ ਸੰਗ ਤੇ ਧਰਮ ਦਾਤ ਆਦਿ ਬਿਬਤ ਲਈ ਬਨ ਮਾਸ ਸੰਗਿਕ ਭੁੱਖ ਭਇਓ ਬਕ ਦੇਵ ਪ੍ਰਾਪ ਮਨ ਯਾਦਵ ਨੰਦਨ ਨਾਸ ਭਏ ਮਤ ਪਾਨ ਕਰੇ ਜਬ ਕ੍ਰੀਚ ਕਥੇ ਸੋ ਪ੍ਰਾਤ ਕਾਮ ਕਰ ਨਾਸ ਭਏ ਸਭ ਨਿਰਭ ਮਿਲ ਗਿਆ ਪ੍ਰੀਕਸ਼ਾ ਤੇ ਚੋਰੀ ਕਰ ਸ਼ਿਵ ਭੂਪ ਹੱਥ ਕੁੱਲ ਪਰ ਨਾਰੀ ਕੀ ਪ੍ਰੀਤ ਕਰ ਪਰ ਸੀਸ ਦੀਏ ਦਸ ਲੰਘ ਉਹ ਕਹਿੰਦਾ ਜੂਆ ਖੇਲੇ ਸੇ ਪਾਂਡਵਾਂ ਦੀ ਬਰਬਾਦੀ ਹੋਈ ਕੱਲਾ ਜੂਆ ਕਿਹੜੇ ਹੋਰ ਨਹੀਂ ਕੁਛ ਕਰਿਆ ਅਤੀ ਬਿਵਤਾ ਪਾਈ ਲੋਕ ਜੀ ਦੇ ਕੀ ਕਹਿੰਦੇ ਪੰਜ ਰੁਪਈਏ ਮੰਗ ਪਿਆਰੇ ਸੁਰਜੀਤ ਸਿੰਘ ਜੀ ਇਸ ਭਗਵਾਨ ਕ੍ਰਿਸ਼ਨ ਦੇ ਖਜ਼ਾਨੇ ਮੇ ਕਰਦੇ ਆ ਉਹਨਾਂ ਦੀ ਧੰਨਵਾਦ ਕੀਤਾ ਜਾਂਦਾ ਮਾਸ ਖਾਨ ਸੇ ਬਾਦਸ਼ਾਹ ਬਗਲਾ ਬਣਾਇਆ ਗਿਆ ਕਿਸੇ ਰਿਸ਼ੀ ਨੇ ਦੇਖਿਆ ਭਾਈ ਮਾਸ ਤਾਂ ਬੰਦੇ ਦਾ ਖਾਈਆ ਨਹੀਂ ਹੈ ਇਨਸਾਨ ਵਾਸਤੇ 36 ਪਦਾਰਥ ਹੋਰ ਬਚੇ ਪਏ ਮਾਸ ਖਾਨ ਦਾ ਤੁਸੀਂ ਸੁਣਿਆ ਲੱਗਦਾ ਵਾਲਾ ਅਸੀਂ ਆਪ ਦੀ ਕਾਇਆ ਦੇ ਖਾਣੇ ਰਿਸ਼ੀ ਤੇਰਾ ਕੀ ਹਾਲ ਕੀ ਵਾਲਾ ਹੁਣ ਬੰਦਾ ਨਾ ਖਾ ਬਸ ਬਸ ਨਾ ਮੈਂ ਬਗਲੇ ਦਾ ਬਗਲਾ ਬਣ ਜਾ ਗੱਦਾ ਬਣ ਕੇ ਖਾਈ ਜਾ ਗੁਰੂ ਨੂੰ ਕੀ ਬਗਲਾ ਬਣਨਾ ਪੈ ਰਿਸ਼ੀ ਦਾ ਸਾਥ ਲੱਗ ਗਿਆ ਯਾਦਵ ਨੰਦਨ ਨਾਸ ਭਏ ਯਾਦਵ ਨੰਦਨ ਨਾਸ ਭਏ ਮਦ ਪਾਨ ਕਰਿਓ ਜਪ ਸ਼ਪਸ਼ਟਾ ਕੋ ਭਗਵਾਨ ਦੇ ਯਾਦ ਹੋਏ ਕਾਸ ਨਾ ਖਤਮ ਹੋ ਕਰਨੀ ਸ਼ਰਾਬ ਨਾ ਸ਼ਰਾਬ ਪੀਣੇ ਕਰਕੇ ਯਾਦ ਨਸ਼ਟ ਹੋ ਗਏ ਪੰਜ ਰੁਪਏ ਰਾਮ ਰਾਜ ਜੀ ਮੰਗ ਗਏ ਪੰਜ ਰੁਪਏ ਮੰਗ ਗਿਆ ਤੋ ਰਾਮ ਰਾਜ ਜੀ ਇਹ ਭਗਵਾਨ ਦੇ ਖਜ਼ਾਨੇ ਮੈਂ ਛੇਤਰ ਮੈਂ ਅਰਪਣ ਕਰਦੇ ਆ ਧੰਨਵਾਦ ਕੀਤਾ ਜਾਂਦਾ ਕ੍ਰੀਚ ਕਿਥੇ ਸੋ ਪ੍ਰਾਤ ਕਾਮ ਕਰ ਨਾਸ ਭਏ ਸਭ ਕ੍ਰੀਚ ਕੈ ਦ੍ਰੋਤਾ ਤੇ ਪੀ ਨਿਗਾਹ ਕਾਮਾ ਤੁਰੇ ਸੌ ਦੇ ਸੌ ਝੂਠੇ ਮਾਰੇ ਕ੍ਰੀਚ ਕਿਸੇ ਸੌ ਪ੍ਰਾਤ ਕਾਮ ਕਰ ਨਾਸ ਭਏ ਸਭ ਉਹ ਨਿਰਭ ਮਿਲ ਗਿਆ ਨਿਰਭ ਮਿਲ ਗਿਆ ਪ੍ਰੀਕਸ਼ਾ ਕਰ ਸ਼ਿਵੀ ਭੂਪ ਹੱਥ ਸ਼ਿਕਾਰ ਖੇਲਣੇ ਸੇ ਰਾਜਾ ਪ੍ਰੀਕਸ਼ ਨੇ ਕ੍ਰਿੰਗੀ ਰਿਸ਼ੀ ਦੇ ਗਲ ਦੇ ਵਿੱਚ ਮਰਿਆ ਸੱਪ ਪਾਇਆ ਸਿੰਘੀ ਨੇ ਸਾਥ ਦਿੱਤਾ ਵੀ ਤੈਨੂੰ ਅੱਜ ਤੋਂ ਸੱਤ ਦਿਨ ਹੋ ਗਏ ਸਭ ਤੈਨੂੰ ਉਹ ਸ਼ਿਕਾਰ ਦੇ ਵਿੱਚ ਨੂੰ ਆਹ ਫਾਇਦਾ ਕਰ ਲਿਆ ਸ਼ਿਵੀ ਰਾਜਾ ਉਹ ਚੋਰੀ ਕਰਨੇ ਸੇ ਉਹਨੇ ਪੁੱਛਿਆ ਕਿਸੇ ਬ੍ਰਾਹਮਣ ਨੂੰ ਨੀ ਲੜਾਈ ਲੱਗੀ ਸੀ ਕਿਸੇ ਰਾਜੇ ਨਾਲ ਸ਼ਿਵੀ ਦੀ ਕਿ ਮਹਾਰਾਜ ਮੇਰੀ ਜਿੱਤ ਕਿਸ ਤਰ੍ਹਾਂ ਹੋ ਸਕਦੀ ਹੈ ਉਹ ਕਹਿੰਦਾ ਕਿ ਤੂੰ ਦੁਸ਼ਮਣ ਦੀ ਪੂਜਾ ਕਰੇਗਾ ਤਾਂ ਮੇਰੀ ਜਿੱਤ ਹੈ ਉਹ ਚੋਰੀਓ ਗਿਆ ਪਹਿਰੇਦਾਰ ਨੂੰ ਪਤਾ ਲੱਗ ਗਿਆ ਵੀ ਸਾਡਾ ਸਿਰਦਾਰ ਰਸਤੇ ਚ ਮਾਰ ਪੁੱਲ ਪਰ ਨਾਰੀ ਕੀ ਪ੍ਰੀਤ ਕਰ ਪਰ ਸੀਸ ਦੀਏ ਦਸ ਲੰਘ ਪਤ ਜੇ ਕਿ ਸੀਤਾ ਸਤਮਲ ਦੀ ਚੜਾਈ ਰਾਵਣ ਨੇ ਏਦਾਂ ਮਹਾਬਲੀ ਚਾਰ ਵੇਦ ਦਾ ਬਲਤਾ ਦਸੇ ਸਿਰਵ ਦੇਗੇ ਲੰਕਾ ਬਰਬਾਦ ਹੋਈ ਪੁੱਤ ਪੋਤਰੇ ਮਾਰੇ ਗਏ ਸ਼ਬਦ ਪੜ੍ਹਦੇ ਸ਼ਿਕਾਰੀ ਉਹਨਾਂ ਨੂੰ ਆਉਂਦਾ ਰਸ ਉੱਥੇ ਸੁਣ ਜਾਂਦਾ ਮਿਰਗ ਤੇ ਉਸੇ ਪੜ੍ਹਦੇ ਕੰਨਾਂ ਦੇ ਰਸ ਨੇ ਮਿਰਗ ਮਾਰਤਾ ਕੁੰਡੀ ਮੂੰਹ ਹੀ ਪਾਵੇ ਜਾਣੇ ਨਾ ਭਵਿੱਖ ਨੂੰ ਰਸਨਾ ਦਾ ਸਵਾਦ ਮਾਰਦਾ ਭਵਿੱਖ ਨੂੰ ਮੱਛੀ ਦਾ ਅਗਰ ਮੱਛੀ ਨੂੰ ਜੀਵ ਦਾ ਰਸ ਮਾਰਦਾ ਹੈ ਉਹ ਆਟਾ ਲਾ ਕੇ ਸ਼ਿਕਾਰੀ ਕੁੰਡੀ ਨੂੰ ਸਿੜ ਦਿੰਦੇ ਉਹ ਜੀਵ ਦੇ ਰਸ ਨਾਲ ਖਾਣ ਹੁੰਦੀ ਹੈ ਮੂੰਹ ਪਾ ਲੈਂਦੀ ਆ ਤੇ ਮੂੰਹ ਦੇ ਵਿੱਚ ਚੰਦਾ ਕੰਡਾ ਉਹ ਗਲ ਚ ਖੁੱਲ ਜਾਂਦਾ ਤੇ ਦੋ ਪਾਈ ਹੋਈ ਮਰੀ ਖਿੱਚ ਲੈਂਦੇ ਖਾਣ ਆਈ ਹੈ ਕਿ ਕਿਸੇ ਦੀ ਧਰਾ ਦੀ ਦਾਲ ਨੂੰ ਧਰਿਆ ਤੂੰ ਇਹਨੇ ਨਾਮ ਮੇਰੀ ਵਾਲ ਫੁੱਲ ਦੇ ਆ ਕੇ ਭੌਰ ਮੋਹਿਆ ਜਾਂਦਾ ਹੈ ਤਾਂ ਹੀ ਵਿੱਚ ਹਾਰਾਂ ਦੇ ਗਰੋਇਆ ਜਾਂਦਾ ਹੈ ਜਿਹੜਾ ਧਮਰਾ ਹੈ ਉਹ ਨਾਸਕਾ ਦਾ ਰਸ ਹੈ ਸੁਣਨ ਦਾ ਫੁੱਲ ਦੇ ਉੱਤੇ ਬਹਿ ਜਾਂਦਾ ਉਹ ਜਿਹੜੀ ਸੁਗੰਧੀ ਆਉਂਦੀ ਹੈ ਉਹਨੂੰ ਛੱਡਣੀ ਨਹੀਂ ਚਾਹੁੰਦਾ ਬੈਠਾ ਰਹਿੰਦਾ ਹੈ ਫੁੱਲ ਪਾਸੇ ਤੋਂ ਵੱਧ ਵੱਧ ਕੇ ਵਿੱਚੇ ਭਵਰੇ ਨੂੰ ਦੱਬ ਲੈਂਦਾ ਅਤੇ ਉਹ ਮਰ ਜਾਂਦਾ ਨਾਸਕਾ ਦੇ ਪਿੱਛੇ ਨੇ ਭਵਰਾ ਮਾਰਨਾ
ਉਹ ਕਹਿੰਦਾ ਫੁੱਲ ਉੱਤੇ ਆ ਕੇ ਪੌਲ ਮੋਇਆ ਜਾਂਦਾ ਹੈ, ਤਾਂਜੀ ਵਿੱਚ ਹਾਰਾਂ ਦੇ ਪਰੋਇਆ ਜਾਂਦਾ ਹੈ, ਉਹ ਇੱਕ ਇੱਕ ਵਿਸ਼ਾ ਦਿੰਦਾ ਧੰਨਵਾਲ ਜੀ ਧਰਿਆ ਨਾਮ ਜਿਹੀ ਵਾਲ। ਫਿਰ ਉਹ ਕਹਿੰਦਾ ਕਾਗਜ਼ਾਂ ਦੀ ਛੱਤ ਆ ਕੇ ਪਾਉਂਦੇ ਝੇਰਦੇ, ਕਾਗਜ਼ਾਂ ਦੀ ਹੱਥ ਨਿਕਲੇ ਆਉਂਦੇ ਝੇਰਦੇ, ਜਿਹੜਾ ਹਾਥੀ ਆ ਉਹ ਕਾਮ ਆਤਮਾ ਮਾਰਿਆ ਜਾਂਦਾ ਹੈ, ਜਦੋਂ ਹਾਥੀ ਨਿਕਲ ਜਾਂਦਾ ਤਵੇਲੇ ਤੋਂ ਕਾਗਜ਼ ਨੂੰ ਕਰਦਾ। ਉਹ ਮਹਾਵਤ ਕੀ ਕਰਦੇ ਆ, ਇੱਕ ਝੇਰ ਪੜਦੇ ਆ ਟੋਆ, ਉਹਦੇ ਉੱਤੇ ਪਤਨੀਆਂ ਕਾਗਜ਼ਾਂ ਦੀ ਛੱਤ ਪਾ ਲੈਂਦੇ ਆ, ਛੱਤ ਪਾ ਕੇ ਤੇ ਕਾਗਜ਼ਾਂ ਦੀ ਹੱਥੀ ਬਣਾ ਕੇ ਉਹਦੇ ਕਰਿਆ ਦਿੰਦੇ। ਉਹਨੂੰ ਕਾਮ ਮਾਤਰ ਹੋਏ ਉਹਨਾਂ ਨੇ ਪਤਾ ਲੱਗਦਾ ਵੀ ਕਾਗਜ਼ਾਂ ਦੀ ਹੱਥੀ ਉਹ ਭੱਜਦਾ, ਹਾਥੀ ਆਉਂਦਾ ਵੀ ਹੱਥੀ ਖੜੀ ਹੈ। ਉਹ ਜਦੋਂ ਧੱਕਾ ਮਾਰਦਾ ਉੱਤੇ ਚੜ੍ਹ ਕੇ, ਉਹ ਕਾਗਜ਼ਾਂ ਦੀ ਹੱਥੀ ਵਿਕ ਪੈਂਦੀ ਹੈ ਤੇ ਉਹ ਟੋਆ ਟੋਈਆਂ ਲੱਕੜਾਂ ਟੁੱਟ ਜਾਂਦੀਆਂ, ਪਤਨੀਆਂ ਨਾ ਬਾਕੀ ਦਾ ਭਾਰ ਨਹੀਂ ਚੱਲਦਾ, ਜਦੋਂ ਲੱਕੜਾਂ ਟੁੱਟ ਜਾਂਦੀ ਵਟੋਰੀ ਲੱਗ ਪੈਂਦਾ। ਫਿਰ ਭੁੱਖੇ ਤੇ ਆਏ ਨੂੰ ਉੱਥੇ ਖੜਾ ਰਹਿਣ ਦਿੰਦੇ, ਜਦੋਂ ਬਲਹੀਨ ਹੋ ਜਾਂਦਾ ਉਹ ਹਾਥੀ ਨੂੰ ਫੜ ਲੈਂਦੇ ਆ। ਉਹ ਕਹਿੰਦਾ ਇੱਕ ਇੱਕ ਵਿਸ਼ੇ ਨੇ ਮਾਰਦਾ, ਇੱਕ ਇੱਕ ਵੈਲ ਨੇ ਐਡੇ ਦੇ ਸਮਰੱਥ ਸ਼ੂਰ ਨੇ ਮਾਰੇ, ਜਿਹੜਾ ਦੋ ਕਰਦਾ ਜਾਂ ਚਾਰ ਕਰਦਾ ਉਹਦੀ ਕਹਿੰਦਾ ਕਥਾ ਕਿਆ ਕਰਨੀ। ਪੰਥਰਦਿਆਲ ਜੀ ਕਹਿੰਦੇ ਉਹ ਖੋਟੇ ਵੈਸ਼ਨੂੰ ਦੇ ਉੱਤੇ ਧਰਮ ਪੁੱਤਰ ਜੀ ਬਹਿੰਦੇ ਹੈ, ਕ੍ਰਿਸ਼ਨ ਭਗਵਾਨ ਜੀ ਬਾਵੇ ਅੰਗ ਹੁੰਦੇ ਹੈ ਤੇ ਸ਼ਕਨੀ ਦੇ ਹੱਥ ਜੀ ਲਾਲ ਨੇ ਹੈ, ਇੱਕ ਪਾਸੇ ਦੁਰਯੋਧਨ ਬੈਠਾ ਹੈ ਇੱਕ ਪਾਸੇ ਧਰਮ ਪੁੱਤਰ ਬੈਠਾ ਹੈ। ਦੁਰਯੋਧਨ ਕਹਿੰਦਾ ਭਾਈ ਸਾਹਿਬ ਜੀ ਮੈਨੂੰ ਵੀ ਇਸ ਖੇਡ ਦਾ ਪਤਾ, ਆਹ ਮੇਰੇ ਮਾਮੇ ਨੂੰ ਪਤਾ ਹੈ ਜਿਹਦਾ ਦਾਜ ਆ, ਕਰੂੰ ਆਪਾਂ ਦਾਜ ਤੋਂ ਲੈਣ ਦੇਣ ਕਰ ਲਿਆ ਕਰਾਂਗੇ। ਹੁਣ ਜੂਆ ਸ਼ੁਰੂ ਹੁੰਦਾ ਹੈ ਤੇ ਦਾ ਲੱਗਦੇ ਹੈ, ਉਹਨਾਂ ਲੋਕਾਂ ਦੇ ਏਡੇ ਏਡੇ ਦਾ ਸੀ, ਪੈਸੇ ਪੈਸੇ ਦਾ ਬੂਤ ਪਾ ਕੇ ਨਹੀਂ ਉੱਪਰ ਜਾਂਦੇ ਸੀ, ਇੱਕੇ ਦਾ ਤੇ ਖਜ਼ਾਨਾ ਲਾ ਆਉਂਦਾ। ਪਹਿਲਾਂ ਧਰਮ ਪੁੱਤਰ ਜੀ ਨੂੰ ਦਾ ਇੱਕ ਦੋ ਛਕਨੀ ਦਿੰਦਾ ਹੈ ਵੀ ਕਿਤੇ ਹੱਟ ਨਾ ਜਾਵੇ, ਸਾਡੀ ਚਲਾਕੀ ਨਾ ਸਮਝੇ, ਫਿਰ ਗਰਮੀ ਪਾ ਕੇ ਇੱਕ ਸਾਰਾ ਰਾਜ ਪਾ ਕੇ ਜਿੱਦਾਂ ਦੇਖਾ ਭਲਾ ਕੈਸੇ ਹੁੰਦਾ। ਮਤੀਹੀਨ ਹੋ ਗਿਆ ਸਭ ਕੁਛ ਦੇਵਾਰ, ਇਹ ਬੰਦਾ ਹੈ ਬਾਬ ਦਾ ਕੀਤੀ ਨਹੀਂ ਵਿਚਾਰ। ਦੇਖੋ ਬੁੱਧ ਕੈਸੀ ਬਾਰ ਬਾਣੀ ਮਾਰੀ ਹੈ, ਪਹਿਲਾਂ ਦਾ ਵੱਲਾ ਤਾਂ ਥੋੜਾ ਜਾ ਪਾਲ ਨੇ ਲੈ ਗਏ, ਅਸ਼ਤਾਨੀ ਸਿੱਟ ਕੇ ਤੇ ਡਾਲਣੇ। ਦੂਜੀ ਵਾਰ ਲਾ ਦਿੱਤੀ ਬਾਬੂਤੀ ਕਾਰੀ ਹੈ, ਉਹ ਬਾਬੂਤੀ ਕਾਰੀ ਹੈ, ਦੇਖੋ ਬੁੱਧ ਕੈਸੀ ਬਾਰ ਮਾਨੇ ਮਾਰੀ ਹੈ। ਉਹ ਸੋਚ ਗਿਆ ਕਰੂਆ ਨਾ ਚਲਾ ਕੀ ਜਾਣ ਜੇ, ਤੇਰਾ ਦਾਵਾ ਆ ਗਿਆ ਤੂੰ ਲੈ ਲਾ ਪਾਣ ਜੇ। ਉਹ ਕੁਛ ਉਹਦੀ ਮੋੜੀ ਕੁਛ ਕੋਲੋਂ ਹਾਰੀ ਹੈ, ਦੇਖੋ ਬੁੱਧ ਕੈਸੀ ਬਾਰ ਮਾਨੇ ਮਾਰੀ ਹੈ। ਉਹ ਜਿੰਨੀ ਕੋਲੇ ਮਾਇਆ ਸੀ ਲਗਾ ਦੀ ਤੇਰੀ ਸੀ, ਸ਼ਕਨੀ ਨੇ ਕਾਸ ਤੋਂ ਲਗਾਉਣੀ ਤੇਰੀ ਸੀ, ਡਾਲਣੇ ਸਿੱਟਣ ਕੋ ਜੰਗ ਲਾਰੀ ਹੈ, ਦੇਖੋ ਬੁੱਧ ਕੈਸੀ ਬਾਰ ਮਾਨੇ ਮਾਰੀ ਹੈ। ਨੇਰਾ ਪਾ ਗਿਆ ਉਹ ਹਨੇਰਾ ਪਾ ਗਿਆ, ਦੇਖੋ ਸਾਵ ਪਾਣ ਗੇ ਹਮਾਰਾ ਆ ਗਿਆ। ਕੈਸੇ ਨਿਗਾ ਬੰਦ ਕਰ ਦੇ ਮਦਾਰੀ ਹੈ, ਦੇਖੋ ਬੁੱਧ ਕੈਸੀ ਬਾਰ ਮਾਨੇ ਮਾਰੀ ਹੈ। ਉਹ ਲਾ ਦਿੱਤਾ ਧਰਮ ਸੁੱਤ ਨੇ ਖਜ਼ਾਨਾ ਜੀ, ਚੰਦ ਮਿੰਟ ਵਿੱਚ ਕਰਦਾ ਬਗਨ ਜੀ, ਜਿਹਦੇ ਚ ਨਾ ਕੋਈ ਮਾਇਆ ਦਿਸ਼ ਮਾਰੀ ਹੈ, ਦੇਖੋ ਬੁੱਧ ਕੈਸੀ ਬਾਰ ਮਾਨੇ ਮਾਰੀ ਹੈ। ਉਹ ਸ਼ਕਨੀ ਨੇ ਸ਼ਜੀ ਡਾਲਣੇ ਖਲਾਰਤੇ, ਡਾਲਣੇ ਖਲਾਰਤੇ ਫੌਜ ਦੇ ਸਮੇਤ ਐਲਕਾਰ ਹਾਰਦੇ। ਹੋਰ ਦਾਵ ਲਾਉਣ ਦੀ ਕਾਰ ਤਿਆਰੀ ਹੈ, ਦੇਖੋ ਬੁੱਧ ਕੈਸੀ ਬਾਰ ਮਾਨੇ ਮਾਰੀ ਹੈ। ਉਹ ਹੋਇਆ ਮਨਜੂਰ ਸੁਖ ਨਾ ਵਿਦਾਤਾ ਨੂੰ, ਅਰਜਨ ਹਟਾਉਂਦਾ ਥੱਕ ਗਿਆ ਪਰਾਤਾ ਨੂੰ। ਉਹ ਲਿਖੀ ਵੀ ਲਲਾਟ ਦੀ ਨਾ ਜਾਂਦੀ ਟਾਰੀ ਹੈ, ਉਹ ਜਾਂਦੀ ਟਾਰੀ ਹੈ, ਦੇਖੋ ਬੁੱਧ ਕੈਸੀ ਬਾਰ ਮਾਨੇ ਮਾਰੀ ਹੈ। ਉਹ ਹਾਥੀ ਕੋਲ ਪੀਣ ਸੱਤ ਮਾਂ ਹਾਰੀਆਂ, ਕਰਦੇ ਜਿੰਨਾ ਦੇ ਉੱਤੇ ਆ ਸਵਾਰੀਆਂ। ਲੱਗੀ ਜਾਂਦੀ ਹਾਰ ਜੂਏ ਦੀ ਪਿਆਰੀ ਹੈ, ਦੇਖੋ ਬੁੱਧ ਕੈਸੀ ਬਾਰ ਮਾਨੇ ਮਾਰੀ ਹੈ। ਉਹ ਹਾਰ ਗਿਆ ਮੰਦਿਰ
ਜੋ ਤਮਾਮ ਹੈ ਮੰਦਰ ਉਹ ਤਮਾਮ ਹੈ ਮੰਦਰ ਰਾਵਣ ਸੁਸਰ ਕੇ ਬਣਾਏ ਪ੍ਰੇਮ ਦੇ ਜਿੰਨਾ ਤੇ ਅਮੋਲ ਕਾ ਜਤਰ ਕਰੀ ਹੈ ਦੇਖੋ ਬੁੱਧ ਕੈਸੀ ਬਾਰ ਮਾਨੇ ਮਾਰੀ ਹੈ ਉਹ ਆਖ ਪਾਵੀ ਚੰਦਰੀ ਸਰਾਣੇ ਨੱਚ ਪੀ ਜੂਏ ਦੀ ਅਵਨ ਦਿਲ ਵਿੱਚ ਮੱਚ ਪੀ ਉਹ ਬਾਦਸ਼ਾਹ ਤੋਂ ਜਾਂਦਾ ਬਾਣ ਦਾ ਪਖਾਰੀ ਹੈ ਉਹ ਬਾਣ ਦਾ ਪਖਾਰੀ ਹੈ ਦੇਖੋ ਬੁੱਧ ਕੈਸੀ ਬਾਰ ਮਾਨੇ ਮਾਰੀ ਹੈ ਉਹ ਬਾਣੀ ਮੈਥੋਂ ਜਾਂਦੀ ਨਾ ਸੁਣਾਈ ਬਾਤ ਜੀ ਸਭ ਕੁਛ ਹਾਰ ਗਿਆ ਧਰਮ ਦਾਤ ਜੀ ਉਹ ਰਹਿ ਗਿਆ ਆਪ ਦੂਜੀ ਧਰੁਵਤ ਦਲਾਰੀ ਹੈ ਉਹ ਧਰੁਵਤ ਦਲਾਰੀ ਹੈ ਦੇਖੋ ਬੁੱਧ ਕੈਸੀ ਬਾਰ ਮਾਨੇ ਮਾਰੀ ਹੈ ਉਹ ਗਿਣਤੀ ਤੋਂ ਹੋ ਗਿਆ ਬਾਹਰ ਸ਼ੰਤ ਜੀ ਆਤਮਾ ਬਿਪਰ ਹੁਣ ਕਰ ਬੰਦ ਜੀ ਪਾਂਡਵਾਂ ਦੇ ਬਾਵੇਂ ਹੋ ਗਿਆ ਮਰਾਰੀ ਹੈ ਦੇਖੋ ਬੁੱਧ ਕੈਸੀ ਬਾਰ ਮਾਨੇ ਮਾਰੀ ਹੈ ਪਹਿਲਾ ਇੱਕ ਦੋ ਦਾ ਇੱਕ ਰੁਪਿਆ ਕੁਲਦੀਪ ਸਿੰਘ ਇਹ ਸ਼ੇਤਰ ਨੇ ਜਪਨੇ ਅਰਪਣ ਕਰਦੇ ਆ ਧੰਨਵਾਦ ਕੀਤਾ ਜਾਂਦਾ ਇੱਕ ਦੋ ਦਾ ਸ਼ਗਨੀ ਨੇ ਉਸ ਨੂੰ ਦਿੱਤੇ ਸੋਚ ਗਿਆ ਕਰੂਗਾ ਨਾ ਚਲਾ ਕੀ ਜਾਣ ਚੇ ਇੱਕ ਰੁਪਿਆ ਸਰਜੀਤ ਸਿੰਘ ਜੀ ਇਹ ਸ਼ੇਤਰ ਨੇ ਅਰਪਣ ਕਰਦੇ ਆ ਧੰਨਵਾਦ ਕੀਤਾ ਜਾਂਦਾ ਤੇਰਾ ਦਾਵ ਆ ਗਿਆ ਤੂੰ ਲੈ ਲਾ ਭਾਣ ਜੇ ਉਹ ਭਾਣ ਜੇ ਇੱਕ ਦਾਰ ਦਾਵ ਨੇ ਨਹੀਂ ਮਾਇਆ ਪਹਿਲਾਂ ਲੈ ਗਿਆ ਜ਼ਿੰਦਗੀ ਕੁਛ ਹੋਰ ਆਪਣੇ ਕੋਲ ਪਾ ਕੇ ਉਹਦੇ ਵਾਲੀ ਮੁੜ ਕੇ ਫਿਰ ਉਹਨੂੰ ਵੀ ਤੇਰਾ ਦਾ ਆ ਗਿਆ ਤੂੰ ਲੈ ਲਾ ਉਹਨੇ ਫਿਰ ਧਰਮ ਪੁੱਤਰ ਨੇ ਜਿੰਨੀ ਕੋਲੇ ਮਾਇਆ ਸੀ ਲਗਾ ਦੀ ਢੇਰੀ ਸੀ ਸ਼ਕਨੀ ਨੇ ਕਾਸ਼ ਤੋਂ ਲਗਾਉਣੀ ਦੇਣੀ ਸੀ ਡਾਲ ਨੇ ਸਿੱਟਣ ਕੋ ਭੋਜਾ ਉਲਾਰੀ ਹੈ ਜਦੋਂ ਡਾਲ ਨੇ ਸਿੱਟੇ ਵੀ ਹੁਣ ਲੱਗ ਗਈ ਮਾਇਆ ਸਾਰੀ ਨੇਤਰਾਂ ਦੇ ਮੂਹਰੇ ਜੀ ਹਨੇਰਾ ਪਾ ਗਿਆ ਦੇਖੋ ਦਾ ਭਾਣ ਜੇ ਹਮਾਰਾ ਆ ਗਿਆ ਨਿਗਾਹ ਬੰਦ ਜੈਸੇ ਕਰਦਾ ਮਦਾਰੀ ਮਦਾਰੀ ਕਦੋਂ ਲਿਆਉਂਦਾ ਨਹੀਂ ਹੈ ਰੁਪਈਏ ਬਣਾਉਂਦਾ ਨਹੀਂ ਹੈ ਉਹ ਨਿਗਾਹ ਬੰਦ ਕਰਦਾ ਉਹਦੀ ਚਲਾਕੀ ਐਸੀ ਹੈ ਉਹ ਡਾਲ ਨੇ ਉਹਦੇ ਆਪ ਦੇ ਬਣੇ ਹੈ ਆਪਦਾ ਚੌਂਕ ਬਣਿਆ ਹੈ ਉਹਦਾ ਕਿਸੇ ਦਾ ਦਾਅ ਪਾਉਣ ਵਾਲੇ ਦਾ ਬਣੇ ਨਹੀਂ ਆਪਦੀ ਮਰਜ਼ੀ ਨਾਲ ਪਾਉਣ ਦੇ ਦੇ ਇਹ ਭਾਣ ਜੇ ਮੇਰਾ ਦਾ ਆ ਗਿਆ ਉਹਦਾ ਲੈ ਲਾ ਮਾਮਾ ਲਾ ਦਿੱਤਾ ਧਰਮ ਸੁੱਤ ਨੇ ਖਜ਼ਾਨਾ ਜੀ ਚੰਦ ਮਿੰਟ ਵਿੱਚ ਕਰਤਾ ਬਗਾਨਾ ਇੱਕ ਦਾ ਦੇ ਖਜ਼ਾਨਾ ਲਾ ਦੋ ਵੀ ਸ਼ਕਨੀ ਨੇ ਜਿੱਤ ਲਿਆ ਗਰਮੀ ਪਾ ਦਿੱਤੀ ਸ਼ਕਨੀ ਨੇ ਸ਼ੇਤੀ ਦਾਲ ਨੇ ਖਲਾਰ ਤੇ ਫੌਜ ਦੇ ਸਮੇਤ ਅਹਿਲਕਾਰ ਹਾਲ ਤੇ ਹੋਰ ਦਾਵ ਲਾਉਣ ਦੀ ਕਰੇ ਤਿਆਰੀ ਹੈ ਦੇਖੋ ਬੁੱਧ ਕੈਸੀ ਵਰਮਾ ਨੇ ਮਾਰੀ ਹੈ ਹਾਰ ਗਿਆ ਮੰਦਰ ਜੋ ਤਮਾਮ ਹੇਮ ਦੇ ਹੇਮ ਨਾਮ ਸਿਉਨੇ ਦਾ ਰਾਵਣ ਸੁਸਰ ਕੇ ਬਣਾਏ ਪ੍ਰੇਮ ਦੇ ਰਾਵਣ ਦਾ ਸਹੁਰਾ ਸੀ ਨਾ ਮੈਂ ਦੈਤ ਉਹਨੇ ਪਾ ਦਿੱਤੇ ਸੀ ਉਹ ਜਿਹੜਾ ਦੈਤ ਸੀ ਮੈਂ ਉਹਦਾ ਪੰਜਾ ਨਹੀਂ ਮਰੋੜਿਆ ਗਿਆ ਕਿਸੇ ਕੋਲੋਂ ਐਸਾ ਬਲੀ ਸੀ ਉਹਦੇ ਕੋਲੋਂ ਲੜਕੀ ਸੀ ਉਹਦਾ ਵੀ ਜਿਹੜਾ ਕੋਈ ਸ਼ੂਰਵੀਰ ਮੇਰਾ ਪੰਜਾ ਮਰੋੜ ਦੇ ਮੈਂ ਉਹਨੂੰ ਲੜਕੀ ਵਿਆਹੂੰਗਾ ਤੇ ਰਾਵਣ ਨੇ ਉਹਦਾ ਪੰਜਾ ਚਾ ਮਰੋੜਿਆ ਕਿ ਬੁੜੇ ਪੰਜੇ ਨਾਲ ਪੰਜਾ ਪਾਉਣ ਜਿਹਨੇ ਮਰੋੜ ਲੈਣਾ ਮੋਰਚਾ ਉਹਨੇ ਉੱਥੇ ਜਾਣਾ ਉਹ ਰਾਵਣ ਨੇ ਪੰਜਾ ਮਰੋੜਿਆ ਜਿਹੜੀ ਮੈਂ ਦੇ ਮੈਂ ਦੋਸਤੀ ਸੀ ਉਹਦੀ ਲੜਕੀ ਸੀ ਮੈਂ ਉਹ ਫਿਰ ਵਿਆਹ ਦੀ ਰਾਵਣ ਉਹਦਾ ਹਾਰ ਗਿਆ ਮੰਦਰ ਜੋ ਤਮਾਮ ਹੇਮ ਦੇ ਰਾਵਣ ਸੁਸਰ ਕੇ ਬਣਾਏ ਸੁਸਰ ਕੇ ਤੇ ਸੋਹਣੇ ਸੀ ਰਾਵਣ ਦੇ ਸੋਹਣੇ ਦੀ ਬਣਾਏ ਰਾਵਣ ਸੁਸਰ ਕੇ ਬਣਾਏ ਪ੍ਰੇਮ ਦੇ ਜਿਨ੍ਹਾਂ ਤੇ ਅਮੋਲ ਤੇ ਚਿੱਤਰਕਾਰੀ ਹੈ ਦੇਖੋ ਬੁੱਧ ਕੈਸੀ ਵਰਮਾ ਨੇ ਮਾਰੀ ਹੈ ਹੋਇਆ ਮਨਜੂਰ ਸੁੱਖ ਨਾ ਵਿਧਾਤਾ ਨੂੰ ਅਰਜ ਨਾ ਹਟਾਉਂਦਾ ਥੱਕ ਗਿਆ ਭਰਾਤਾ ਨੂੰ ਭਾਈ ਸਾਹਿਬ ਜੀ ਅਸੀਂ ਮਸਾਂ ਰਾਜਧਾਨੀ ਬਣਾਈ ਹੈ ਅਸੀਂ ਰੁੱਟਦੇ ਆਏ ਹਾਂ ਕਿਉਂ ਸਾਡੀ ਗਾਲੀ ਜਾਂਦਾ ਪਰ ਨਹੀਂ ਆ ਕੇ ਭਾਵੀ ਚੰਦਰੀ ਸਰਾਣੇ ਨੱਚ ਪੀ ਜੂਏ ਦੀ ਅਗਨ ਦਿਲ ਵਿੱਚ ਮੱਚ ਜਿੱਤਣ ਵਾਲਾ ਤਾਂ ਜੂਆ ਹਟ ਸਕਦਾ ਹਾਰਨ ਵਾਲਾ ਨਹੀਂ ਹਟ ਸਕਦਾ ਹਾਰ ਪਿਆਰੀ ਲੱਗਦੀ ਵੀ ਮੇਰੀ ਤਾਂ ਮਾਇਆ ਗਈ ਖਬਰਾਂ ਇੱਥੇ ਮੁੜਿਆ ਵੇ ਖਬਰਾਂ ਇੱਥੇ ਮੁੜਿਆ ਵੇ ਤੇ ਜਿਹੜਾ ਜਿੱਤਣ ਵਾਲਾ ਉਹ ਹਟ ਸਕਦਾ ਐਸੀ ਗਰਮੀ ਪਾਈ ਸ਼ਿਵ ਸ਼ੰਭਾਲ ਜੀ ਕਹਿੰਦੇ ਰਾਜਾ ਜਰਮੇਜਾ ਸਾਰਾ ਕੁਛ ਉਹ ਸ਼ਕਨੀ ਨੇ ਜਿੱਤ ਕੇ ਦਰਯੋਧ ਨੂੰ ਦਿੱਤਾ ਕੌਣ ਰਹਿ ਗਏ ਪੰਜੇ ਰਾਜਾ ਦਾ ਆਪ ਰਹਿ ਗਏ ਤੇ ਜਾਂ ਦਰੋਪਦੀ ਰਹਿ ਗਈ ਪਾਸਾ ਇਕੱਠਾ ਹੋ ਗਿਆ ਕਾਲਨੇ ਸੀ ਜਿਹੜੇ ਉਹ ਗੱਦੀ ਪਾਏ ਗਏ ਧਰਮ ਪੁੱਤਰ ਨੇ ਆਖਿਆ ਮੈਂ ਤਾਂ ਸਭ ਕੁਛ ਹਾਰ ਗਿਆ ਕੀ ਆ ਮੇਰਾ ਰਾਜ ਮੁੜਿਆ ਏ ਉਹ ਮਾਮਾ ਜੀ ਅੱਜ ਇਹ ਡੱਬੀ ਜੀ ਲਾ ਲੈਣਾ ਪਾ ਪਾਸਾ ਨਾ ਇਕੱਠਾ ਕਰ ਕਿਉਂ ਯਾਰ ਪੰਜ ਭਰਾ ਸੀ ਇੱਕ ਸਾਡੀ ਕਿਸ਼ਤੀ ਹੈ ਉਹਨਾਂ ਦੀ ਮਾਇਆ ਅੰਗਲਾ ਜੇ ਤਾਂ ਤੇਰਾ ਦਾ ਆ ਜਾ ਕਰੂ ਤਾਂ ਸਾਨੂੰ ਆਪਦੇ ਅੰਤ ਕਰ ਲਈ ਦਰਯੋਧਨ ਦੇ ਦਾਸ ਪਾ ਦੀ ਜੇ ਸਾਡਾ ਆ ਜਾ ਕਰੂ ਤਾਂ ਸਾਡਾ ਰਾਜ ਭਾਗ ਮੋੜ ਦੀ ਇਉਂ ਕਰਾ ਜੇ ਤਾਂ ਸਾਡਾ ਤਾਂ ਰਹਿੰਦਾ ਸਭ ਕੁਛ ਤਾਂ ਦਰਯੋਧਨ ਨੇ ਸੈਨਸ ਮਾਰੀ ਉਹ ਦੁਸ਼ਟਾ ਜੇ ਜਿੱਤਿਆ ਤੂੰ ਕੀ ਹੈ ਸਾਰਾ ਕੰਡਾ ਕੱਢਣਾ ਦਾ ਵਿੱਚ ਪਿਆ ਹੈ
तेरे घर के डालने हैं, घर का तेरा चौंक है ही मेरी जितके दे दे। दोबारा हम फिर चौंक बिछता है ते पंजा भरावां ते द्रौपदी नूं चेता है शकली देखा भला कैसे। एक रुपया बसंत सिंह जी इस महान क्षेत्र में यज्ञ में अर्पण कर रहे हैं, धन्यवाद किया जाए। हाथ मस तक दे तर लिया हो गया है दिल तमारा, भटक रही है जिस्म में जुए दी कृष्णाना। हो गया यो दास युधिष्ठर नीवी पर बह गया है, मारता राज करी में कुछ ना फिर रह गया है, पापी दुर्योधन कब्जा जल्दी से ले गया है, खिल खिल कर हंसते सारे फुल फुल के बंदे ने, पुष्पा दे हार गले विच शकली दे पेंदे ने, ओ पुष्पा दे हार गले विच। आजा हुण मामा शकली अग्नि दा हट गया तो इन्हां दा बनता बुआ साडे नू पट गया तो, अगशा दी आरी लै के सुखा नू कट गया तो, दिल दे विच जुए दिया वचन कर पाला जी रहगी ना सुरत ठिकाने। हो गया दीवाना जी ओ रहगी ना सुरत ठिकाने। बह गया हुण फेर तूफानी आतिश चलाउंदा है, धर्म सुत भीम सैन दाव ते लाउंदा है, चलदी ना पेश दालने शकनी चलाउंदा है, जुए दी हार नवानी मिठी जी लगदी है, करके शरभावी चंद्री करमा नू ठगदी है, ओ करके शरभावी चंद्री। भगवान दा भीम सैन जो लाता गए अर्जन लो, सारिया ने जोर लगाया जुए तो वर्जन लो, दुश्मन दे करे हमाले बाइया दी दर्जन लो, सी गीता देर सिटन दी करता बगाना रहगी ना सुरत ठिकाने। हो गया दीवाना जी ओ रहगी ना सुरत ठिकाने। अश्नी कुमार दा पुत्र लाता है नकुल जी, हुंदी ना वर्णन जिसदी सोनी जी शकल जी, फकीरे बड़े डाले चलती ना अकल जी, भुगदा है शनि सिरा ते पेश ना चलती है, करके शरभावी चंद्री करमा नू छलदी है, ओ करके शरभावी चंद्री। मगरों दा नकल वीर जो पांडु सुतला दा है, जुए ने प्यार दिला दा जल्दी काटाता है, ओ भी फिर ले गया जित के सुंदर पारा दा है। देखो ये वैष्णो कोटा वेतियां जाना जी रहगी ना सुरत ठिकाने। हो गया दीवाना जी ओ रहगी ना सुरत ठिकाने। लगिया है आप दाव ते बिवता पगाउनी सी, आई ना याद द्रोपदा पहला रो लाउनी सी, करदी बर्बादी ऐसे तारा करवानी सी, शकनी ने सिते दालने आप भी हर गया है, पाया दे उते हकूमत दुश्मन भी कर गया है, ओ पाया दे उते हकूमत। मगरों हुण याद द्रोपदा बैठे दे आई है, कारी वचार न कोई जल्दी घर आई है, आत मेरा माजोक सुंदर बनाई है, रखे ता तर्ज फिल्म दी लिख दे इस गाना जी रह गई ना सुरत ठिकाने। हो गया दीवाना जी ओ रह गई ना सुरत ठिकाने। हो गया दीवाना दीवाना कहते पावरी रूप कमले कोई सुरत ना रहेगी। जो सारे भरा हर गया द्रोपदा पहला भुल गया, एक दाज उत्ते आप लग गया फिर हर गया, फिर पासा कठा हो गया, फिर बैठे बैठे ने द्रौपदी याद आ गई। ओ मामा जुए का मोड़ एक पैसे तो पै जाता जी, पैसे तो एक साड़ी स्त्री रहेगी ज्यादा वो भी नाल ही ला ला साड़े तून भी जितला ते की है जे भाई मोड़ पैगा तो साडा राजपाल मेरे भरा मेरे को आ जाएंगे। ਉਹ ਦੁਰਯੋਧਨ ਕਹਿੰਦਾ ਦੁਸ਼ਟਾ ਤੂੰ ਮੈਨੂੰ ਪੁੱਛ ਕੇ ਦਾ ਪਾਸਾ ਇਕੱਠਾ ਕਰਿਆ ਕਰ, ਮੈਂ ਤਾਂ ਕਰ ਲੈਣਾ ਉਹ ਸਾਰਾ ਕੰਡਾ ਜੇ ਕੰਡਲਾ ਪਿਆ ਤੇਰੇ ਘਰ ਦੇ ਨਾਲ ਉਹ ਵੀ ਦਾ ਪਾ ਲੈ ਇੱਕ।
ਉਹ ਵੀ ਸ਼ਗਨੀ ਨੇ ਦਾਲ ਦਾ ਪਾ ਕੇ ਦ੍ਰੋਪਦੀ ਨੇ ਜਿੱਤ ਲਈ। ਜਿੱਤ ਕੇ ਕੌਰਵ ਖੁਸ਼ੀਆਂ ਕਰਦੇ ਸਾਡੀ ਬਣ ਗਈ ਕ੍ਰਿਸ਼ਨਾ ਰਾਣੀ, ਹੁਣ ਕਰੋ ਵਰਾਨੀ। ਯਾਦ ਤੁਮਾਰੇ ਹੋਊ ਭਾਲਜੇ ਲਫਜ ਅੰਧੇ ਕਾ ਅੰਧਾ। ਉਹ ਦੁਸ਼ਟ ਗੱਲ ਯਾਦ ਕਰਾਉਂਦਾ ਵੀ ਕਿਤੇ ਭੁੱਲ ਨਾ ਗਿਆ। ਉਹ ਭਾਣਜਾ ਜਦੋਂ ਆਪਾਂ ਇੰਦਰਪ੍ਰਸਥ ਦੇ ਵਿੱਚ ਉਹਨਾਂ ਦੇ ਮਕਾਨ ਵਿਹਲੇ ਸੀ, ਤੂੰ ਡੱਗੀ ਚ ਗਿਰ ਗਿਆ ਸੀ, ਉਹ ਭਲਾ ਤੈਨੂੰ ਦ੍ਰੋਪਦੀ ਨੇ ਕੀ ਆਖਿਆ ਸੀ? ਉਹਦਾ ਮੈਨੂੰ ਅੰਧੇ ਕੰਧ ਆਖਿਆ ਸੀ, ਫਿਰ ਤੂੰ ਕੀ ਆਖਿਆ ਸੀ? ਤੇ ਮੈਂ ਆਖਿਆ ਸੀ ਮੈਂ 30,000 ਬਾਦਸ਼ਾਹ ਇਕੱਠਾ ਕਰਕੇ ਉਹਦੇ ਗਹਿਣੇ ਨਾ ਤਾਵੇ, ਕੱਪੜੇ ਤਗਨ ਨਾ ਕਰੇ, ਮੈਂ ਲਈ ਉਹ ਤੂੰ। ਤੇ ਉਹ ਫਿਰ ਸਮਾਂ ਜਿਹਾ ਆਇਆ ਨੀ, ਉਹਦਾ ਆਇਆ ਤੇ ਯਾਦ ਤੁਮਾਰੇ ਹੋਊ ਭਾਣਜੇ ਲਫਜ ਅੰਧੇ ਕਾ ਅੰਧਾ। ਗੱਲ ਸਿਰੇ ਗੱਲ ਆ ਕੇ ਸਿਰੇ ਚਾੜਦੇ ਵੋਹੀ ਗਿਣੀਏ ਬੰਦਾ, ਅਰਜਨ ਭੀਮ ਸੈਨ ਹਰਾਂ ਦੀ ਹੋਜੂ ਭਾਰੀ ਹਾਨੀ, ਹੁਣ ਕਰੋ ਵਰਾਨੀ। ਕੌਰਵ ਖੁਸ਼ੀਆਂ ਕਰਦੇ ਸਾਡੀ ਬਣ ਗਈ ਕ੍ਰਿਸ਼ਨਾ ਰਾਨੀ, ਹੁਣ ਕਰੋ ਵਰਾਨੀ। ਨਾਂ ਤਾਂ ਕ੍ਰਿਸ਼ਨਾ ਸੀ ਨਾ, ਪਰਾਕਰਮੀ ਵਜ਼ੀਰ ਦੁਰਯੋਧਨ ਦਾ ਪਰਾਕਰਮੀ ਵਜ਼ੀਰ ਸੀ। ਹਾਂ ਮਹਾਰਾਜ, ਉਧਰਲੇ ਪਾਸੇ ਵਜ਼ੀਰ ਨੂੰ ਬੁਲਾਉਂਦਾ ਤੇ ਉਹ ਜਿਹੜੀ ਪਾਣੀ ਦੀ ਤੂੰਬੀ ਵਾਲਾ ਉਹ ਆਉਂਦਾ, ਉਹ ਗਿੱਪਿਆ ਤੁਰਿਆ ਆਉਂਦਾ ਵੀ ਮੈਂ ਗੰਗਾ ਤਾਂ ਮੈਨੂੰ ਪਾਣੀ ਨਹੀਂ ਦਿੰਦੀ, ਮੈਂ ਪਿਥਵੀ ਭੰਨ ਕੇ ਗੁੰਗਾ ਮਾਰ ਕੇ ਪਾਣੀ ਲੈ ਆਇਆ। ਜਾਂ ਅੱਗੇ ਵੇਂਹਦਾ ਤਾਂ ਉਹ ਕੌਰਵ ਖੁਸ਼ੀਆਂ ਕਰੀ ਜਾਂਦੇ ਆ, ਸ਼ਗਨੀ ਦੇ ਗਲ ਦੇ ਵਿੱਚ ਹਾਰ ਪਾਏ ਆ, ਫੁੱਲਾਂ ਦੇ ਗਲ ਭਰਿਆ ਪਿਆ ਹੈ, ਤੇ ਉਹ ਪੰਜੇ ਪਰਾਜ ਨੇ ਖਦਾਨ ਵਰਤਣ ਵਾਲੇ ਦਿਆ ਕਰੇ ਪਏ। ਉਹਨਾਂ ਦੇ ਕੱਪੜੇ ਵੀ ਜਿੱਤਲੇ ਕੌਰਵਾਂ ਨੇ ਧੋਤੀਆਂ ਤੇ ਆ, ਗਹਿਣੇ ਕੱਪੜੇ ਉਦਾਹੇ ਪਏ ਆ। ਉਹ ਹੁਣ ਪੁੱਛਦਾ ਵੀ ਆ ਇਹ ਅਸੀਂ ਜਾਂਦੇ ਤੁਸੀਂ ਰੋਈ ਜਾਂਦੇ ਹੋ, ਤੁਹਾਡੇ ਮੁੱਖ ਵਗੈਰਾ ਕੋਈ ਗਹਿਣਾ ਹੈ ਨੀ, ਕੀ ਕਾਰਨ ਹੈ? ਉਹਦਾ ਨਕਲਾ ਉਹ ਦੱਸਦਾ, ਉਹ ਬਾਈ ਇਹਨਾਂ ਕੌਰਵਾਂ ਨੇ ਉਹ ਠੱਗੀ ਫਿਰ ਮਾਰ ਲਈ, ਤੈਨੂੰ ਪਾਸੇ ਤੋਰ ਕੇ ਆਪਣੇ ਭਰਾ ਦੇ ਜੂਏ ਦੇ ਵਿੱਚ ਸਾਰਾ ਰਾਜਪਾਲ ਜਿੱਤ ਲਿਆ। ਉਹ ਨਕਲ ਦੱਸਦਾ ਵੀ ਮੈਨੂੰ ਦੇਖਾਂਗਾ ਲਾ ਕੈਸੇ ਆਣ ਕੇ ਦੇਖੇ ਬੰਦੇ ਔਰ ਖੁਸ਼ੀਆਂ ਕਰ ਰਹੇ ਸ਼ਗਨੀ ਪਾਪੀ ਨਾਲਾ। ਭੀਮ ਸੈਨ ਤੂੰ ਵੀ ਲੈ ਕੇ ਪਾਣੀ ਦੀ ਹੋਈ ਜਾਂਦੀ ਖੁਸ਼ੀ ਕੌਰਵਾਂ ਦੀ ਟਾਣੀ ਦੀ। ਉਹ ਸਾਰਿਆਂ ਨੂੰ ਬਾਰ ਦੇ ਬਣਾਈ ਬੈਠੇ ਰਾਜਬਾਗ ਜੂਏ ਚਲਾਈ ਬੈਠੇ ਨਾ। ਉਹ ਪੁੱਛੇ ਭੀਮੇ ਐਤਨੇ ਉਦਾਸ ਪ੍ਰਾਤਾ ਕਿਉਂ, ਇਸ ਤਰ੍ਹਾਂ ਹਾਲ ਤੁਸਾਂ ਦਾ ਬਣਾ ਤਾ ਕਿਉਂ? ਵੱਡੇ ਪਾਈ ਬੈਠੇ ਰਾਜਬਾਗ ਜੂਏ ਜਾਂਦਾ ਰਾਈ ਬੈਠੇ ਨਾ। ਉਹ ਦਿਲ ਵਿੱਚੋਂ ਪਾਪੀ ਨੇ ਕੱਢਿਆ ਨਹੀਂ, ਦੁਰਯੋਧਨਾ ਨੇ ਪਿੱਛਾ ਛੱਡਿਆ ਨਹੀਂ। ਜਾਦੂਗੀਰ ਜਾਦੂ ਨੂੰ ਚਲਾਈ ਬੈਠੇ ਨਾ ਰਾਜਬਾਗ ਜੂਏ ਜਾਂਦਾ ਰਾਈ ਬੈਠੇ ਨਾ। ਉਹ ਮੈਨੂੰ ਕਹਿੰਦਾ ਜਲਦੀ ਲਿਆ ਕੇ ਪਾਣੀ ਦੇ, ਉਹ ਲਿਆ ਕੇ ਪਾਣੀ ਦੇ, ਇਸੇ ਤਰ੍ਹਾਂ ਪੜ੍ਹੇ ਲਿਖੇ ਵੇ ਪਛਾਣੀ ਦੇ। ਆਉਂਦਿਆਂ ਨੂੰ ਕਰੀਏ ਕਮਾਈ ਬੈਠੇ ਨਾ ਰਾਜਬਾਗ ਜੂਏ ਚਲਾ ਰਾਈ ਬੈਠੇ ਨਾ। ਉਹ ਮੈਨੂੰ ਕੀ ਸੀ ਪਤਾ ਫਿਰ ਕਿਵੇਂ ਕੱਲਿਆ, ਇਹ ਕੀ ਲੰਡੇ ਸ਼ੀਹਾਂ ਨੇ ਪਤਾ ਨਾ ਮੱਲਿਆ। ਉਹ ਮਾਇਆ ਵਾਲੇ ਜਾਲ ਚ ਫਸਾਈ ਬੈਠੇ ਨਾ ਰਾਜਬਾਗ ਜੂਏ ਚਲਾ ਰਾਈ ਬੈਠੇ ਨਾ। ਉਹ ਕਿਸੇ ਨੂੰ ਕੀ ਦੋਸ਼ ਖੇਲਣਾ ਸੀ ਇਸ ਨੇ, ਇਸੇ ਤਰ੍ਹਾਂ ਹੋਮਣਾ ਸੀ ਪੱਤੀ ਮੇਸ ਨੇ। ਰਾਧਾ ਜੀ ਹਮਾਰੇ ਸੋਗਤ ਆਈ ਬੈਠੇ ਨਾ ਰਾਜਬਾਗ ਜੂਏ ਜਾਣਾ ਰਾਈ ਬੈਠੇ ਨਾ। ਉਹ ਅਕਬਾਲ ਸਿੰਘਾਂ ਰਹਿੰਦੇ ਸੀ ਨਰਾਲੇ ਜੀਵੀ, ਵੈਰੀਆਂ ਨੇ ਫੇਰ ਕਰਤੇ ਹਵਾਲੇ ਜੀਵੀ। ਉਹ ਰਾਧਾ ਜੀ ਹਮਾਰੇ ਪੂਰੀ ਪਾਈ ਬੈਠੇ ਨਾ ਪੂਰੀ ਪਾਈ ਬੈਠੇ ਨਾ ਰਾਜਬਾਗ ਜੂਏ ਚਹਰਾਈ ਬੈਠੇ ਨਾ। ਭੀਮ ਨੇ ਦੱਸਦਾ ਕਹਿੰਦਾ ਨਕਲ ਕੇ ਵੱਡੇ ਭਾਈ ਬੈਠੇ ਨੇ, ਅੱਜ ਦਾ ਆਪਣਾ ਵੱਡਾ ਭਰਾ ਇਹਨੇ ਸਾਰਾ ਕਾਰਜ ਕਰਿਆ। ਭੀਮਾ ਦਾ ਉਹ ਦਿਲ ਵਿੱਚੋਂ ਪਾਪ ਇਹਨੇ ਕੱਢਿਆ ਨਹੀਂ, ਦੁਰਯੋਧਨ ਨੇ ਪਿੱਛਾ ਛੱਡਿਆ ਨਹੀਂ, ਜਾਦੂਗੀਰ ਜਾਦੂ ਨੂੰ ਚਲਾਈ ਬੈਠੇ ਨੇ। ਆਹ ਤੋਂ ਲੈ ਕੇ ਕੰਪੀ ਨੇ ਸਾਡਾ ਕਿਤੇ ਨਾ ਖੜਾ ਛੱਡਿਆ, ਪਰ ਮੇਰੇ ਭਰਾ ਦੇ ਵਿੱਚ ਵੀ ਦੋਸ਼ ਹੈ। ਨੋਰਦੀ ਹੈ ਨਿਜ ਸਿੰਘ ਜੀ ਇਹ ਖੇਤਰ ਨੇ ਜਤਨੇ ਪਾਉਂਦੇ ਆ ਕਿ ਧੰਨਵਾਦ ਕੀਤਾ ਜਾਂਦਾ। ਉਹ ਕਿਸੇ ਨੂੰ ਵੀ ਦੋਸ਼ ਖੇਡਣਾ ਸੀ ਇਸ ਨੇ, ਇਸੇ ਤਰ੍ਹਾਂ ਹੋਣਾ ਸੀ ਪੱਤੀ ਨੇ ਇਸ ਨੇ। ਇਹਨੇ ਅੱਗੇ ਮੇਰੇ ਭਰਾ ਨੇ ਵੀ ਆਖਿਆ ਵੀ ਜੇ ਤੈਨੂੰ ਆ ਗਿਆ ਤੂੰ ਪਾਣੀ ਦੀ ਤੂੰ ਵੀ ਲੈ ਲਈ, ਇਹਦੇ ਚ ਵੀ ਬੇਈਮਾਨੀ ਸੀ, ਮੈਂ ਜੂਆ ਖੇਡਾਂ।
ਸਤਪਾਲ ਸਿੰਘ ਰਹਿੰਦੇ ਸੀ ਨਰਾਲੇ ਜੀ, ਵੈਰੀਆਂ ਦੇ ਫਿਰ ਕਰਦੇ ਹਵਾਲੇ ਜੀ, ਦਾਦਾ ਜੀ ਹਮਾਰੇ ਪੂਰੀ ਪਾਈ ਬੈਠੇ। ਆਹ ਮਸਾ ਰਾਜ ਧਰਮ ਦੇ ਪਾਸ ਵੀ ਸੁਣਾਈ, ਰਾਜੇ ਲੱਤੀ ਕਰੇ ਸਾਡੇ ਕੋਲ ਕੱਖ ਨੀ ਛੱਡਿਆ, ਤਾਂ ਭੀਮ ਵੀ ਉਹਨਾਂ ਕੋਲ ਬਹਿ ਜਾਂਦਾ, ਧਰਮ ਪੁੱਤਰ ਵੀ ਰੋਦਨ ਕਰਦੇ ਆ, ਤਾਂ ਉਹ ਦੁਸ਼ਟ ਗਰਜਣਾ ਕਰਦਾ ਹੈ ਹਰਿਓਮ। ਉਹ ਬਾਤ ਸਾਨੀ ਵੀ ਹਾਂ ਮਹਾਰਾਜ, ਤੈਨੂੰ ਕਿਸੇ ਗੱਲ ਦੀ ਖਬਰ ਹੈ? ਉਹਨਾਂ ਦਾ ਖਬਰ ਹੈ ਕੀ ਖਬਰ ਹੈ? ਤੂੰ ਅੱਗੇ ਪਾਂਡਵਾਂ ਦਾ ਰਾਜ ਠੱਗੀ ਨਾ ਜਿੱਤਿਆ, ਉਹ ਦੁਸ਼ਟ ਠੱਗੀ ਨਾ ਜਿੱਤਿਆ, ਮੇਰੇ ਮਾਮੇ ਨੇ ਦਾਲ ਨੇ ਸਿੱਧੇ ਸਾਡੇ ਆਸਮੇ ਦਾਲ ਅੱਗੇ ਤੇਰੇ ਵਾਸਤੇ ਹੁਕਮ ਹੈ, ਉਹ ਰਾਜ ਮਹਿਲ ਦੇ ਵਿੱਚ ਜਿੱਥੇ ਭਾਨੂ ਮੰਤਰੀ ਆਦਿ ਰਾਣੀਆਂ ਦੁਰਯੋਧਨ ਦੀਆਂ, ਉਹਦੇ ਵਿੱਚ ਉਹ ਦ੍ਰੋਪਦੀ ਹੈ, ਇਹ ਪਾਂਡੂ ਹਮਾਰੇ ਦਾਸ ਹੈ, ਉਹ ਵੀ ਹਮਾਰੀ ਦਾਸੀ ਹੈ, ਮੈਂ ਜੂਏ ਜਿੱਤ ਲਈ, ਜਾ ਤੇਰੇ ਆਉਣ ਤੋਂ ਪਹਿਲਾਂ ਮੈਂ 30,000 ਰਾਜਾ ਇਕੱਠਾ ਕਰਦਾ ਹੈ, ਤੇ ਉਹਨੂੰ ਜਾ ਕੇ ਸੱਦ ਲਿਆ, ਉਹਦੇ ਗਹਿਣੇ ਕੱਪੜੇ ਲਾ ਕੇ ਉਹਦਾ ਨਾਚ ਕਰਾਵਾਂਗੇ ਉਸ ਸਭਾ 'ਚ, ਜੋ ਤੁਸੀਂ ਦੁਆਪਰ। ਐਡੀ ਗੱਲ ਤਾਂ ਹੁਣ ਕਰ ਹੀ ਨਹੀਂ ਸਕਦਾ, ਕੱਲ੍ਹ ਦਾ ਆਦਮੀ ਕਰ ਹੀ ਨਹੀਂ ਸਕਦਾ, ਐਡੇ ਮਹਾਂਬਲੀਆਂ ਦੀ ਫਿਰ ਕਿਸਤੀ ਦੇ ਇੰਨਾ 30,000 ਦਾ ਰਾਜਾ ਇਕੱਠਾ ਕਰਦਾ ਮੈਂ, ਜਿਹੜੇ ਆਮ ਕਮਾਸ਼ਗੀਰ ਲੋਕ ਸੀ ਉਹ ਕਮੀ ਕਿੰਨੇ ਹੋਣਗੇ, ਤੇ ਤੂੰ ਉਹਨੂੰ ਸੱਦ ਲਿਆ, ਉਹਦੇ ਵੀਰੇ ਲਾਵਾਂਗੇ, ਇੱਥੇ ਲਾ ਕੇ ਨਗਨ ਕਰਕੇ ਉਹਦਾ ਨਾਚ ਡਾਂਸ ਦੇਖਾਂਗੇ। ਹੁਕਮ ਦਾ ਬੰਦਾ ਜਾਂਦਾ, ਅੱਗੇ ਦ੍ਰੋਪਦੀ ਪਈ ਹੈ ਸੁਪਨੇ ਦੇ ਵਿੱਚ, ਉਹਨੂੰ ਬਸਾਗਨ ਹੁੰਦੇ ਆ ਕਿਹੜੇ